एक शौक कबूतरबाजी का प्रोग्राम देखने वाले सारे सज्जना मित्रां नूं जी मेरी प्यार भरी सत श्री अकाल। अज आपां पहुंचे हां जी लुधियाणा जिला का पिंड भैणी वड़ेंगा, जिथों के सुपरस्टार कबूतरबाज बाई गुरदीप सिंह जी भैणी रायकोट की गोद के बिल्कुल बसदा पिंड भैणी वड़ेंगा, जिथों के कबड्डी के प्लेयर भी बहुत तकड़े मशहूर होया बाई नौना भैणी वड़ेंगा जी, बहुत सारे ने खेडते देखे होने सुनिया भी होना है ना। तो यूट्यूब चैनल गगा रेसर चढ़ते पंजाब दे रंग फेसबुक पेज जरूर लाइक फॉलो जरूर कर दिओ। तो अज आपां गल्लबात करन जा रहे हैं बाई जी के शौक बारे। सो उस तो पहला मैं एक लोगों नाल जिहड़ा इंट्रोडक्शन आप दे तौर दे उत्ते करा दांगे। बाई जी जिहड़े लोग कबूतरबाजी नूं माड़ा कहिंदे आ जां कुछ होर आ वी बाई जी हैंडीकैप ने, ते तां वी तुसीं ऐ देखो वी चल फिर नहीं सकदे, तां वी शौक इन्ना क जनून है वी इह होर चीज़ नूं वधिया नहीं समझदे, वी शौक आपदे घरे आ नज़ारे लै रहे हैं, शौक पूरा कर रहे हैं, तो आपका घर बार आ जिहड़ा वह भी सांभ रहे हैं है ना। तो जिहड़े लोग बेहिम्मते जिवें कहिंदे आ वी बेहिम्मते हुंदे ने, जिहड़े शिकवा करन मुकद्दरां दा उगण वाले उग पैंदे ने सीना पाड़ के पत्थरां दा। बाई जी ने मुकद्दरां नाल शिकवा नहीं करिया वी यार मैं तां हैंडीकैप मैं कुछ कर नहीं सकदा जां किवें। बाई ने आपदे जिहड़े जज्बात आ जिहड़े आपदे खोल के दिखाए लोगों को कम करके दिखाया भी हाँ आपां आह कम करना है ना। तो सो जिन्हें भी भरा देखते एप्रीशिएट करो कबूतरबाजी को, कबूतरबाजी का शौक आ उपर नूं चक्को, चंगा करो चंगा देखो चंगे ही क्लिपां विचों कट्टो, जे कोई उन्नी इक्की गल हुई है तो उन्हों अणदेखा करो है ना। तो आपां तां इही सारे भरावां नूं कहिंदे आ क्योंकि जे माड़े ने माड़ी सोचनी आ चंगे ने चंगी सोचनी आ, जदों तुहानूं कुछ चंगा मिल रहा तो चंगा ही करो। फोन साइलेंट कर दिओ बाई बन के। तो गल्लबात करते हैं आपां बाई गुरदीप भैणी वड़ेंगा। सत श्री अकाल बाई। सत श्री अकाल भीरे। जिन्हें भी चढ़ते पंजाब दे रंग देखने वाले कबूतरबाज वीर भरा वा जां नहीं कबूतरबाज वीर भरा सारयां नूं मेरे वल्लों हाथ जोड़ के सत श्री अकाल। गग्गा रायसर दी पूरी टीम दा साडे घरे आउण ते निघा स्वागत बाई, धन्नवाद भीरे आउण ते तेरा। बाई जी ने जिहड़ियां हुण तक कबूतरबाजी दीआं गल्लां बातां जिहड़ियां करीआं ने कबूतरबाजी दे विच वधिया ही करीआं, आपां तां इत्थे आए हां ना, क्योंकि अपना मकसद इह हुंदा भी आपां नूं कोई ना कोई जिवें आपां कहिंदे पंज कक्के उवें कोई ना कोई गल्लां पूरियां। कबूतरबाज चंगा होवे ठीक है, दुनिया दे विच रहण विचरण चंगा होवे, कबूतरबाज ते आम दुनिया नाल उहदा चंगा विहार होवे, चंगा सोचदा होवे, चंगा करदा होवे है ना, चंगा गुण होवे जिहड़ा आपदे किसी शागिर्द नूं जां आपदे यारां मित्रां नूं जां किसी नूं चंगी सेध पाउण वाला होवे। ते आपां जिन्ने भी भरा ने उन्हां कोल सारयां कोल जावांगे हौली हौली। हुण स्टार्टिंग अपनी हो चुकी आ ठंड तों बाद, लगातार कोई यह ना कहे भी साडे कोल पहलां आ जा साडे कोल, क्योंकि समा हुंदा है ना हरेक चीज़ का, ना तो आपां उह कम करना भी उहदे कोल भी वग जा उहदे कोल भी वग जा, क्योंकि उहदे नाल भी सवाद खराब हो जांदा। आपां जा पहलां आपां शुरुआत उहनां तों करनी आ जिहड़े बंदे नूं आपणा पहलां कहा वा जां जिहड़े बंदे दी आपणे नाल गल होई वी आ। जावांगे आपां सारयां कोल टाइम टू टाइम, हरेक चीज़ का समा हुंदा। 2 महीने ने इस वक्त अपने कोल मार्च ते अप्रैल, जदों अप्रैल खत्म हो गई उदू बाद आपां जिहड़ा इंटरव्यूआं दा बंद करके उदू बाद आपां बाजियां दे उत्ते लैब जां कोई होर कोई भी काम आ उह आपदा करांगे है ना, क्योंकि उदों आपां आप भी कबूतर डाउणे आ होर भी आ, ते इह अपना शौक भी आ, ते होर जिहड़ियां जानकारियां भरावां नूं उह भी आपां लिखदे ने। बाई जी जिहड़ा आपां नूं कबूतरबाजी तों आपां शुरू करदे आ स्टार्टिंग पॉइंट, हांजी वी तुहाडा जिवें आपां कह दिंदे आ वी कबूतरबाजी जिहड़ा शौक आ कदों तों ते किवें शुरू होया बाई? ਵੀਰੇ ਮੇਰਾ ਸ਼ੌਂਕ ਪਹਿਲਾਂ ਮੇਰੇ ਚਾਚਾ ਜੀ ਆ, ਚਾਚਾ ਜੀ ਦੇ ਰੱਖੇ ਹੁੰਦੇ ਸੀ ਉਦੋਂ ਯਾਨੀ ਕਿ ਬਾਜੀਆਂ ਇਲਾ ਦੇ ਸਰਦਾਰ ਹਾਕਮ ਸਿੰਘ ਜੀ। ਹਾਕਮ ਸਿੰਘ ਜੀ ਹਾਂਜੀ ਠੀਕ। ਤੇ ਚਾਚਾ ਜੀ ਦੇ ਰੱਖੇ ਹੁੰਦੇ ਸੀ ਉਦੋਂ ਮੈਂ ਬਹੁਤ ਛੋਟਾ ਸੀ ਤੇ ਉਦੋਂ ਅਕਸਰ ਉਹਨਾਂ ਨੂੰ ਦੇਖਦਾ ਰਹਿੰਦਾ ਸੀ, ਉਹਨਾਂ ਨੂੰ ਦੇਖਦੇ ਹੀ ਮੈਨੂੰ ਸ਼ੌਂਕ ਪੈ ਗਿਆ ਵੀਰੇ ਉਹਨਾਂ ਨੂੰ ਦੇਖ ਕੇ ਸ਼ੌਂਕ ਪਿਆ। ਹਾਂਜੀ ਉਸ ਤੋਂ ਬਾਅਦ ਚਾਚਾ ਜੀ ਨੇ ਕਬੂਤਰ ਛੱਡ ਕੇ ਫੌਰਨ ਚਲੇ ਗਏ, ਤੁਹਾਨੂੰ ਪਤਾ ਹੀ ਆ ਪੰਜਾਬ 'ਚ ਕੀ ਹਾਲਾਤ ਆ, ਬੇਰੁਜ਼ਗਾਰੀ ਕਾਰਨ ਜਾਣਾ ਪੈਂਦਾ, ਘਰ ਬਾਰ ਛੱਡਣੇ ਪੈਂਦੇ ਆ, ਨਹੀਂ ਮਿਹਨਤਾਂ ਦੇ ਮੁੱਲ ਨਹੀਂ ਮਿਲਦੇ ਵੀਰੇ। ਉਸ ਤੋਂ ਬਾਅਦ ਮੈਂ ਜਿਹੜੇ ਆਪਣੇ ਕਬੂਤਰ 2006 ਦੇ ਵਿੱਚ ਘਰੇ ਰੱਖੇ ਸੀ ਵੀਰੇ, ਠੀਕ ਹੈ ਜੀ, ਹਾਂਜੀ 6 ਦੇ ਵਿੱਚ ਰੱਖ ਲਏ, ਹਾਂਜੀ ਵੀਰੇ 6 ਦੇ ਵਿੱਚ ਰੱਖੇ ਸੀਗੇ, ਤੇ ਉਦੋਂ ਤਾਂ ਯਾਨੀ ਕਿ ਉਦਾਂ ਹੀ ਰੱਖੇ ਸੀ ਜਿਵੇਂ ਆਪਾਂ ਸੌਂਕ ਨੂੰ ਵੀ ਦਾਣੇ ਪਾਣੀ ਪਾ ਦਿਆ ਕਰਾਂਗੇ ਹੈ ਨਾ, ਜੀ ਲੱਗਿਆ ਰਹਿੰਦਾ ਸੀਗਾ ਕਿਉਂਕਿ ਅਕਸਰ ਜਦੋਂ ਕਾਲਜ ਜਾਣਾ, ਕਾਲਜ ਤੋਂ ਘਰੇ ਆ ਜਾਣਾ, ਕਿਉਂਕਿ ਜਿਹੜੇ ਤੰਦਰੁਸਤ ਆ ਜਾਂ ਤੁਰਦੇ ਫਿਰਦੇ ਆ ਉਹ ਜਾਂ ਮੋੜਾਂ ਤੇ ਜਾਂ ਅੱਡਿਆਂ ਤੇ ਖੜਨਾ ਉਹ ਸਿਸਟਮ ਆਪਣਾ ਹੈ ਨਹੀਂ ਸੀ ਵੀਰੇ, ਆਪਾਂ ਆਪਣੇ ਘਰੇ ਰਹਿੰਦੇ ਸੀ। ਜ਼ਿੰਦਗੀ ਦਾ ਨਿਰਵਾਹ ਨਹੀਂ ਚੱਲ ਸਕਦੇ, ਤੰਦਰੁਸਤ ਸਰੀਰ ਆ ਜਿਹੜਾ ਉਹਦੀ ਗੱਲ ਹੋਰ ਆ, ਹੈਂਡੀਕੈਪ ਸੀਗੇ ਜਾ ਵੀ ਨਹੀਂ ਸਕਦੇ ਸੀ ਪਾਸੇ, ਟਾਈਮ ਪਾਸ ਲਈ ਘਰੇ ਕਬੂਤਰੀ ਰੱਖ ਲਏ, ਕਬੂਤਰ ਰੱਖ ਲਏ ਵੀਰੇ ਹਾਂ, ਕਿਉਂਕਿ ਇੱਕ ਗੱਲ ਹੈਗੀ ਆ ਵੀਰੇ
ਜਦੋਂ ਵੀ ਕੋਈ ਹੈਂਡੀਕੈਪਡ ਆ ਨਾ ਉਹਨੂੰ ਬਹੁਤ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਅਕਸਰ ਜਿਹੜਾ ਸਮਾਜ ਆ ਨਾ ਸਮਾਜ ਮੰਦੇ ਭੱਦੇ ਬੋਲ ਵੀ ਬੋਲਦਾ ਠੀਕ ਆ, ਪਰ ਇਹਨਾਂ ਨੂੰ ਦੇਖਣਾ ਚਾਹੀਦਾ। ਮੇਰੀ ਮਾਤਾ ਇੱਕ ਗੱਲ ਕਹਿੰਦੀ ਹੁੰਦੀ ਸੀ, ਕਹਿੰਦੀ ਪੁੱਤ ਜੇ ਰੀਸ ਲਾਉਣੀ ਹੈ ਨਾ ਕਿਸੇ ਬੌਣੇ ਬੰਦੇ ਦੀ ਲਾ ਲਓ, ਜੇ ਸੁੱਤੋ ਨਹੀਂ ਰਿਹਾ ਜਾਂਦਾ, ਕਿਉਂਕਿ ਜੇ ਬੌਣਾ ਬੰਦੇ ਦੀ ਰੀਸ ਲਾਵੋਗੇ ਤਾਂ ਤੁਸੀਂ ਬੌਣਾ ਅਗਲੇ ਜਨਮ ਲੈ ਕੇ ਬਣੋਗੇ। ਪਰ ਜੇ ਤੁਸੀਂ ਕਿਸੇ ਹੈਂਡੀਕੈਪਟ ਨੂੰ ਅੰਨੇ ਨੂੰ ਵਿਚਾਰੇ ਨੂੰ ਜਾਂ ਜੀ ਤੋਂ ਸੁਣਦਾ ਨਹੀਂ ਉਹਨੂੰ ਕੋਈ ਟੀਚਰ ਮਕੌਲ ਕਰਦੇ ਹੋ ਉਹਦਾ ਰਿਜ਼ਲਟ ਤੁਹਾਨੂੰ ਇਸੇ ਜਨਮ 'ਚ ਮਿਲ ਸਕਦਾ। ਬੰਦੇ ਬੋਲਣਾ ਬੋਲੀਏ ਕਰਤਾਰੋਂ ਡਰੀਏ ਵੀਰੇ, ਹਾਂਜੀ ਆਤਮਾ ਤੋਂ ਡਰਨਾ ਚਾਹੀਦਾ, ਇੱਕ ਹੱਥ ਕਰ ਤੇ ਇੱਕ ਹੱਥ ਭਰ ਵੀਰੇ। ਹਾਂ ਇਹ ਤਾਂ ਸਹੀ ਗੱਲ ਆ ਬਈ, ਚੰਗਾ ਬੀਜਾਂਗੇ ਤਾਂ ਚੰਗਾ ਫਲ ਪਾਵਾਂਗੇ। ਹਾਂਜੀ ਹਾਂਜੀ ਵੀਰੇ। ਤੇ ਇਦੋਂ ਬਾਅਦ 2006 ਦੇ ਵਿੱਚ ਬਾਈ ਘਰੇ ਰੱਖ ਲਏ? ਹਾਂਜੀ ਵੀਰੇ। ਤੇ ਫਿਰ ਬਾਜੀਆਂ ਦਾ ਕਿਵੇਂ ਸਬੱਬ ਬਣਦਾ? ਬਾਜੀਆਂ ਜਦੋਂ ਮੈਂ ਵੀਰੇ ਘਰੇ ਰੱਖੇ, ਮੇਰਾ ਛੋਟਾ ਭਰਾ ਹਰਮਨ ਆ ਜੋ ਮਨੀਲਾ ਦੇ ਵਿੱਚ ਆ ਫਿਲੀਪੀਨਸ 'ਚ, ਤੇ ਉਹਨੂੰ ਵੀ ਸ਼ੌਂਕ ਜਾਗਣ ਲੱਗ ਗਿਆ। ਠੀਕ ਹੈ। ਤਾਂ 3 ਸਾਲ ਅਸੀਂ ਤਕਰੀਬਨ ਘਰੇ ਰੱਖੀ ਰੱਖੇ, ਦਾਣਾ ਪਾਣੀ ਪਾਉਂਦੇ ਰਹੇ। ਉਦੋਂ ਬਾਅਦ ਦੇ ਵਿੱਚ ਵੀਰੇ ਆਪਣੇ ਕੋਲੇ ਕੰਟੈਕਟ ਆਪਣਾ ਇਹੋ ਜਿਹੇ ਬੰਦੇ ਨਾਲ ਬਣ ਗਿਆ ਜਿਹੜਾ ਭਗਤ ਲੋਕ ਸੀ, ਇੱਕ ਭਗਤ ਲੋਕ ਮੇਰੇ ਕੋਲੇ ਆਉਣ ਲੱਗ ਗਿਆ। ਤਾਂ ਉਹਨੇ ਮੈਨੂੰ ਗੁੜ ਤੇ ਪਾਣੀ ਲਿਖਾ ਤਾ ਵੀਰੇ। ਠੀਕ ਹੈ ਜੀ। ਸਾਰਿਆਂ ਨੂੰ ਪਹਿਲਾਂ ਆਪਣੇ ਕੋਲੇ ਗੁੜ ਤੇ ਪਾਣੀ ਆ ਗਿਆ। ਠੀਕ ਹੈ। ਪਰ ਆਪਾਂ ਨੂੰ ਨਾ ਨਸਲ ਦਾ ਪਤਾ ਸੀਗਾ। ਕਿਹੜੇ ਸਾਲ ਦੇ ਵਿੱਚ ਜੀ? ਇਹ ਤਕਰੀਬਨ 2007 ਦੀ ਗੱਲ ਆ, 7 ਦੀ ਲਾਸਟ ਸਾਲ ਕ ਬਾਅਦ। ਹਾਂ, ਪਰਮਾਤਮਾ ਨੇ ਸੁਣੀ, ਪਰਮਾਤਮਾ ਨੇ ਸੁਣੀ ਤੇ ਬਾਜੀ ਆਪਾਂ 3 ਸਾਲ ਬਾਅਦ ਛੱਡਣ ਲੱਗੇ ਆ। ਠੀਕ ਹੈ। ਤੇ ਪਹਿਲਾਂ ਮਿਹਨਤ ਕਰੀ? ਪਹਿਲਾਂ ਮਿਹਨਤ ਕਰੀ ਤੇ ਵੀਰੇ ਜਦੋਂ ਉਹ ਖੇਡ ਪਾਣੀ ਆਪਣੇ ਕੋਲੇ ਆਇਆ ਤਾਂ ਖੇਡ ਪਾਣੀ ਦੇ ਨਾਲ ਇੱਕ ਚੰਗੀ ਨਸਲ ਦਾ ਹੋਣਾ ਬਹੁਤ ਜ਼ਰੂਰੀ ਹੈ। ਤੇ ਉਸ ਤੋਂ ਬਾਅਦ ਬਾਈ ਆਪਾਂ ਕਬੂਤਰ ਬਣਾਉਣੇ ਸ਼ੁਰੂ ਕਰਤੇ। ਤੇ ਆਪਾਂ ਤਕਰੀਬਨ 2009 ਦੇ ਵਿੱਚ ਬਾਜੀ ਛੱਡੀ ਪਿੰਡ ਗਹਿਲਾ, ਜਿਹੜੀ ਮੇਰੀ, ਹਾਂ ਪਹਿਲਾਂ ਰੱਜ ਕੇ ਹਰੇ ਅਸੀਂ ਕਈ ਬਾਜੀਆਂ। ਉਸ ਤੋਂ ਬਾਅਦ ਜਦੋਂ ਗਹਿਣਾ ਬਾਜੀ ਛੱਡੀ, ਜਾਨਵਰ ਆਪਣਾ ਜਿੱਤ ਗਿਆ ਤੇ ਜਾਨਵਰ ਜਿੱਤ ਕੇ ਉਦੋਂ ਬਾਅਦ ਫਿਰ ਸ਼ੌਂਕ ਵੱਧਦਾ ਗਿਆ ਵੱਧਦਾ ਗਿਆ, ਇੱਥੇ ਤੱਕ ਪਹੁੰਚ ਗਿਆ। ਪਤਾ ਲੱਗ ਗਿਆ ਵੀ ਇੱਥੇ ਜੇ ਸੱਟ ਮਾਰਨ ਨਾਲ ਕੰਮ ਲੋਟ ਆਉਂਦਾ। ਹਾਂਜੀ ਹਾਂਜੀ, ਹਾਰ ਹਾਰ ਕੇ ਉਹੀ ਗੱਲ ਵੀ ਹਾਰੇ ਬਿਨਾਂ ਪਤਾ ਨਹੀਂ ਲੱਗਦਾ ਕਦੇ ਵੀ ਜਿੱਤਣ ਦਾ। ਕਬੂਤਰ ਬਾਜੀ ਵਿੱਚ ਚੱਲਦਾ ਰਿਵਾਜ ਲੱਤਾਂ ਖਿੱਚਣ ਦਾ। ਹਾਂਜੀ ਹਾਂਜੀ ਵੀਰੇ। ਕਿਸੇ ਦੇ ਸਿਰ ਤੇ ਉੱਤੇ ਆਪਣੀ ਪਹਿਚਾਣ ਬਣਾਈਏ ਨਾ, ਕਹਿੰਦਾ ਚੜ੍ਹਦੇ ਨੂੰ ਦੇਖ ਉਹਦੀ ਪੌੜੀ ਨੂੰ, ਟੰਬੇ ਨੂੰ ਲਾਈਏ ਨਾ, ਉਹ ਗੱਲ ਆ ਵੀ ਚੜ੍ਹਦੇ ਨੂੰ ਦੇਖ ਉਹਨੂੰ ਹਿਲਾਉਣਾ ਨਹੀਂ ਚਾਹੀਦਾ। ਚੜ੍ਹਦਾ ਕੋਈ ਆਪਦੀ ਮਿਹਨਤ ਨਾਲ ਉਹਨੂੰ ਚੜ੍ਹਨ ਦਿਓ ਵੀਰੇ, ਉਹਦੀ ਮਿਹਨਤ ਆ, ਨਾ ਮੱਚੋ ਨਾ ਸੜੋ ਹਨਾ ਕਿਸੇ ਦੇ। ਸਹੀ ਗੱਲ ਆ ਵੀਰੇ। ਤੇ ਫਿਰ ਬਾਈ ਗਹਿਲਾ ਬਾਜੀ ਜਿੱਤ ਲਈ, ਉਹ ਭਲਾ ਬੰਦਾ ਕਿਹੜਾ ਸੀ ਜਿਹਨੇ ਤੁਹਾਨੂੰ ਫਿਰ ਪਾਣੀ ਤੇ ਗੁੜ ਦਿੱਤਾ? ਬਾਈ ਉਹ ਜਿਹੜਾ ਭਲਾ ਬੰਦਾ ਸੀਗਾ ਇੱਕ ਰੈਕੋਰਡ ਦਾ ਸੀ। ਠੀਕ ਹੈ। ਠੀਕ ਆ, ਉਹਨੂੰ ਮੁਹਾਵਰੀ ਕਹਿੰਦੇ ਸੀ। ਠੀਕ ਹੈ। ਜਿੱਥੋਂ ਮੈਨੂੰ ਜਾਣੀ ਕਿ ਖੇਡ ਦਾ ਪਤਾ ਲੱਗਣ ਲੱਗਿਆ। ਕਬੂਤਰਬਾਜ ਸੀ ਉਹ ਕਬੂਤਰਬਾਜ ਸੀ ਘਰੇ ਕੁਛ ਵੀ ਲਾ ਲਓ। ਇੱਕ ਤਾਂ ਉਹਦਾ ਬੇਟਾ ਮੇਰੇ ਵਾਂਗੂ ਹੈਂਡੀਕੈਪਟ ਸੀ, ਮੰਜੇ 'ਤੇ ਸੀ ਤਕਰੀਬਨ, ਉਹ ਤਾਂ ਹੀ ਦੁੱਖ ਸਮਝ ਗਿਆ, ਉਹ ਦੁੱਖ ਸਮਝਦਾ ਸੀ। ਪਰ ਉਹਨੇ ਜਦੋਂ ਆਪਦੀਆਂ ਘਰ ਦੇ ਹਾਲਾਤਾਂ ਨਾਲ ਲੜਨ ਦੀ ਬਜਾਏ ਉਹ ਥੋੜ੍ਹਾ ਜਿਹਾ ਨਸ਼ੇ ਕੰਨੀ ਪੈ ਗਿਆ ਬੰਦਾ। ਠੀਕ ਆ, ਚਲੋ ਉਹਦੀ ਮਜਬੂਰੀ ਲਾ ਲਓ, ਕੁਛ ਵੀ ਲਾ ਲਓ, ਪਰ ਆਪਣਾ ਦਿਲੋਂ ਕਰਦਾ ਜੀ। ਉਸ ਤੋਂ ਬਾਅਦ ਜਿਹੜਾ ਉਹ ਪਾਣੀ ਲਿਖਾਇਆ, ਇਹ ਤੈਨੂੰ ਵੀ ਪਤਾ ਵੀਰੇ ਹਰ ਇੱਕ ਸਾਲ ਗੇਮ ਚੇਂਜ ਹੁੰਦੀ ਆ। ਬਿਲਕੁਲ ਬਾਈ, ਹਰ ਇੱਕ ਸਾਲ ਗੇਮ ਚੇਂਜ ਹੁੰਦੀ ਆ। ਹਾਂ, ਜਿਹੜਾ ਬੰਦਾ ਮੌਸਮ ਦੇ ਹਿਸਾਬ ਨਾਲ, ਟੈਂਪਰੇਚਰ ਦੇ ਹਿਸਾਬ ਨਾਲ ਆਪਣੀ ਗੇਮ ਚੇਂਜ ਕਰਦਾ ਉਹ ਇਸ ਗੇਮ 'ਚ ਬਣਿਆ ਰਹਿੰਦਾ ਤੇ ਫਿਰ ਵੀ ਹਰੇਕ ਸਾਲ ਉੱਥੇ ਹੱਥ ਟਿਕਾਈ ਰੱਖਦਾ। ਹਾਂਜੀ ਹਾਂਜੀ, ਉਹ ਰੁੱਤ ਕਦੇ ਵੀ ਕੁਝ ਨਹੀਂ ਬਣਦੀ, ਨਹੀਂ ਬਣਦੀ ਵੀਰੇ। ਕਿਸੇ ਟਾਈਮ ਖੁਸ਼ਕੀ ਵੱਧ ਹੁੰਦੀ ਆ, ਕਿਸੇ ਟਾਈਮ ਨਵੀਂ ਵੱਧ ਹੁੰਦੀ ਆ। ਹਾਂਜੀ, ਹਨਾ। ਤੇ ਤਾਂ ਹੀ ਮੈਂ ਵੀ ਵੀਡੀਓ ਦੇ ਵਿੱਚ ਕਹਿਣਾ ਹੁੰਦਾ ਵੀ ਬਾਈ ਉਸਤਾਦਾਂ ਨਾਲ ਟੁੱਟ ਕੇ ਵੀ ਬੰਦਾ ਕਾਮਯਾਬ ਫੇਰ ਹੀ ਹੋ ਸਕਦਾ ਜੇ ਉਹ ਤਜਰਬਾ ਕਰੂ ਜਾਂਦਾ। ਤਜਰਬਾ ਕਰੂ ਵੀਰੇ, ਜੇ ਤਜਰਬਾ ਨਹੀਂ ਕਰਦਾ ਜਿਵੇਂ 10-10 ਸਾਲ ਨੇ ਉਵੇਂ ਕਰ ਲਿਆ ਫਿਰ ਵੀ ਨਹੀਂ ਕਾਮਯਾਬ ਹੈਗਾ। ਨਹੀਂ ਵੀਰੇ, ਆਪਣਾ ਦਿਮਾਗ ਵੀ ਜ਼ਰੂਰੀ ਆ। ਹੁਣ ਉਸਤਾਦ ਮੰਨ ਲਾ ਆਪਾਂ ਨੂੰ ਖੇਡ ਪਾਣੀ ਦੱਸ ਦਿੰਦਾ, ਉਸ ਪਾਣੀ ਤੋਂ ਬਾਅਦ ਮੈਂ ਉਹਦੇ ਵਿੱਚ ਐਡਾ ਫੇਰ ਬਦਲ ਕੀਤਾ। ਠੀਕ ਹੈ। ਤੇ ਮੈਨੂੰ ਚੀਜ਼ਾਂ ਹੋਰ ਪਾਈਆਂ, ਕਿਉਂਕਿ ਮੈਨੂੰ ਬਹੁਤ ਸ਼ੌਂਕ ਆ ਕਿਤਾਬਾਂ ਪੜ੍ਹਨ ਦਾ। ਅਕਸਰ ਹੀ ਮੈਂ ਤੈਨੂੰ ਵੀ ਕਹਿਣਾ ਰਹਿਣਾ ਵੀ ਮੈਂ ਅਕਸਰ ਹੀ ਕਿਤਾਬਾਂ ਪੜ੍ਹਦਾ ਰਹਿਣਾ। ਠੀਕ ਆ, ਗੱਲ ਹੁੰਦੀ ਰਹਿੰਦੀ ਆ ਬਾਈ ਆਪਸ ਵਿੱਚ ਤਕਰੀਬਨ। ਮੈਂ ਕਹਿੰਦਾ ਕੋਈ ਦਿਨ ਹੋ, ਖੈਰ ਬਹੁਤ ਬੰਦਿਆਂ ਨਾਲ ਹੁੰਦੀ ਆ, ਬਾਈ ਨਾਲ ਵੀ ਕੋਈ ਚੰਗੀ ਗੱਲ ਹੁੰਦੀ ਆ ਡਿਸਕਸ ਆਪਾਂ ਧਰਮ ਬਾਰੇ ਜਾਂ ਕਿਸੇ ਹੋਰ ਬਾਰੇ ਆਪਾਂ ਕਰ ਲਈਦੀ ਆ ਗੱਲਬਾਤ ਇੱਕ ਦੂਜੇ ਨਾਲ, ਕਿਉਂਕਿ ਬਾਈ ਨੂੰ ਵੀ ਸ਼ੌਂਕ ਕਿਤਾਬਾਂ ਪੜ੍ਹਨ ਦਾ ਅਤੇ ਮੈਨੂੰ ਵੀ ਬਹੁਤ ਆ। ਅਸੀਂ ਇੱਕ ਦੂਜੇ ਨਾਲ ਕਰਦੇ ਹਾਂ ਗੱਲਬਾਤ ਵੀ ਆ ਆਏ ਨਹੀਂ ਆ ਆਏ ਹਾਂ, ਅਤੇ ਵਧੀਆ ਗੱਲ ਲੱਗੀ। ਹੋਰਾਂ ਨੂੰ ਵੀ ਆਪਾਂ ਕਹਿੰਦੇ ਹਾਂ ਵੀ ਕਿਤਾਬਾਂ ਜ਼ਰੂਰ ਪੜ੍ਹੋ, ਜਿਹੜਾ ਗਿਆਨ ਉਹਦੇ 'ਚ ਆਉਣਾ ਉਹ ਤੁਹਾਨੂੰ ਨਹੀਂ ਆਉਂਦਾ ਹੈ ਨਾ ਕਿਸੇ ਫੇਸਬੁੱਕ ਤੋਂ ਜਾਂ ਯੂਟਿਊਬ ਤੋਂ ਨਹੀਂ ਮਿਲਦਾ, ਨਹੀਂ ਆਉਂਦਾ ਵੀਰੇ। ਅਤੇ ਫਿਰ ਬਾਈ ਉਦੋਂ ਬਾਅਦ ਕਿਤਾਬਾਂ ਪੜ੍ਹਨ ਤੋਂ ਬਾਅਦ ਫਿਰ ਮੈਂ ਉਹ ਪਾਣੀ ਦੇ ਵਿੱਚ ਜਿਵੇਂ ਆਪਾਂ ਕਹਿ ਦਈਏ ਹੋਰ ਦੇਸੀ ਚੀਜ਼ਾਂ ਭਾਸਮਾਂ ਉਹ ਐਡ ਕੀਤੀਆਂ ਵੀਰੇ, ਉਹ ਐਡ ਕਰਕੇ ਮੈਨੂੰ ਰਿਜ਼ਲਟ ਇੰਨਾ ਵਧੀਆ ਮਿਲਿਆ। ਠੀਕ ਹੈ। ਤਾਂ ਪਰ ਗੇਮ ਇੱਕ 'ਤੇ ਨਹੀਂ ਮੈਂ ਖੜਿਆ, ਮੈਂ ਉਹ ਚੀਜ਼ਾਂ ਦੀ ਮੌਸਮ ਦੇ ਹਿਸਾਬ ਨਾਲ ਹੇਰ ਫੇਰ ਕਰਨ ਲੱਗ ਗਿਆ। ਸ਼ਾਂਟੀ ਕਰ ਲਈ ਤੇ ਪਾਣੀ ਇੱਕ ਬਣਾ ਕੇ ਜਾਂ ਦੋ ਪਾਣੀ ਬਣਾ ਕੇ? ਪਾਣੀ ਵੀਰੇ ਤਕਰੀਬਨ ਆਪਣੇ ਕੋਲੇ ਦੋ ਆ, ਦੋ ਇੱਕ ਦੋ ਪਾਣੀ ਅਲੱਗ ਮੌਸਮ 'ਚ ਲੱਗਦਾ। ਹਾਂਜੀ ਹਾਂਜੀ, ਇੱਕ ਅਲੱਗ ਮੌਸਮ 'ਚ ਲੱਗਦਾ, ਲੋ ਚਲਾਉਣ ਵਾਲਾ ਅੱਡਾ, ਉਹ ਲੋ ਚਲਾਉਣ ਵਾਲਾ ਅੱਡਾ ਵੀਰੇ, ਦਿਨਾਂ ਚਲਾਉਣ ਵਾਲਾ ਉਹ ਅੱਡਾ।
ਇਹ ਦੋ ਤਰ੍ਹਾਂ ਦੀ ਸਾਂਭ ਆਪਣੇ ਕੋਲੇ ਤੇ ਹਾਂ ਆਪਾਂ ਜ਼ਿਆਦਾਤਰ ਤਾਂ ਵੀਰੇ ਕਹਿਰ ਦੀਆਂ ਬਾਜ਼ੀਆਂ ਛੱਡਦੇ ਹਾਂ ਕਿਉਂਕਿ ਜਿਹੜੇ ਮੇਰੇ ਹਾਲਾਤ ਨਿੱਤ ਜਾਣਾ ਵੀ ਔਖਾ ਮੈਨੂੰ ਸਹੀ ਗੱਲ ਆ ਬਾਈ ਤੁਹਾਨੂੰ ਜਾਣਾ ਬਹੁਤ ਹਾਂਜੀ ਹਾਂਜੀ ਤੇ ਬਾਈ ਜਿਹੜਾ ਪਾਣੀ ਆ ਉਹ ਕਿੰਨੇ ਕੁ ਰੁਪਈਆਂ ਦਾ ਤੁਹਾਡਾ ਬਣ ਜਾਂਦਾ ਵੀਰੇ ਜੇ ਆਪਾਂ ਕਹੀਏ ਜਿਹੜਾ ਆਪਣੇ ਵਾਲਾ ਪਾਣੀ ਆ ਉਹ ਬਹੁਤ ਕੋਸਟਲੀ ਆ ਠੀਕ ਹੈ ਕਿਉਂਕਿ ਜਿਹੜੀਆਂ ਚੀਜ਼ਾਂ ਆਪਾਂ ਪਾਉਂਦੇ ਹਾਂ ਭਾਸਵਾਂ ਵਗੈਰਾ ਅਕਸਰ ਹੀ ਤੈਨੂੰ ਵੀ ਪਤਾ ਭਾਸਵਾਂ ਦਾ ਰੇਟ ਕਿੱਥੇ ਆ ਸਹੀ ਗੱਲ ਆ ਬਾਈ ਠੀਕ ਆ ਜ਼ਰੂਰੀ ਨਹੀਂ ਹੈਗਾ ਵੀ ਉਹ ਸਾਰੀ ਭਾਸਵੀਂ ਪਾਣੀ 'ਚ ਪੈ ਜਾਂਦੀ ਆ ਉਹਦੇ ਲਾਉਣ ਦੀ ਕੁਆਂਟਿਟੀ ਸਮਾਂ ਉਹ ਨਿਰਧਾਰਤ ਕਰਨਾ ਪੈਂਦਾ ਲੈਣੀ ਉਨੀ ਪੈਂਦੀ ਆ ਵੀਰੇ ਤੁਸੀਂ ਵੀ ਕਣਕ ਦੇ ਦਾਣੇ ਜਿੰਨੀ ਕਹਿ ਦੋ ਵੀ ਇੰਨੀ ਕੁ ਦੇ ਦੇ ਵੀ ਇੰਨੀ ਦੇ ਦੋ ਹਾਂਜੀ ਹਾਂਜੀ ਲੈਣੀ ਤਾਂ ਕੁਆਂਟਿਟੀ ਦੇ ਹਿਸਾਬ ਨਾਲ ਹੀ ਪੈਣੀ ਹਾਂਜੀ ਹਾਂਜੀ ਉਦੋਂ ਬਾਅਦ ਤੁਹਾਡੀ ਇੱਛਾ ਗਈ ਉਹ 2 ਸਾਲਾਂ 'ਚ ਵਰਤੋਂ 4 ਸਾਲਾਂ 'ਚ ਵਰਤੋਂ ਲੈਣੀ ਪਈ ਸਹੀ ਗੱਲ ਆ ਵੀਰੇ ਕਿਉਂਕਿ ਭਾਸਮ ਤਾਂ ਖਰਾਬ ਨਹੀਂ ਹੁੰਦੀ ਉਹ ਤਾਂ ਕਿੰਨੀਆਂ ਕੁ ਚੀਜ਼ਾਂ ਦਾ ਪਾਣੀ ਬਣ ਜਾਂਦਾ ਬਾਈ ਤਕਰੀਬਨ ਆਪਣਾ ਪਾਣੀ ਵੀਰੇ 18-19 ਚੀਜ਼ਾਂ ਪੈ ਜਾਂਦੀਆਂ 18-19 ਪਹਿਲਾਂ ਜਿਹੜਾ ਤੁਹਾਨੂੰ ਦੱਸਿਆ ਸੀ ਉਹ ਕਿੰਨੀਆਂ ਚੀਜ਼ਾਂ ਉਹ ਵੀ ਚੀਜ਼ਾਂ 7 ਕਿਦਾ ਪਾਣੀ ਸੀਗਾ ਵੀਰੇ 7 ਦਾ ਪਾਣੀ ਹਾਂਜੀ ਹਾਂਜੀ ਹੁਣ 18 ਚੀਜ਼ਾਂ ਹੁਣ 18 ਚੀਜ਼ਾਂ ਜਿਹੜਾ ਤੁਸੀਂ ਜਿਹੜਾ ਨਾਰਮਲੀ ਲਾਉਣੇ ਹੋ ਆਮ ਦਿਨਾਂ 'ਚ ਉਹ ਕਿੰਨੀਆਂ ਚੀਜ਼ਾਂ ਉਹ 10-11 ਦੇ ਚੀਜ਼ਾਂ ਦੇ ਵਿੱਚ ਹੀ ਆ ਕਦੇ 10 ਬਣ ਜਾਂਦੀਆਂ ਕਦੇ 11 ਟੈਂਪਰੇਚਰ ਦੇ ਹਿਸਾਬ ਨਾਲ ਹਾਂ ਬਦਾਮਾਂ ਦੀ ਏਅਰ ਫੇਅਰ ਲਾ ਲਓ ਹਨਾ ਉਹਦੇ ਹਿਸਾਬ ਨਾਲ ਵੀਰੇ ਤੇ ਬਾਈ ਇੱਕ ਆਪਾਂ ਕਬੂਤਰਬਾਜ਼ੀ ਦੇ ਵਿੱਚ ਗੱਲ ਕਰਦੇ ਆ ਅਕਸਰ ਹੀ ਗੱਲਾਂ ਹੁੰਦੀਆਂ ਨੇ ਕੋਈ ਜਿਵੇਂ ਹੁਣ ਮੇਰੀ ਧਾਰਨਾ ਹੋਰ ਹੋਵੇ ਹਾਂਜੀ ਵੀ ਯਾਰ ਖੇਡ ਵਧੀਆ ਹੋਣੀ ਚਾਹੀਦੀ ਹੈ ਚੰਗੀ ਹੋਣੀ ਚਾਹੀਦੀ ਹੈ ਬੰਦੇ ਕੋਲੇ ਹਨਾ ਵੀ ਕਬੂਤਰ ਚਾਹੇ 12-1 ਵਜੇ ਤੀ ਉੱਡਦਾ ਹੋਵੇ ਉਹ ਵੀ ਜਿੱਤ ਜੂ ਕਈ ਬੰਦਾ ਦੀ ਧਾਰਨਾ ਹੈ ਵੀ ਕਬੂਤਰ 7 ਵਜੇ ਤੀ ਉੱਡਦਾ ਨਾ ਹੋਣਾ ਚਾਹੀਦਾ ਖੇਡ ਚਾਹੇ ਉਹਦੇ ਕੋਲ ਮਾੜੀ ਹੋਵੇ ਤਾਂ ਵੀ ਜਿੱਤ ਜੂ ਅੱਡੋ ਅੱਡ ਧਾਰਨਾ ਤੁਹਾਡੀ ਕੀ ਧਾਰਨਾ ਵੀ ਕਿੱਥੇ ਜਾ ਕੇ ਗੱਲ ਕਰਦੇ ਵੀ ਕਿਹੜੀ ਚੀਜ਼ ਦਾ ਮੇਨ ਪ੍ਰੋਪਰ ਕਿਹੜੀ ਚੀਜ਼ ਚਾਹੀਦੀ ਹੈ ਜ਼ਰੂਰੀ ਪਹਿਲਾਂ ਤਾਂ ਵੀਰੇ ਮੇਨ ਚੀਜ਼ ਆ ਬੰਦਾ ਆਪ ਹਿੰਮਤੀ ਹੋਣਾ ਚਾਹੀਦਾ ਉਹਨੂੰ ਲਗਾ ਆਉਣਾ ਚਾਹੀਦਾ ਭੱਜ ਕੇ ਕੰਮ ਕਰੇ ਠੀਕ ਆ ਜੇ ਹੁਣ ਨਸਲ ਵੀ ਆਪਾਂ ਚੰਗੀ ਰੱਖੀ ਬੈਠੇ ਹਾਂ ਮਿਹਨਤ ਨਹੀਂ ਕਰਦੇ ਵੀਰੇ ਉਹ ਫਿਰ ਨਸਲ ਵੀ ਨਹੀਂ ਜਿਤਾ ਸਕਦੀ ਠੀਕ ਆ ਜੇ ਨਸਲ ਮਾੜੀ ਆ ਤਾਂ ਆਪਣੇ ਕੋਲ ਖੇਡ ਪਾਣੀ ਆ ਆਪਾਂ ਤਾਂ ਵੀ ਨਹੀਂ ਜਿੱਤ ਸਕਦੇ ਕਿਉਂਕਿ ਵੀਰੇ ਚੰਗੀ ਨਸਲ ਦਾ ਕਬੂਤਰ ਜ਼ੋਰ ਲਾ ਜਾਂਦਾ ਠੀਕ ਆ ਜੇ ਉਹ 'ਤੇ ਵਧੀਆ ਹੱਥ ਫਿਰਿਆ ਹੋਵੇ ਖੇਡ ਪਾਣੀ ਵਧੀਆ ਲੱਗਿਆ ਹੋਵੇ ਤਾਂ ਉਹ ਐਂਡ ਵਾਲੇ 5-7 ਚ ਆਉਂਦਾ ਹੀ ਆਉਂਦਾ ਜਾਨਵਰ ਕਿੰਨੇ ਕੁ ਵਜੇ ਤਾਈਂ ਉੱਡਣਾ ਜ਼ਰੂਰੀ ਹੈ ਕਬੂਤਰ ਵੀਰੇ ਇਹ ਕਰਦਾ ਨਸਲ 'ਤੇ ਡਿਪੈਂਡ ਮੈਂ ਅੱਜ ਤੱਕ ਜਿਹੜਾ ਮੇਰਾ ਪਿਛਲੇ ਸਾਲਾਂ ਦਾ ਤਜਰਬਾ ਮੈਂ ਕਹਿੰਦਾ ਜਿਹੜਾ ਬਾਹਲਾ ਘਰੇ ਡਾਵਾ ਕਬੂਤਰ ਆ ਉਹ ਬਾਜੀ ਨਹੀਂ ਜਿਤਾਉਂਦਾ ਬਈ ਛੇਤੀ ਕੀ ਕਾਰਨ ਮੰਨ ਲੈਂਦੇ ਤੁਸੀਂ ਉੱਥੇ ਮੇਰੇ ਕਾਰਨ ਕਈ ਆ ਪਹਿਲੀ ਗੱਲ ਤਾਂ ਵੀਰੇ ਆਪਾਂ 2 ਦਿਨ ਦੀ ਬੰਦੀ 'ਤੇ ਛੱਡਦੇ ਹਾਂ ਠੀਕ ਆ ਬਾਜੀ 'ਤੇ ਉਹ ਲਾਸਟ ਦਿਨ ਵਾਲੇ ਦਿਨ ਕਬੂਤਰ ਗੇੜਿਆਂ ਵਾਲੇ ਦਿਨ ਜਿਹਨੂੰ ਆਪਾਂ ਕਹਿੰਦੇ ਹਾਂ ਉਹ ਘਰੇ ਦਿਨ ਕਰਕੇ ਬਹਿ ਗਿਆ ਪਰ ਉਹ ਮੁੱਕ ਕੇ ਬਹਿ ਗਿਆ ਹੁਣ 2 ਦਿਨਾਂ ਦੇ ਵਿੱਚ ਬਾਈ ਉਹਨੂੰ ਰਿਕਵਰ ਵੀ ਕਰਨਾ ਠੀਕ ਹੈ ਕਿ ਨਹੀਂ ਕਿਉਂਕਿ ਲੋ ਪੈਂਦੀ ਆ ਮੰਨ ਲਓ ਉਹ 'ਚ ਡੀਹਾਈਡਰੇਸ਼ਨ ਹੋ ਗਈ ਉਹਨੂੰ ਠੀਕ ਆ ਜਦੋਂ ਆਪਣਾ ਕਬੂਤਰ ਉੱਡਦਾ ਘੱਟ ਪਾਣੀ ਦੇ ਕੇ ਡਾਉਂਦੇ ਹਾਂ ਪਾਣੀ ਦੀ ਕਮੀ ਆ ਗਈ ਹੁਣ ਪਾਣੀ ਦੀ ਕਮੀ ਕਈ ਵਾਰੀ 2 ਦਿਨਾਂ ਦੇ ਵਿੱਚ ਨਹੀਂ ਕਵਰ ਹੁੰਦੀ ਹਰੀਆਂ ਬਿੱਠਾਂ ਲੱਗ ਗਈਆਂ ਜਾਂ ਕੁਛ ਹੋਰ ਜਿਹੜਾ ਘਰੇ ਕਬੂਤਰ ਟਾਈਮ ਨਾਲ ਬਹਿੰਦਾ 11-12 ਵਜੇ ਬਹਿੰਦਾ ਉਹ ਬਾਜੀ ਜਿੱਤਣ ਦੇ ਚਾਂਸ ਜੇ ਵਧੀਆ ਨਸਲ ਦਾ ਉਹਦੇ ਵੱਧ ਜਾਂਦੇ ਆ ਵੀਰੇ ਠੀਕ ਹੈ ਜਿਹੜਾ 12-1 ਵਜੇ ਤੋਂ ਬਹਿ ਜਾਂਦਾ ਜਿਹੜਾ ਯਾਨੀ ਕਿ ਸੈੱਟ ਬੈਠਾ ਹਾਂਜੀ ਕੋਈ ਗਲਤ ਨਹੀਂ ਹੁੰਦਾ ਸਰ ਮੈਂ ਤੁਹਾਨੂੰ ਆਪਦੀ ਐਗਜ਼ਾਮਪਲ ਦੇਣਾ ਵੀਰੇ ਪਿਛਲੇ ਤੋਂ ਪਿਛਲੇ ਸਾਲ ਦੀ ਮੇਰੇ ਘਰੇ 7-8 ਕਬੂਤਰੀ ਲਾਏ ਮੈਂ ਜਦੋਂ ਪਹਿਲੀ ਵਾਰੀ ਲਾਏ ਇਹ ਭਰਾ ਮੇਰਾ ਬਾਹਰ ਚਲਿਆ ਗਿਆ 7 ਨਾਮ ਅਤੇ ਇਸ ਤੋਂ ਬਾਅਦ 'ਚ ਹਰਮਨ ਚਲਿਆ ਗਿਆ ਬਾਹਰ ਦੋਨੇ ਭਾਈ ਬਾਹਰ ਜਾਣੇ ਮੈਂ ਕਿਸੇ ਦੇ ਘਰੇ ਲਾਏ ਉਹ ਮੇਰੇ 7-8 ਬੱਚੇ ਸੀਗੇ ਮੇਰਾ ਇੱਕ ਬੱਚਾ ਬਿਲਕੁਲ ਘੱਟ ਟੁੱਟਿਆ ਕਰੇ ਅੱਛਾ ਉਹ ਯਾਨੀ ਕਿ ਘੰਟਾ ਜਿੱਦਣ ਲਾਸਟ ਗੇੜਿਆਂ ਵਾਲੇ ਦਿਨ ਉਹਨੂੰ ਪਾਣੀ ਲਾਇਆ ਤੀਜਾ ਪਾਣੀ ਲਾਟ ਗੇੜਿਆਂ ਵਾਲੇ ਦਿਨ ਬਾਈ ਉਹ 7 ਵਜੇ ਛੱਡਿਆ ਉਹ 8:45 ਨੂੰ ਘਰੇ ਬਹਿ ਗਿਆ ਠੀਕ ਹੈ 40-45 ਮਿੰਟ ਉੱਡ ਗਏ ਉਹਦਾ ਮੈਨੂੰ ਫੋਨ ਆਉਂਦਾ ਮੁੰਡੇ ਦਾ ਕਹਿੰਦਾ ਵੀਰੇ ਯਾਰ ਕਬੂਤਰ ਬਹਿ ਗਿਆ ਜਿਹੜਾ ਬਾਜੀ ਛੱਡਣਾ ਆਪਾਂ ਤੇ ਇਹ ਤਾਂ ਕੰਮ ਗਲਤ ਵੀ ਇਹ ਕੰਮ ਗਲਤ ਹੋ ਗਿਆ ਮੈਂ ਕਿਹਾ ਪਾਣੀ ਖਿੱਚ ਗਿਆ ਕਹਿੰਦਾ ਨਹੀਂ ਯਾਰ ਪਾਣੀ ਵੀ ਲਈ ਬੈਠਾ ਮੈਂ ਕਿਹਾ ਵੀ ਤੂੰ ਡਾ ਦੇ ਅਸੀਂ ਸਤਰੀ ਤੇ ਬੈਠਾ ਡਾਤਾ ਉਹਦਾ ਪਾਣੀ ਖਿਚਾਤਾ ਉਦੋਂ ਬਾਅਦ ਵੀਰੇ ਚਲੋ ਅਸੀਂ ਕਬੂਤਰ ਉਹ ਸਾਂਭ ਲਿਆ ਸਾਂਭ ਕੇ ਆਪਣੇ ਕਲਸੀਆਂ ਦੇ ਨੇੜੇ ਪਿੰਡ ਆ ਅਕਾਲਗੜ੍ਹ ਖੁਰਦ ਅਕਾਲਗੜ੍ਹ ਸੰਨਾ ਉੱਥੇ ਵੀਰੇ ਮੈਂ ਬਾਜੀ ਛੱਡਤੀ ਜਦੋਂ ਬਾਜੀ ਛੱਡੀ ਹੋਈ ਤਾਂ ਇੱਕ ਦਿਨ ਪਹਿਲਾਂ ਅਸੀਂ ਰੰਗੂਵਾਲ ਨੂੰ ਜਿੱਤੇ ਸੀਗੇ ਚਲੋ ਉਹ ਆਪਣਾ ਇੱਕ ਮਨ ਦੇ ਵਿੱਚ ਹੈਗੀ ਆ ਵੀ ਜਦੋਂ ਆਪਾਂ ਬਾਜੀ ਜਿੱਤ ਦਈਏ ਚਲੋ ਜਿੱਤੇ ਹੋਏ ਪੈਸੇ ਤਾਂ ਆਪਾਂ ਗਰੀਬਾਂ ਦੇ ਵਿੱਚ ਦਾਨ ਪੁੰਨ ਕਰਨੇ ਆ ਅਤੇ ਮੈਂ ਅਕਸਰ ਗੁਰੂ ਘਰ ਵੀ ਜਾਂਦਾ ਵੀਰੇ ਉਹਦਾ ਵਾਹਿਗੁਰੂ ਦਾ ਸ਼ੁਕਰਾਨਾ ਕਰਨ ਵੀ ਉਹਨੇ ਮੈਨੂੰ ਇੱਜ਼ਤ ਬਖਸ਼ੀ ਆ ਜਿਹੜੇ ਹਿਸਾਬ ਨਾਲ ਮੇਰੇ ਹਾਲਾਤ ਸੀ ਮੈਨੂੰ ਹਿੰਮਤ ਬਖਸ਼ੀ ਹੈ ਨਾ ਅਤੇ ਮੈਂ ਗੁਰੂ ਘਰ ਸ਼ੁਕਰਾਨਾ ਕਰਨ ਚਲਿਆ ਗਿਆ ਜਦੋਂ ਗਿਆ ਮੈਂ 10:30-11 ਵਜੇ ਮੈਨੂੰ ਫੋਨ ਆਇਆ ਮੈਂ ਕਿਹਾ ਵੀ ਫਿਰਦਾ ਕਹਿੰਦੇ ਹਾਂ ਬਾਈ ਬਾਹਲਾ ਕਿਹੜਾ ਫਿਰਦਾ ਮੈਨੂੰ ਕਹਿੰਦੇ ਹਾਂ ਅਤੇ ਮੈਂ ਕਿਹਾ ਵੀ ਚਲੋ ਦੇਖਦੇ ਹਾਂ ਮੈਂ ਬਾਈ ਘਰੇ ਆਪਦਾ ਪਰਿਵਾਰ ਛੱਡਿਆ ਬੇਟੇ ਦੇ ਵਾਈਫ ਨੂੰ ਛੱਡ ਕੇ ਮੈਂ ਇਹ ਮੁੰਡੇ ਨੂੰ ਨਾਲ ਲਿਆ ਭੀਮਾ ਰਾਏਕੋਟ ਤੋਂ ਅਸੀਂ ਉੱਥੇ ਚਲੇ ਗਏ ਬਾਈ 2:30-2:25 ਦੇ ਵਿੱਚ 2:30 ਕਬੂਤਰ ਫਿਰਨ ਮੇਰਾ ਅਤੇ ਗੋਰੇ ਟੂਸਿਆਂ ਵਾਲੇ ਦਾ ਠੀਕ ਹੈ ਚੱਲ ਉੱਥੇ ਜਿਨ੍ਹਾਂ ਦੇ ਘਰੇ ਬੈਠੇ ਜੱਸੇ ਭਰਾ ਹੋਣੀ ਆਪਣੇ ਆਮਨੇ ਹੋਣੀ ਸੰਨਾ ਤੋਂ ਬਹੁਤ ਰਿਸਪੈਕਟਡ ਭਰਾ ਨੇ ਅਤੇ ਉਹਨਾਂ ਨੇ ਜਦੋਂ ਮੈਂ ਗਿਆ ਤਾਂ ਮੈਨੂੰ ਕਹਿੰਦਾ ਯਾਰ ਗੋਰਾ ਆਪਣਾ ਭਰਾ ਵਾ ਵੀ ਬਾਜੀ ਵੰਡ ਲਓ ਅਤੇ ਆਪਣਾ ਵੀਰੇ ਆਪਾਂ ਕਿਸੇ ਨੂੰ ਮੋੜਦੇ ਨਹੀਂ
ਜਦੋਂ ਕੋਈ ਮੂਹਰੋਂ ਚੱਲ ਕੇ ਆਉਂਦਾ ਮੈਂ ਕਿਹਾ ਵੀ ਚਲੋ ਠੀਕ ਆ ਆਪਣਾ ਵੀ ਚੱਲ ਗੋਰਾ ਭਰਾ ਵਾ ਆਪਣੀ ਬਾਰੀ ਹੋ ਗਈ। ਉਸ ਤੋਂ ਬਾਅਦ ਵੀਰੇ ਤਕਰੀਬਨ 3:30-4 ਨੂੰ ਗੋਰੇ ਵਾਲਾ ਵੀ ਜਾਨ ਵਾ ਢਾਂਗੀ ਚੜ੍ਹ ਗਿਆ। ਅਸੀਂ ਜਿਹੜਾ ਘੰਟਾ ਵੀ ਨਹੀਂ ਘਰੇ ਉੱਠਦਾ ਸੀ 6:30 ਰਾਜੀ ਛੱਡੀ ਹੋਈ 7:28 'ਤੇ ਢਾਂਗੀ ਚੜ੍ਹਿਆ। ਇੰਨਾ ਵਾਧਾ ਦਿੱਤਾ ਉਹ 2 ਵਾਜੀਆਂ ਵਧਿਆ ਕਬੂਤਰ ਮੇਰੇ ਕੋਲ ਅੱਜ ਵੀ ਬੈਠਾ ਹੈ ਨਾ। ਯਾਨੀ ਕਿ ਮੈਂ ਇੱਕ ਐਗਜ਼ਾਮਪਲ ਦਿੰਦਾ ਉਹਨਾਂ ਵਾਧਾ ਜਿਹੜਾ ਘਰੇ ਸੈੱਟ ਬੈਠਦਾ ਕਬੂਤਰ ਉਹ ਵਾਧਾ ਉਹ ਵਾਧਾ ਦਿੰਦਾ ਹੀ ਦਿੰਦਾ ਵੀਰੇ। ਹਾਂ ਜਿਹਨੂੰ ਸਿਆਲਾਂ ਦੇ ਵਿੱਚ ਵਧੀਆ ਖੁਰਾਕ ਪਾਈ ਆ ਵਧੀਆ ਤੁਹਾਡੀ ਸੇਵਾ ਸੰਭਾਲ ਹੋਈ ਆ ਵਧੀਆ ਮੌਸਮ ਦੇ ਹਿਸਾਬ ਨਾਲ ਚੰਗਾ ਸਾਂਭਿਆ ਗਿਆ। ਤੇ ਹੁਣ ਮੰਨ ਕੇ ਚੱਲੋ ਬਾਈ ਵੀ ਕਬੂਤਰਾਂ ਦਾ ਆਪਾਂ ਜਿਹੜਾ ਸਿਸਟਮ ਹੈ ਦਾਈਆਂ ਦਾ, ਹਾਂਜੀ ਹੁਣ ਜਿਹੜੇ ਮੰਨ ਕੇ ਚੱਲੋ ਤੁਸੀਂ ਮਈ 'ਚ ਕਬੂਤਰਬਾਜ਼ੀਆਂ ਛੱਡਣੇ ਆ, ਹੁਣ ਕਦੋਂ ਕੱਢੋਗੇ ਤੁਸੀਂ ਕਬੂਤਰ? ਵੀਰੇ ਆਪਾਂ ਪੂਰਾ 1 ਮਹੀਨਾ ਕਬੂਤਰ ਘਰੇ ਡਾਉਂਦੇ ਹਾਂ, ਚਾਹੇ ਪਾਣੀ ਵਾਲੀਆਂ ਡਾਈਆਂ ਲੈ ਲਓ, 1 ਮਹੀਨੇ ਦੇ ਵਿੱਚ ਆਪਾਂ ਬਾਜ਼ੀ ਛੱਡ ਦਿੰਦੇ ਹਾਂ ਪਹਿਲੇ ਦਿਨ ਕੱਢ ਲਏ ਉਹ ਗੇੜੇ ਪਾ ਕੇ ਬੈਠਣਗੇ, ਫਿਰ ਦੂਜੇ ਦਿਨ ਘੰਟਾ ਡੇਢ ਘੰਟਾ, ਉਦੋਂ ਬਾਅਦ 3-4 ਘੰਟਿਆਂ ਦੇ ਜਦੋਂ ਚਲਿਆ ਗਿਆ ਜਾਨਵਰ, ਉਦੋਂ ਬਾਅਦ ਜਦੋਂ ਬੰਦੀ ਪਾਤੀ ਉਦੋਂ ਬਾਅਦ ਫਿਰ ਉਹ 3-4 ਨੂੰ ਜਾਂਦਾ ਘਰੇ। ਜਦੋਂ 8-10 ਦਿਨ ਲਗਾਤਾਰ ਕੱਢ ਕੇ ਨਾ ਉਹਨੂੰ, ਪਹਿਲਾਂ ਤਾਂ ਯਾਰ 2-3 ਦਿਨ ਤਾਂ ਤਕਰੀਬਨ ਸਿੱਧਾ ਕਰਨ ਨੂੰ ਲੱਗ ਜਾਂਦਾ। ਹਾਂ ਵੀ ਛਿੱਧੇ ਵਾਲੀਆਂ ਡਾਈਆਂ ਵੀ ਤੁਸੀਂ ਵਿੱਚੇ ਗਿਆ? ਹਾਂਜੀ ਹਾਂਜੀ ਉਹ ਵਿੱਚੇ ਹੀ ਗਿਣਦਾ ਮੈਂ। ਠੀਕ ਹੈ ਜੀ। ਕਿੰਨੇ ਲਗਾਤਾਰ ਡਾਈਆਂ ਦੇ ਉੱਤੇ ਮੰਨ ਕੇ ਚੱਲੋ ਵੀ ਕਿੰਨੀਆਂ ਕਟਾਈਆਂ ਹੋ ਜਾਣ ਕਬੂਤਰ ਬੰਦੇ ਨੂੰ ਬੰਦ ਕਰ ਲੈਣਾ ਚਾਹੀਦਾ, ਵੀ ਇੰਨੇ ਕੁ ਵਜੇ ਤਾਈਂ ਉੱਡਣ ਲੱਗ ਗਿਆ ਜਦੋਂ ਉਦੋਂ ਬੰਦ ਕਰ ਲਏ ਬੰਦਾ? ਵੀਰੇ ਇਹ ਡਿਪੈਂਡ ਕਰਦਾ ਨਸਲ 'ਤੇ ਵੀ ਆਪਾਂ ਨੂੰ ਪਤਾ ਵੀ ਕਿਹੜੀ ਨਸਲ ਆਪਣੀ ਬਾਹਰ ਜ਼ੋਰ ਲਾਉਂਦੀ ਆ, ਠੀਕ ਆ, ਕਿਹੜੀ ਘੱਟ ਜ਼ੋਰ ਲਾਉਂਦੀ ਆ, ਠੀਕ ਆ, ਉਸ ਹਿਸਾਬ ਨਾਲ ਸਾਨੂੰ ਦੇਖਣਾ ਪੈਂਦਾ ਵੀ ਹੁਣ ਯਾਰ ਇਹ ਜਿਹੜਾ ਆਪਣੀ ਆਹ ਨਸਲ ਦਾ ਕਬੂਤਰ ਆ ਘਰੇ 1-2 ਵਜਾ ਗਿਆ, ਇਹਨੇ ਬਾਹਰ ਵਾਧਾ ਦੇਣਾ ਹੀ ਦੇਣਾ, ਠੀਕ ਆ, ਫਿਰ ਅਸੀਂ ਉਸ ਹਿਸਾਬ ਨਾਲ ਉਹਦੀਆਂ ਡਾਈਆਂ ਲੈਣੇ। ਡਾਈਆਂ ਜਦੋਂ 1-2 ਵਜੇ ਤਾਈਂ ਕਬੂਤਰ ਉੱਡ ਜਾਂਦੇ ਉਹਨੂੰ ਬੰਦੀ ਵਾਲੀਆਂ ਕੱਢਣ ਲੱਗੇ ਨੇ। ਕਿੰਨੀਆਂ ਡਾਈਆਂ ਫਿਰ ਬੰਦੀ ਵਾਲੀਆਂ? ਵੀਰੇ ਬੰਦੀ ਵਾਲੀਆਂ ਡਾਈਆਂ ਹੁੰਦੀ ਆ ਬਾਜੀ 'ਤੇ ਡਿਪੈਂਡ, ਜਿਵੇਂ ਆਪਾਂ ਮੈਂ ਘਰੇ 3 ਜਾਂ 4 ਪਾਣੀ ਲਾਉਣਾ, ਠੀਕ ਆ, 3-4 ਪਾਣੀ ਘਰੇ ਲਾਉਣਾ। ਇੱਕ ਇੱਕ ਦਿਨ ਵਾਲੀਆਂ ਕਿੰਨੀਆਂ ਲਾ ਲੈਂਦੇ? ਇੱਕ ਇੱਕ ਦਿਨ ਵਾਲੀਆਂ ਤਕਰੀਬਨ, ਉਸ ਤੋਂ ਬਾਅਦ ਡਾਈਆਂ ਇੱਕ ਇੱਕ ਦਿਨ ਵਾਲੀਆਂ ਹੁੰਦੀਆਂ ਵੀਰੇ, ਜਿੰਨਾ ਚਿਰ ਬਾਜੀ ਨਹੀਂ ਕੋਈ ਆਉਂਦੀ। ਹਾਂ ਲਗਭਗ ਸੁੱਕੀਆਂ ਲਈ ਜਾਂਦੇ ਉਹਨਾਂ ਦੀਆਂ ਇੱਕ ਇੱਕ ਦਿਨ ਵਾਲੀਆਂ ਵੀਰੇ, ਮੌਸਮ ਦੇ ਹਿਸਾਬ ਨਾਲ ਵੀ ਜਦੋਂ ਆਪਾਂ ਬੰਦੀ ਪਾ ਕੇ ਛੱਡਣ ਲੱਗ ਗਏ, ਜੇ ਟੈਂਪਰੇਚਰ ਬਹੁਤ ਜ਼ਿਆਦਾ ਹਾਈ ਹੋ ਗਿਆ, ਆਪਾਂ ਨੂੰ ਪਤਾ ਵੀ ਬਾਹਲਾ ਜ਼ਿਆਦਾ ਟੈਂਪਰੇਚਰ ਹਾਈ ਆ, ਫਿਰ ਉਹਦਾ ਮੂੰਹ ਗਿੱਲਾ ਵੀ ਕਰਨ ਲੱਗ ਗਏ ਨੇ ਅਸੀਂ ਵੀ ਥੋੜ੍ਹਾ ਬਹੁਤਾ ਮੂੰਹ ਗਿੱਲਾ। ਯਾਨੀ ਕਿ ਇੱਕ ਦਿਨ ਵਾਲੀਆਂ? ਹਾਂ ਇੱਕ ਦਿਨ ਵਾਲੀਆਂ ਤੇ ਬੰਦੀ ਵਾਲੀਆਂ? ਹਾਂ ਬੰਦੀਆਂ, ਜਿਵੇਂ 5-7 ml ਪਾਣੀ ਲਾ ਦੇ, 5-7 ml ਕਈ ਵੀਰ ਨਹੀਂ ਦਿੰਦੇ ਪਾਣੀ, ਠੀਕ ਆ, ਜਾਂ ਕਈ ਵੀਰਾਂ ਨੂੰ ਨਹੀਂ ਪਤਾ, ਹਾਂ ਉਹ ਫੜਕ ਕੇ ਡਿੱਗ ਪੈਂਦੇ ਵੀਰੇ ਖੇਤਾਂ 'ਚ, ਡਿੱਗ ਪੈਂਦੇ, ਅਗਲਾ ਕਹਿੰਦਾ ਮੇਰਾ ਕਬੂਤਰ ਤੁਰ ਗਿਆ, ਉਹ ਤੁਰਦਾ ਨਹੀਂ ਖੇਤਾਂ ਢਲ ਕੇ। ਹਾਂ ਉਹ ਹੋਇਆ। ਇੱਕ ਚੀਜ਼ ਹੋਰ ਵੀ ਹੈਗੀ ਆ ਕਈ ਵੀਰ ਲੱਗ ਜਾਂਦੇ ਕਰਨ ਵੀ ਇੱਦਾਂ ਲਗਾਤਾਰ ਜੇ ਇੱਦਾਂ ਸਿਸਟਮ ਆ ਵੀਰੇ, ਜੇ ਤੁਸੀਂ ਮੈਡੀਸਨ ਤੋਂ ਕਬੂਤਰ ਦੂਰ ਰੱਖਿਆ ਹੋਇਆ ਨਾ, ਮੈਡੀਸਨ ਤੋਂ ਦੂਰ ਆ ਤੁਹਾਡਾ ਕਬੂਤਰ, ਤੁਹਾਡੇ ਕਬੂਤਰ ਦਾ ਸਟੈਮਿਨਾ ਵੀ ਵਧੀਆ ਹੋਊ, ਠੀਕ ਆ, ਉਡਾਨ ਵੀ ਵਧੀਆ ਹੋ, ਠੀਕ ਆ, ਅਸਲ ਜਿਹੜੀ ਚੀਜ਼ ਆ ਪਹਿਚਾਣ ਆ ਕਬੂਤਰ ਦੀ ਉਹ ਬੈਠ ਤੋਂ ਪਤਾ ਲੱਗਦੀ ਆ। ਜੇ ਅਸਲ ਬੈਠ ਵਧੀਆ ਵਾ ਪ੍ਰੋਪਰ ਆ ਕਬੂਤਰ ਦੀ, ਕਬੂਤਰ ਦੀ ਬੈਠ ਜਿਹੜੀ ਤੰਦਰੁਸਤ, ਕਬੂਤਰ ਦੀ ਬੈਠ ਗੁੰਦਮੀ ਆ, ਪੀਲੀ ਹੋਣੀ ਚਾਹੀਦੀ, ਹਾਂ ਪੀਲੀ, ਹਰਾ ਹਰੇ ਵਾਈ ਨਹੀਂ ਹੋਣੀ ਚਾਹੀਦੀ, ਗੋਲ ਹੋਣੀ ਚਾਹੀਦੀ, ਗੋਲ ਗੁੰਦਮੀ ਹੋਣੀ ਚਾਹੀਦੀ ਹੈ, ਹਾਂਜੀ ਹਾਂਜੀ, ਠੋਸ ਬੈਠ ਹੋਵੇ, ਪਾਣੀ ਨਾ ਹੋਵੇ, ਹਾਂਜੀ ਪਾਣੀ ਨਾ ਹੋਵੇ, ਉਹ ਕਬੂਤਰ ਮੰਨ ਕੇ ਚੱਲੋ ਜਮਾ ਤੰਦਰੁਸਤ, ਉਹ ਤੰਦਰੁਸਤ ਆ ਅੰਦਰੋਂ, ਉਹ ਲਿਵਰ ਪੱਖੋਂ ਸਭ ਕੁਝ ਠੀਕ ਆ ਉਹਦਾ, ਉਹੀ ਬਾਜੀ ਯਾਨੀ ਕਿ ਜਿਹੜਾ ਜਿੱਤ ਕੇ ਦੇਊ, ਹਾਂਜੀ, ਬਾਕੀ ਜਿੱਤ ਆ ਰਹੀ ਆ ਕਰਮਾਂ ਦੀ, ਉਹ ਤਾਂ ਚੱਲ ਬਾਈ ਵੀ ਉੱਡੂ ਗਈ ਹਾਂ ਵੀਰੇ। ਇੱਕ ਬਾਈ ਆਪਾਂ ਦੇਖਦੇ ਆ ਵੀ ਬਿੱਠਾਂ ਤੋਂ ਹੁਣ ਤੁਹਾਡੀ ਗੱਲ ਯਾਦ ਆ ਗਈ, ਜਿਵੇਂ ਹੁਣ ਪੀਲੀ ਬੈਠ ਦੇ ਉੱਤੇ ਚਿੱਟੇ ਚਿੱਟੀ ਜੀ ਆ ਜਾਂਦੀ ਹੁੰਦੀ ਆ, ਹਾਂਜੀ ਹਾਂਜੀ, ਉਹਦਾ ਕੋਈ ਡਰ ਨਹੀਂ ਹੁੰਦਾ ਵੀਰੇ? ਉਹ ਵੈਸੇ ਹੀ ਆਉਂਦੀ ਹੁੰਦੀ ਆ, ਜਿਹੜਾ ਤਾਂ ਹੈਗਾ ਕੋਸਾ ਤੱਕ ਮਾੜੀ ਮੋਟੀ, ਉਹ ਤਾਂ ਕੋਈ ਚੱਕਰ ਨਹੀਂ, ਉਹਦਾ ਤਕਰੀਬਨ ਕਬੂਤਰ ਜਦੋਂ ਲੋਹ ਦੇ ਵਿੱਚ ਉੱਡਦੇ ਆ ਤੇ ਕਈ ਵਾਰ ਮਾੜੇ ਮੋਟਾ ਯਾਰ ਚਰਬੀ ਦਾ ਚੱਕਰ ਪੈਂਦਾ ਬਿੱਠਾਂ ਦੇ ਉੱਤੇ, ਪੀਲੀਆਂ ਦੇ ਉੱਤੇ, ਹਾਂ ਮਾੜੀ ਮੋਟੀ ਚਟਾਈ, ਜਿਹੜੀ ਚਟਾਈ ਵੱਜ ਜਾਂਦੀ ਆ ਉਹ ਕਬੂਤਰਾਂ ਦੇ ਵਿੱਚ ਵਾਇਰਸ ਦਾ ਥੋੜਾ ਜਿਹਾ, ਉਹ ਵਾਇਰਸ ਆ, ਉਹ ਬਹੁਤ ਭੈੜਾ ਵਾਇਰਸ ਆ ਬਾਈ। ਤੇ ਹਰੀਆਂ ਬਿੱਠਾਂ ਦਾ ਕੀ ਕਾਰਨ ਹੁੰਦਾ ਫਿਰ ਬਾਈ? ਹਰੀਆਂ ਬਿੱਠਾਂ ਦਾ ਕਾਰਨ ਜ਼ਿਆਦਾਤਰ ਤਾਂ ਬਾਈ ਲਿਵਰ ਦੀ ਗਰਮੈਸੀ ਆ। ਠੀਕ ਹੈ, ਫਿਰ ਇਹਦਾ ਇਲਾਜ ਕੀ ਕਰਨਾ ਪੈਂਦਾ? ਜਿਹੜੇ ਆਪਾਂ ਵਾ ਜਿਹੜਾ ਇਲਾਜ ਆਪਾਂ ਜ਼ਿਆਦਾਤਰ ਤਾਂ ਵੀ ਪਹਿਲਾਂ ਤਾਂ ਆਪਾਂ ਜਿਵੇਂ ਖੱਟੀ ਲੱਸੀ ਆ, ਠੀਕ ਆ, ਉਹਦੇ ਵਿੱਚ ਜਾਂ ਵੀਕਾਸੂਲ ਥੋੜ੍ਹਾ ਜਿਹਾ ਘੋਲ ਕੇ ਨਾ, 1 ਵੀਕਾਸੂਲ 4 ਕਬੂਤਰਾਂ ਨੂੰ ਦੇ ਦਿੰਦੇ ਸੀਗੇ ਅਸੀਂ ਉਹਨਾਂ ਟਾਈਮਾਂ 'ਚ। ਹੁਣ ਜਿਹੜੇ ਹਿਸਾਬ ਨਾਲ ਵੀ ਚੇਂਜ ਹੋਈ ਜਾਂਦਾ ਦੌਰ, ਚੇਂਜ ਹੋਈ ਜਾਂਦਾ, ਹੁਣ ਜਿਵੇਂ ਹੁਣ ਬਾਹਰਲੀ ਮੈਡੀਸਨ ਆਉਣ ਲੱਗ ਗਈ ਮਾੜੀ ਮੋਟੀ, ਹੈ ਨਾ, ਵੀ ਜੇ ਕਬੂਤਰ, ਪਹਿਲੀ ਗੱਲ ਤਾਂ ਬਾਈ ਆਪਾਂ ਘਰੇ ਹਰੀਆਂ ਬਿੱਠਾਂ ਮਾਰ ਨਹੀਂ ਦਿੰਦੇ ਕਬੂਤਰ ਨੂੰ, ਠੀਕ, ਕਿਉਂਕਿ ਜਦੋਂ ਆਪਾਂ ਸਾਹ ਵੀ ਇੰਨੀ ਆ, ਦੱਸਿਆ ਹੋਇਆ ਵੀ ਜਿੰਨਾ ਟਾਈਮ ਪਾਣੀ ਖਿੱਚਦਾ ਨਹੀਂ ਉਹਨਾਂ ਟਾਈਮ ਬਦਾਮ ਨਹੀਂ ਦੇਣੇ, ਠੀਕ ਆ ਕਿ ਨਹੀਂ? ਜਦੋਂ ਪਾਣੀ ਖਿੱਚ ਕੇ ਬਦਾਮ ਉਦੋਂ ਪਾ ਲਿਆ, ਜੇ ਪਾਣੀ ਰਹਿੰਦੇ ਤਾਂ ਬਦਾਮ ਪੈ ਕੇ ਫਿਰ ਵੀ ਗਰਮੀ ਪੈਂਦੀ, ਫਿਰ ਵੀ ਗਰਮੈਸ ਪੈਂਦੀ ਹੈ ਵੀਰੇ। ਖਾਲੀ ਹੋਣਾ ਚਾਹੀਦਾ ਜਦੋਂ ਉੱਡ ਕੇ ਆ ਗਿਆ ਕਬੂਤਰ, ਉਹਦਾ ਪੋਟਾ ਖਾਲੀ ਹੋ ਗਿਆ ਫਿਰ ਬਦਾਮ ਪਾਉਣੇ। ਹਾਂਜੀ, ਪੋਟਾ ਖਾਲੀ ਵੀਰੇ ਆਏ ਆ ਜਦੋਂ ਉੱਡ ਕੇ ਆ ਗਿਆ, ਪਹਿਲਾਂ ਤਾਂ ਉਹਨੂੰ
ਸਾਵੇਂ ਰੱਖ ਲਓ, 10-15 ਮਿੰਟ ਸਾਵੇਂ ਰੱਖਣਾ ਚਾਹੀਦਾ ਜਾਨਵਰ, ਠੀਕ ਆ, ਉਹ ਸਾਹ ਲੈ ਲੈਂਦਾ ਇੱਕਦਮ ਵੀ ਪਾਣੀ ਦਿੰਦੇ ਹਾਂ ਹੁਣ ਜੇ ਆਪਾਂ ਭੱਕੇ ਹੋਏ ਹਾਂ, ਠੀਕ ਆ, ਕੰਮ ਕਰਦੇ ਹਾਂ ਗਰਮ ਸਰਦ ਹੋ ਜਾਵਾਂਗੇ। ਉਸ ਤੋਂ ਬਾਅਦ ਜਦੋਂ ਦੇਖਿਆ ਵੀ ਕਬੂਤਰ ਨੇ ਸੰਘ ਜੇ ਪੱਟਿਆ ਵੀ ਸੰਘ ਬੰਦ ਕਰ ਲਿਆ, ਮਾੜਾ ਅਟੈਕ ਸਾਰਾ, ਉਹਨੂੰ ਥੋੜ੍ਹਾ ਜਿਹਾ ਪਾਣੀ ਪਿਆਵੋ, ਹਾਂ ਪਾਣੀ ਪਿਆ ਕੇ ਰਾਜਮਾ ਪਿਆ ਤਾਂ ਫਿਰ ਵੀ ਔਖਾ। ਉਸ ਤੋਂ ਬਾਅਦ ਦੇਖੋ ਵੀ ਉਹਨੇ ਬੈਠ ਮਾਰਤੀ, ਜੇ ਆਪਾਂ ਜਾਨਵਰ ਨੇ ਬੈਠ ਮਾਰਤੀ ਇਹਦਾ ਮਤਲਬ ਓਕੇ ਆ, ਉਹਦੇ ਅੰਦਰ ਪਚੀ ਆ ਉਹ ਚੀਜ਼ ਜਿਹੜੀ ਆਪਾਂ ਦਿੱਤੀ ਆ, ਲੇਬਰ ਠੀਕ ਆ। ਉਦੋਂ ਬਾਅਦ ਵੀਰੇ ਪਾਣੀ ਉਹਦੇ ਮੂਹਰੇ ਰੱਖ ਦਿਓ, ਠੀਕ ਆ, ਜ਼ਿਆਦਾਤਰ ਤਾਂ ਮੈਂ ਜਿਹੜਾ ਇਹ ਪਾਣੀ ਆ ਰੱਖਦਾ ਸੈਂਪਲ ਹੀ ਰੱਖਦਾ, ਠੀਕ ਆ, ਹਾਂ ਤਾਜ਼ਾ ਸੈਂਪਲ ਘੜੇ ਵਾਲਾ, ਠੀਕ ਆ। ਉਦੋਂ ਬਾਅਦ ਮੈਂ ਉਹ ਰੱਖਤਾ, ਉਹ ਪਾਣੀ ਰਾਜਮਾ ਪੀਤਾ, ਉਦੋਂ ਬਾਅਦ ਜਦੋਂ ਉਹ ਪਾਣੀ ਖਿੱਚਿਆ ਜਾਂਦਾ ਮੈਂ ਉਦੋਂ ਖੁਰਾਕ ਪਾਉਣਾ ਬਾਈ। ਪਹਿਲਾਂ ਉੱਡ ਕੇ ਆਏ ਨੂੰ 10 ਮਿੰਟ ਬਹਾ ਕੇ ਫਿਰ ਉਹਨੂੰ 5 ਕੈਮਲ 10 ਮਿਲ ਪਾਣੀ ਪਿਆ ਦੇਣਾ, ਜਦੋਂ ਉਹ ਖਿੱਚ ਕੇ ਉਦੋਂ ਬਾਅਦ ਜਾਨੀ ਕਿ ਰਾਜਮਾ ਪਾਣੀ ਪਿਆ ਕੇ ਜਦੋਂ ਉਹ ਖਿੱਚ ਕੇ ਫਿਰ ਬਦਾਮ ਧਰਦਾ। ਹੁਣ ਬਾਈ ਆਹ ਗੱਲ ਜਿਹੜੀ ਬਾਈ ਨੇ ਕਰੀ ਆ ਨਾ, ਇਹ 99% ਤੁਹਾਡੇ ਸਿੱਖਣ ਵਾਲੀ ਕੋਈ ਸੀ ਜਿਹੜੀ ਆਹ ਬਾਈ ਨੇ ਕਰੀ ਆ ਵੀ ਬਿੱਠ ਮਾਰਤੀ। ਹੁਣ ਮੈਂ ਸਮਝ ਕੀ ਸਮਝਾਵਾਂ ਜਦੋਂ ਬਾਈ ਸਾਰੀ ਕੁਝ ਸਮਝਾ ਗਿਆ ਵੀ ਇਹ ਜੇ ਗੱਲ ਸਿੱਖ ਲਓਗੇ ਤੁਸੀਂ, ਮੈਂ ਕਹਿੰਦਾ ਯਾਰ ਸਾਂਭ ਅੱਧੀ ਜਿਹੜੀ ਸਾਂਭ ਆ ਨਾ ਤੁਸੀਂ ਘਰੇ ਕਰਨ ਲੱਗ ਜਾਓ ਕਬੂਤਰਾਂ ਦੀ, ਜਿਹੜੀ ਆਹ ਸਾਂਭ ਆਪਾਂ ਬਾਜੀ ਤੋਂ ਪਹਿਲਾਂ ਕਰਦੇ ਹੁੰਦੇ ਹਾਂ, ਮੰਨ ਕੇ ਚਲੋ ਕੱਲ੍ਹ ਨੂੰ ਬਾਜੀ ਅੱਜ ਸਾਂਭਣਾ ਕਬੂਤਰ, ਇਹਦੇ ਵਿੱਚ 99% ਚੀਜ਼ ਹੈ ਜੇ ਆਹ ਦਿਮਾਗ ਨਾਲ ਤੁਸੀਂ ਫੜ ਗਏ ਤਾਂ। ਅਤੇ ਇਦੂ ਬਾਅਦ ਬਾਈ ਇਦੋਂ ਬਾਅਦ ਵੀਰੇ ਆਪਾਂ ਇੱਕ ਗੱਲ ਹੋਰ ਆ ਵੀਰੇ, ਕਹਿੰਦੇ ਵੀ ਜਿਹੜੀ ਅਕਲ ਆ ਬਦਾਮ ਖਾ ਕੇ ਆਉਂਦੀ ਆ, ਧੱਕੇ ਖਾ ਕੇ ਆਉਂਦੀ ਆ, ਹੈ ਨਾ, ਇਹ ਜਿਹੜੀ ਮੇਨ ਚੀਜ਼ ਆ ਅਕਲ ਬਦਾਮ ਖਾ ਕੇ ਨਹੀਂ, ਇਹ ਧੱਕੇ ਖਾ ਕੇ ਆਉਂਦੀ ਆ। ਆਪਾਂ ਜ਼ਿੰਦਗੀ 'ਚ ਬਹੁਤ ਧੱਕੇ ਖਾਧੇ ਆ, ਪਰ ਤਜਰਬਿਆਂ ਨਾਲ ਸਿੱਖੇ ਆ, ਅਤੇ ਆਪਾਂ ਚਾਹੁੰਦੇ ਹਾਂ ਵੀ ਜਿਹੜੀ ਚੀਜ਼ ਆਪਾਂ ਕਰ ਰਹੇ ਹਾਂ ਉਹ ਸੱਚੀ ਦੁਨੀਆ ਦੇ ਸਾਹਮਣੇ ਆਵੇ, ਸਮਝ ਗਿਆ, ਗੇਮ ਦਾ ਪਰਦਾ ਹੁੰਦਾ ਬਾਈ, ਇੰਨੇ ਵਜੇ ਪਾਣੀ ਲਾਉਣਾ ਹੈ, ਉਹ ਵੱਖਰਾ ਟੌਪਿਕ ਆ ਯਾਰ, ਉਹ ਤਾਂ ਆਰਡਰ ਰੱਖੋ ਵੀਰੇ, ਕਬੂਤਰ ਦਾ ਤੰਦਰੁਸਤ ਹੋਣ ਬੰਦੇ। ਮੰਨ ਲਓ ਵੀ ਕਿਸੇ ਬੰਦੇ ਨੇ ਮੈਨੂੰ ਪੁੱਛ ਲਿਆ ਵੀ ਯਾਰ ਮੇਰਾ ਕਬੂਤਰ ਢਿੱਲਾ, ਮੈਂ ਮੈਡੀਸਨ ਉਹਨੂੰ ਉਹ ਦੱਸੂ ਜਿਹੜੀ ਮੈਂ ਉਹ ਬਿਮਾਰੀ 'ਚ ਆਪਣੇ ਕਬੂਤਰ ਨੂੰ ਦੇ ਕੇ ਵਰਤ ਕੇ ਠੀਕ ਕੀਤਾ, ਨਾ ਕਿ ਵੀ ਤਜਰਬਾ ਦਾ, ਨਾ ਕਿ ਮੈਂ ਉਹਨੂੰ ਦੱਸਦਾ ਵੀ ਇੱਦਾਂ ਕਰਕੇ ਦੇਖ ਲਾ। ਪਹਿਲੀ ਗੱਲ ਤਾਂ ਵੀਰੇ ਜਦੋਂ ਵੀ ਕੋਈ ਤੁਸੀਂ ਮੈਡੀਸਨ ਦਿੰਦੇ ਹੋ, ਚਾਹੇ ਉਹ ਹਿਊਮਨਸ ਵਾਲੀ ਲਾ ਲਾ ਚਾਹੇ ਵੈਟਨਰੀ 'ਚ ਲਾ ਲਾ, ਸਮਝ ਗਿਆ, ਉਹ ਵੇਟ ਦੇ ਅਕੋਰਡਿੰਗ ਹੁੰਦੀ ਆ, ਜ਼ਿਆਦਾਤਰ ਵੈਟਨਰੀਆਂ ਇਹ ਚੀਜ਼ਾਂ ਭਾਰ ਦੇ ਅਕੋਰਡਿੰਗ ਹੁੰਦੀਆਂ। ਆਪਾਂ ਵੀਰੇ ਜਿਹੜੀ ਮੱਝ ਨੂੰ ਗੋਲੀ ਲਾਉਂਦੇ ਹਾਂ ਉਹਦਾ ਚੌਥਾ ਹਿੱਸਾ ਕਬੂਤਰ ਨੂੰ ਦੇ ਦਿੰਦੇ, ਸਹੀ ਗੱਲ ਆ, ਮੱਝ ਦਾ ਵੇਟ ਤੇ ਕਬੂਤਰ ਦਾ ਦੇਖੋ ਵੀਰੇ, ਮੱਝ ਦਾ ਕੁਇੰਟਲਾਂ ਦੇ ਹਿਸਾਬ ਨਾਲ, ਠੀਕ ਆ। ਜ਼ਿਆਦਾਤਰ ਤਾਂ ਮੈਂ ਇੱਕ ਗੱਲ ਹੋਰ ਕਹਿਣਾ ਹੁੰਦਾ ਵੀਰੇ, ਜੇ ਮੈਡੀਸਨ ਵਰਤਣੀ ਵੀ ਆ ਤੁਸੀਂ ਕਬੂਤਰ ਢਿੱਲਾ ਹੋ ਗਿਆ ਤਾਂ ਬੱਚਿਆਂ ਵਾਲੀ ਵਰਤੋ, ਬੱਚਿਆਂ ਵਾਲੀ ਵਰਤੋ, ਜਿਵੇਂ ਸਭ ਤੋਂ ਵਧੀਆ ਚੀਜ਼ ਆ ਪਾਵਰ ਜੈੱਲ, ਜਿਹੜੇ ਬੰਦੇ ਦੇ ਕਬੂਤਰਬਾਜ਼ ਆ ਵਧੀਆ ਚਾਹੇ ਛੋਟਾ ਚਾਹੇ ਵੱਡਾ, ਉਹਦੇ ਘਰੇ ਪਾਵਰ ਜੈੱਲ ਹੋਣੀ ਜ਼ਰੂਰੀ ਆ, ਜ਼ਰੂਰੀ ਆ, ਬਹੁਤ ਜ਼ਰੂਰੀ ਆ ਵੀਰੇ, ਇਹ ਸਾਰੇ ਰੋਗਾਂ ਦੀ ਇੱਕ ਦਵਾ, ਸਾਰੇ ਰੋਗਾਂ ਦੀ ਇੱਕ ਦਵਾ ਵੀਰੇ। ਅਤੇ ਭਾਈ ਇੱਕ ਆਪਾਂ ਹੋਰ ਗੱਲ ਕਰਦੇ ਹਾਂ ਵੀ ਤੁਸੀਂ ਜਿਹੜਾ ਪਾਣੀ ਵਾਲਾ ਡਾਈਆਂ, ਅਤੇ ਪਾਣੀ ਕਿੰਨੇ ML ਤੋਂ ਸ਼ੁਰੂ ਕਰਨਾ ਪੈਂਦਾ ਫਿਰ ਜਦੋਂ ਦੇਣੇ ਆਪਾਂ ਪਹਿਲੀ ਡਾਰ 'ਤੇ ਕਿੰਨਾ ਦੇਣਾ ਪਾਣੀ ਵੀਰੇ? ਪਹਿਲੀ ਡਾਰ 'ਤੇ ਤਕਰੀਬਨ ਮੈਂ 7-8 ML ਤੋਂ ਸ਼ੁਰੂ ਕਰਦਾ, ਫਿਰ ਇੱਕ ਦਿਨ ਦੀ ਬੰਦੀ, ਫਿਰ ਇੱਕ ਦਿਨ ਦੀ ਬੰਦੀ, ਫਿਰ ਕਿੰਨਾ, ਫਿਰ ਉਸ ਤੋਂ ਬਾਅਦ 15-20 ML ਦੇ ਵਿੱਚ, ਯਾਨੀ ਕਿ ਜਿਹੜੀਆਂ, ਹਾਂ ਫਿਰ ਇੱਕ ਡਬਲ ਡਬਲ ਕਰੀ ਜਾਂਦੇ, ਹਾਂ ਡਬਲ ਤੋਂ ਬਾਅਦ 25, ਫਿਰ 30-35 ਦੇ ਵਿੱਚ, ਜਾਨਵਰ ਜਾ ਕੇ ਛੱਡਦੇ ਕਈ ਵੀਰਾਂ ਨੇ ਡੋਲੂ ਬੰਨ ਕੇ ਉੱਲੇ ਤੇ ਛਿੱਟੇ ਆ ਬਾਈ, ਠੀਕ ਹੈ, ਜਿੱਤੇ ਹੋਏ ਕਬੂਤਰ, ਕਿਉਂਕਿ ਉਹ ਬੰਦਾ ਫੋਨ ਲਾ ਕੇ ਪੁੱਛਦਾ ਨੀ, ਹੈ ਨਾ, ਕਬੂਤਰ ਅਸਲ ਇੱਕ ਦੂਜੇ ਨੂੰ ਦੇਖ ਕੇ ਦੇ ਜਾਂਦਾ, ਹਾਂ ਜਿਵੇਂ ਮੂਹਰਲਾ ਬੈਠਾ ਬੰਦਾ ਦਿੰਦਾ ਡੋਲੂ ਬੰਨੀ ਜਾਂਦਾ ਨਾਲ ਬਾਈ ਦੇ ਕਹਿਣ ਨੂੰ, ਹੈ ਨਾ, ਉਹ ਡੋਲੂ ਬੰਨਣ ਲੱਗ ਜਾਂਦਾ ਦੇਖ ਕੇ। ਮੈਂ ਕਹਿੰਦਾ ਵੀ ਜਿਹੜਾ ਅਸਲ ਪਾਣੀ ਆ ਉਹ 70-75 ਪੋਟੇ ਦੇ ਹਿਸਾਬ ਨਾਲ ਦਿੱਤਾ ਜਾਵੇ ਤਾਂ ਵਧੀਆ ਗੱਲ ਆ, ਕਬੂਤਰ ਦਾ ਜਿੰਨਾ ਦੇਈ ਚੱਲੋਗੇ ਲਈ, ਕਈ ਵਾਰ ਕਬੂਤਰਾਂ ਦੇ ਪੋਟੇ ਬਾਲੇ ਵੱਡੇ ਨੇ ਉਹੀ ਲਈ ਜਾਂਦੇ ਆ, ਉਹ ਫਿਰ ਉੱਡਣ ਵੇਲੇ ਅਖਿਆਈ ਮੰਨਦੇ ਵੀਰੇ, ਇੱਕ ਉੱਡਣ ਵੇਲੇ ਅਖਿਆਈ, ਇੱਕ ਗੱਲ ਇੱਦਾਂ ਵਾ, ਹੁਣ ਮੰਨ ਲਓ ਬਾਜੀ ਲੇਟ ਸੁੱਟੀ ਆ, ਟੈਂਪਰੇਚਰ ਬਹੁਤ ਜ਼ਿਆਦਾ ਆ, ਆਪਾਂ ਪਹਿਲਾਂ ਠੰਡਾ ਕੀਤਾ ਹੁੰਦਾ ਰਾਤ ਨੂੰ ਕਬੂਤਰ, ਹੈ ਨਾ, ਉਹਨੂੰ ਪਾਣੀ ਦੇਤਾ, ਉਹ ਛੇਤੀ ਵਰਦਾ ਨਹੀਂ, ਮੰਨ ਲਓ ਜੇ ਛੱਡਤਾ ਕਬੂਤਰ ਕਈ ਵਾਰੀ ਵਰਦਾ ਨਹੀਂ, ਉਹ ਵੀਰੇ ਪਾਣੀ ਪੋਟੇ 'ਚ ਤਪ ਜਾਣਾ, ਹੀਟ ਹੋ ਜਾਂਦਾ, ਹੀਟ ਹੋ ਕੇ ਪਾਣੀ ਓਵਰ ਹੀਟ ਹੋ ਕੇ ਵੀਰੇ ਉਹ ਕਬੂਤਰ ਬਹਿ ਜਾਂਦਾ ਯਾਰ, ਕਈ ਵਾਰੀ ਸੁੱਜ ਵੀ ਜਾਂਦੇ, ਹਾਂ ਕਈ ਉਂ ਵੀ ਬਹਿੰਦੇ, ਤੁਰੇ ਜਾਂਦੇ, ਤੁਰੇ ਜਾਂਦੇ ਬਹਿੰਦੇ, ਘੰਟਾ ਡੇਢ ਘੰਟਾ ਉੱਡ ਕੇ, ਬਾਈ ਕਿੰਨੀ ਮਿਹਨਤ ਕਰਦੇ ਆਪਾਂ ਸਿਆਲਾਂ 'ਚ, ਫਿਰ ਮੁੱਢ ਭਰਦੇ ਹਾਂ, ਆਪ ਦਾ ਗਿਣਦੇ ਨਹੀਂ ਆਪਾਂ ਆਪਦੀਆਂ ਦਿਹਾੜੀਆਂ ਵੀ ਕਿੰਨਾ ਸਮਾਂ ਇਹਨਾਂ ਨੂੰ ਦੇ ਰਹੇ ਹਾਂ, ਆਪਾਂ ਤਾਂ ਬਾਹਲਾ ਮਹਿੰਗਾ ਕਰਦੇ, ਆਪਾਂ ਇੱਕ ਨਿੱਕੀ ਜਿਹੀ ਗਲਤੀ ਨਾਲ ਬਾਈ ਇੰਡਾ ਵਧੀਆ ਤਿਆਰ ਕੀਤਾ ਜਾਨਵਰ ਹਰਾ ਕੇ ਪੈ ਜਾਂਦੇ ਹਾਂ। ਉਹੀ ਗੱਲ ਬਾਈ ਮੇਰੀ ਆਈ ਬੰਦੇ ਨਾਲ ਨਾ ਪਰਸੋਂ ਬਹੁਤ ਜੁਦਾਈ ਹੋਈ, ਅਤੇ ਉਹ ਮੈਨੂੰ ਕਹਿੰਦਾ ਫਲਾਣੇ ਥਾਂ ਦੇ ਉੱਤੇ ਤੈਨੂੰ ਮੈਂ ਬਦਾਮ ਦਵਾ ਦਿੰਦਾ ਆਪਣੇ ਮੁੰਡਿਆਂ ਨੇ ਲਿਆਉਂਦੇ 450 ਨੂੰ ਕੱਢੇ ਕਢਾਈ, ਹਾਂਜੀ ਵੀਰੇ, ਅਤੇ ਕਹਿੰਦਾ 125 ਨੂੰ, ਕਹਿੰਦਾ ਦੇਖ ਲਾ ਜੇ ਲੈਣੇ ਆ,
ਅਤੇ ਮੈਂ ਕਿਹਾ ਤੁਸੀਂ ਲਿਆਂਦੇ, ਕਹਿੰਦਾ ਅਸੀਂ ਗੱਟਾ ਗੱਟਾ ਲਿਆਂਦਾ, ਕਹਿੰਦਾ ਗੱਟਾ ਹੀ ਲੈਣਾ ਪਊਗਾ। ਮੈਂ ਕਿਹਾ ਯਾਰ ਮੇਰੀ ਗੱਲ ਸੁਣ, ਮੈਂ ਕਿਹਾ ਰੇਟ ਬਦਾਮਾਂ ਦਾ ਕਿੱਥੇ ਗਿਆ ਪਿਆ? ਮੈਂ ਤੁਸੀਂ ਬਦਾਮ ਲਏ, ਕਹਿੰਦਾ ਕੌਣ ਨਹੀਂ ਹੁੰਦਾ, ਕਹਿੰਦਾ ਸਸਤੇ ਮਿਲ ਗਈ ਤਾਂ ਲਏ। ਮੈਂ ਉਹਨੂੰ ਮੇਰੀ ਆਹੀ ਗੱਲ 'ਤੇ ਜਿਤਾਈ ਹੋਈ, ਮੈਂ ਕਿਹਾ ਯਾਰ ਸਾਰੇ ਸਾਲ ਤੁਸੀਂ ਮਿਹਨਤ ਕਰੀ, ਬੱਚੇ ਕਢਾਏ, ਗਜਾਏ, ਬਦਾਮ ਪਾ, ਆਹ ਕਾ ਮਗਜ ਪਾ, ਛੋਲੇ ਪਾ, ਉਧਰੋਂ ਪਾ, ਇੰਨਾ ਕੁਛ ਕਰਿਆ, ਦੋ ਤਿੰਨ ਬੰਦਿਆਂ ਦੀਆਂ ਦਿਹਾੜੀਆਂ ਖਾ ਗਏ ਗਜਾਉਣ 'ਤੇ ਕਬੂਤਰ, ਠੀਕ ਹੈ, ਇੰਨੀ ਮਿਹਨਤ ਕਰੀ। ਮੈਂ ਕਿਹਾ ਯਾਰ ਤੁਸੀਂ 100-20 ਹਜ਼ਾਰ ਰੁਪਈਆ ਪਿੱਛੇ ਬਦਾਮਾਂ ਦੇ, ਮੈਂ ਕਿਹਾ ਛੋਟੇ ਜਿਹੇ ਕੰਮ ਪਿੱਛੇ, ਮੈਂ ਤੁਸੀਂ ਸੋਰੀ ਸਾਰਾ ਸੀਜ਼ਨ ਖਰਾਬ ਕਰਾਂਗੇ। ਉਹ ਕਹਿੰਦਾ ਕਿਵੇਂ? ਮੈਂ ਕਿਹਾ ਬਦਾਮ ਵਧੀਆ ਨਹੀਂ ਹੋਣੇ, ਤੂੰ ਦੇਖ ਲਈ। ਸਹੀ ਗੱਲ ਹੈ ਵੀਰੇ, ਮੇਰੀ ਗੱਲ ਬਈ, ਉਹ ਮੰਨੇ ਹੀ ਨਹੀਂ। ਮੈਂ ਕਿਹਾ ਯਾਰ ਇੰਨਾ ਫਰਕ ਨਹੀਂ ਹੁੰਦਾ ਰੇਟ ਦਾ, ਮੈਂ ਕਿਹਾ 200-200 ਰੁਪਈਆ ਤੂੰ 450-500 ਨੂੰ ਕਹੀ ਜਾਂਦਾ, ਮੈਂ ਕਿਹਾ 700-700, 800-800 ਰੁਪਈਆ ਬਦਾਮਾਂ ਦਾ ਰੇਟ ਹੋਇਆ ਪਿਆ, ਕਿੱਥੇ ਫਿਰਦਾ ਤੂੰ? ਬਸ ਉਹੀ ਗੱਲ ਵੀ ਸਾਰੇ ਸਾਲ ਦਾ ਉਹੀ ਬਦਾਮਾਂ ਪਿੱਛੇ ਕਿਰਸ ਕਰਕੇ ਸਾਰੇ ਸਾਲ ਦੀ ਮਿਹਨਤ ਖਰਾਬ ਕਰ। ਇੱਕ ਵੀਰ ਮੈਂ ਹੋਰ ਕਹਿਣਾ ਚਾਹੁੰਦਾ ਹਾਂ ਨਾ, ਤਕਰੀਬਨ ਆਪਾਂ ਯਾਰ ਘਰਾਂ ਦੇ ਵਿੱਚ ਹੀ ਦਾਲਾਂ ਲਿਆ ਕੇ ਰੱਖਦੇ ਹਾਂ। ਜਦੋਂ ਆਪਾਂ ਦਾਲ ਲੈ ਆਉਂਦੇ ਹਾਂ ਤਾਂ ਉਹ ਤਕਰੀਬਨ ਜਦੋਂ ਮੌਸਮ ਥੋੜ੍ਹਾ ਜਿਹਾ ਨਮੀ ਵਾਲਾ ਹੁੰਦਾ ਉਹ ਖਰਾਬ ਹੋ ਜਾਂਦੀ ਹੈ, ਠੀਕ ਆ, ਉਹ ਖਰਾਬ ਹੋ ਜਾਂਦੀ ਹੈ। ਜਿਹੜੇ ਜ਼ਿਆਦਾਤਰ ਦੁਕਾਨਦਾਰ ਆ ਬਈ, ਉਹ ਇਹਦੇ ਵਿੱਚ ਦਵਾਈ ਪਾਉਂਦੇ ਆ, ਕੋਈ ਵੀ ਅਨਾਜ ਦਾ ਨਾ ਇਹਦੇ ਵਿੱਚ ਦਵਾਈ ਪਾ ਕੇ ਰੱਖੀ ਜਾਂਦੀ ਹੈ ਤਾਂ ਜੋ ਲੰਬਾ ਸਮਾਂ ਬਚੀ ਰਹੇ। ਸੋ ਮੈਂ ਸਾਰੇ ਵੀਰਾਂ ਨੂੰ ਇੱਕ ਹੱਥ ਬੰਨ ਕੇ ਬੇਨਤੀ ਕਰਦਾ, ਜਦੋਂ ਤੁਸੀਂ ਬਾਜ਼ਾਰ ਦੇ ਵਿੱਚੋਂ ਕੋਈ ਵੀ ਚੀਜ਼ ਕਬੂਤਰਾਂ ਨੂੰ ਪਾਉਣ ਵਾਲੀ ਲੈ ਕੇ ਆਉਂਦੇ ਹੋ ਤਾਂ ਇੱਕ ਜਾਂ 2 ਗਰੀ ਪਾਣੀ ਥਾਈਂ ਜ਼ਰੂਰ ਕੱਢੋ, ਉਹਨੂੰ ਧੋਵੋ, ਕਿਉਂਕਿ ਉਹਨਾਂ ਚੀਜ਼ਾਂ ਦਾ, ਕਿਉਂਕਿ ਜਿਹੜੀ ਦਵਾਈ ਉਹਦੇ ਵਿੱਚ ਪੈਂਦੀ ਆ ਉਹਦਾ ਸਾਈਡ ਇਫੈਕਟ ਸਿੱਧਾ ਲੀਵਰ 'ਤੇ ਜਾਂਦਾ, ਨਾਲੇ ਉਹਦੀ ਗਰਮੀ ਨਿਕਲ ਜਾਂਦੀ ਹੈ। ਹਾਂਜੀ ਵੀਰੇ, ਉਹਦੀ ਗਰਮੀ ਵੀ ਨਿਕਲ ਜਾਂਦੀ ਹੈ ਵੀਰੇ, ਇਹ ਤਾਂ ਗੱਲ ਹੈਗੀ ਹੈ। ਹਾਂਜੀ ਬਾਈ, ਬਦਾਮ ਕਿਹੜੇ ਤੁਸੀਂ ਕਿਹੜੇ ਵਰਤਦੇ ਬਦਾਮ? ਵੀਰੇ ਜ਼ਿਆਦਾ ਬਦਾਮ ਅਸੀਂ ਕੈਲੀਫੋਰਨੀਆ ਵਰਤੀ ਆ, ਗੁਰਬੰਦੀ ਵੀ ਵਰਤੀ ਆ, ਜ਼ਿਆਦਾ ਮੈਂ ਕੈਲੀਫੋਰਨੀਆ ਵਰਤੀ ਆ। ਕੈਲੀਫੋਰਨੀਆ ਕੱਢੇ ਕਢਾਏ ਜਾਂ ਦੂਜੇ? ਵੀਰੇ ਉਹ ਡਿਪੈਂਡ ਕਰਦਾ ਵੀ ਆਪਾਂ ਲੈਣੇ ਕਿੱਥੋਂ ਆ, ਠੀਕ ਹੈ। ਜੇ ਹੁਣ ਮੰਨ ਲਾ ਆਪਾਂ ਕਿਸੇ ਸਟੋਰ ਤੋਂ ਲੈਂਦੇ ਹਾਂ, ਆਪਾਂ ਨੂੰ ਪਤਾ ਵੀ ਇਹਦੀ ਵਿਕਰੀ ਇੱਥੇ ਘੱਟ ਹੈ, ਲੋਕ ਘੱਟ ਆਉਂਦੇ ਆ ਚੀਜ਼ ਲੈਣ, ਠੀਕ ਆ, ਉਹਦੇ ਕੋਲੇ 2 ਸਾਲ ਦਾ ਗੱਟਾ ਪਿਆ, ਠੀਕ ਆ, ਬਦਾਮ ਕੱਢੇ ਹੋਏ ਆ ਬਈ, ਆਟੋਮੈਟਿਕਲੀ ਦੇਖ ਲਾ ਵੀ ਉਹਦੇ ਵਿੱਚੋਂ ਨਮੀ ਖਤਮ ਹੋ ਜਾਣੀ ਆ, ਤੇਲ ਖਤਮ ਹੋ ਜਾਣਾ, ਘੱਟ ਜਾਣਾ, ਸੁੱਕ ਜਾਂਦੇ ਆ। ਸੋ ਮੈਂ ਕਹਿੰਦਾ ਜੇ ਵਧੀਆ ਕੁਆਲਿਟੀ ਦੇ ਬਦਾਮ ਤਾਂ ਗਿਰੀ ਬਦਾਮ ਲੈ ਲਓ, ਘਰੇ ਲਿਆ ਕੇ ਗਿਰੀ ਕੱਢੋ ਉਹਦੀ। ਹਾਂਜੀ, ਕਿਹੜੇ ਘਰੇ? ਇੱਕ ਤਾਂ ਹੱਥਾਂ ਜਾਣਾ ਕੱਢਣ ਵਾਲੇ ਆਉਂਦੇ ਬਈ, ਉਹ ਇੱਕ ਬੱਟੇ ਨਾਲ ਕੱਢੇ ਜਾਂਦੇ ਆ ਪੱਕੇ ਬਦਾਮ ਬਈ, ਆਪਾਂ ਕੁਛ ਸੁੱਕ ਸਹੂਲਤਾਂ ਨੂੰ ਵੀ ਮਾਰ ਲੈਂਦੇ ਹੱਥ ਨਾ, ਠੀਕ ਆ, ਆਪਾਂ ਹੱਥਾਂ ਕੱਢਣ ਵਾਲੇ ਲੈ ਆਉਂਦੇ ਆ। ਰਾਏਕੁੱਟੋ ਲੈਣੇ ਕਿੱਥੋਂ ਲੈਣੇ ਵੀਰੇ? ਆਪਾਂ ਪਹਿਲਾਂ ਰਾਏਕੁੱਟੋ ਲੈਂਦੇ ਹੁੰਦੇ ਸੀ, ਤੇ ਹੁਣ ਤਕਰੀਬਨ ਇੱਕ ਫੈਕਟਰੀ ਆ ਖੰਨੇ, ਠੀਕ ਹੈ, ਨਾ ਸੰਗਰੂਰ ਏਰੀਏ, ਧੂਰੀ, ਧੂਰੀ, ਧੂਰੀ ਆ, ਹਾਂ, ਬਹੁਤ ਮਸ਼ਹੂਰ ਹੋਈ ਧੂਰੀ ਫੈਕਟਰੀ ਆ ਵੀਰੇ, ਦਿਮਾਗ ਚੋਂ ਨਿਕਲੇ ਮੇਰੇ, ਧੂਰੀ ਫੈਕਟਰੀ ਆ ਉੱਥੇ, ਯਾਨੀ ਕਿ ਆਪਣੇ ਤਕਰੀਬਨ ਪੰਜਾਬ 'ਚ ਹੀ, ਦਿੱਲੀ ਨੂੰ ਵੀ ਉੱਥੋਂ ਜਾਂਦੇ ਆ ਬਦਾਮ, ਕੱਢੇ ਕਢਾਈ ਵੀ ਜਾਂਦੇ ਆ, ਦੂਜੇ ਵੀ ਜਾਂਦੇ ਆ, ਆਪਾਂ ਉੱਥੋਂ ਲੈ ਕੇ ਆਉਂਦੇ ਆ 2 ਸਾਲਾਂ, ਹਾਂ, ਕੱਢੇ ਕਢਾਈ ਵੀਰੇ, ਕੋਲੇ ਖੜ ਕੇ ਕਢਾ ਲੈਂਦੇ, ਹਾਂ ਵੀਰੇ ਕੋਲੇ ਖੜ ਕੇ ਕੱਢ ਦਿੰਦੇ ਆ ਉਹ, ਹਾਂ, ਉਹ ਕੱਢੇ ਹੀ ਹੁੰਦੇ, ਉਹ ਦੱਸ ਦਿੰਦੇ ਵੀ ਆ 1 ਦਿਨ ਆ 2 ਦਿਨ ਪੁਰਾਣੇ ਆ, ਹੈ ਨਾ, ਕਿਉਂਕਿ ਉਹਨਾਂ ਦਾ ਉਸ ਹਿਸਾਬ ਨਾਲ ਚੱਲਦਾ ਉੱਥੇ, ਅੱਡ ਰੇਟ ਆ ਵੀਰੇ। ਰੇਟ ਐਤਕੀ ਪਤਾ ਕਰਿਆ ਵੀਰੇ? ਇਸ ਵਾਰ ਨਹੀਂ ਪਤਾ ਕਰਿਆ, ਪਿਛਲੇ ਸਾਲ ਕੀ ਰੇਟ ਵੀਰੇ? ਤੈਨੂੰ ਸਿੱਧੀ ਗੱਲ ਦੱਸਾਂ, ਰੇਟ ਤਾਂ ਆਪਾਂ ਕਦੇ ਦੇਖ ਕੇ ਨਹੀਂ ਚੱਲੇ, ਕਿਉਂਕਿ ਆਪਣੇ ਬਦਾਮ ਆਉਂਦੇ ਆ ਬਈ 5-7 ਕਿਲੋ 'ਚ ਤਾਂ ਆਉਂਦੇ ਨਹੀਂ, ਆਪਣੇ ਤਾਂ ਗੱਟੇ ਆਉਣੇ ਆ, ਠੀਕ ਆ, ਉਹ ਸਾਨੂੰ ਤਕਰੀਬਨ ਗੱਟਾ ਜਿਹੜਾ ਉੱਤੋਂ ਗਿਰੀ ਦਾ ਲੈ ਕੇ ਆਉਂਦੇ ਆ, ਤਕਰੀਬਨ ਪਿਛਲੇ ਸਾਲ 14,700 ਦਾ ਪਿਆ ਸੀ, ਅਸੀਂ 40 ਕਿਲੋ ਲੈ ਕੇ ਆਉਂਦੇ ਸੀਗੇ, ਉਹਦੇ ਵਿੱਚ ਕੁਛ ਟੁੱਟ ਸੀ, ਕੁਛ ਹਫ਼ਤੇ ਬਦਾਮ ਸੀ ਵੀਰੇ, ਠੀਕ, ਹਾਂ, ਸਿਆਣੇ ਤਾਂ ਬਹੁਤ ਕਰੀ ਜਾਂਦੇ ਲੋਕਾਂ ਨੂੰ, ਹਾਂਜੀ ਹਾਂਜੀ, ਪਰ ਗਾਹਾਂ ਕਿਸਮਤ ਆ ਬੰਦਿਆਂ ਦੀ, ਜੇ ਕਿਸੇ ਨੂੰ ਤੁਲਸੀ ਦੇ ਬਦਾਮ ਨਵੇਂ ਮਿਲਦੇ ਆ ਕਿਸੇ ਪਾਸੇ, ਲਿਫਾਫਿਆਂ 'ਚ ਪੈਕ ਹੁੰਦੇ ਆ, ਅਫਗਾਨਿਸਤਾਨ ਵਾਲੇ ਆ ਉਹ, ਹਰੇ ਲਿਫਾਫੇ ਹੁੰਦੇ ਆ, ਤੁਲਸੀ ਦੇ ਬਦਾਮ ਸਭ ਤੋਂ ਬੈਸਟ ਹੈ। ਜਿੱਦੇ ਤੁਸੀਂ ਤੁਲਸੀ ਦੇ ਬਦਾਮ 5 ਕਬੂਤਰਾਂ ਨੂੰ ਤੁਲਸੀ ਪਾਉਣ ਲੱਗ ਜਾਓ, 5 ਨੂੰ ਦੂਜੇ ਪਾਉਣ ਲੱਗ ਜਾਓ, ਤੁਲਸੀ ਦੇ ਕਬੂਤਰ ਬਦਾਮਾਂ ਵਾਲੇ ਕਬੂਤਰਾਂ ਦਾ ਮੈਨੂੰ ਰਿਜ਼ਲਟ ਫੋਨ ਲਾ ਕੇ ਤੁਸੀਂ ਆਪ ਦੱਸੋਗੇ ਜੇ ਤੁਹਾਨੂੰ ਸਹੀ ਮਿਲਦੇ ਆ, ਜੇ ਸਹੀ ਨਹੀਂ ਮਿਲਦੇ ਤਾਂ ਕਹਿਣਾ ਕਿ ਉਹ ਬਦਾਮ, ਪਰ ਥੋੜ੍ਹੀ ਜਿਹੀ ਮਿਹਨਤ ਆ ਬਾਈ ਦੀ ਆਖਤ ਵੀ ਕੱਢਣੇ ਪੈਣਗੇ ਹੱਥ ਨਾਲ, ਪਰ ਬਦਾਮ ਦੱਸਣਗੇ ਉਹ। ਜਦੋਂ ਬਦਾਮ ਭਿਉਂਦੇ ਨਾ, ਜਦੋਂ ਤੁਸੀਂ ਕੱਢੋਗੇ ਤੁਹਾਨੂੰ ਛਿੱਲਣ ਦੀ ਲੋੜ ਨਹੀਂ, ਜਦੋਂ ਐਂ ਦੱਬੋਗੇ ਨਾ ਆਪਦੇ ਆਪ ਬਦਾਮ ਮੁੜਕ ਕੇ ਹੋ ਜਾਊਗਾ, ਯਾਨੀ ਕਿ ਤੇਲ ਆ ਜਿਹੜਾ ਉਹਦੇ 'ਚ ਇੰਨਾ ਫੁਲਕਾ ਆਪਦੇ ਆਪ ਛੱਡ ਦਿੰਦੇ ਆ ਉਹ। ਸਹੀ ਗੱਲ ਹੈ ਵੀਰੇ, ਅਤੇ ਬਦਾਮ ਦੀ ਮੇਨ ਨਿਸ਼ਾਨੀ ਵੀ ਹੈ ਜਿਹੜਾ ਤੁਹਾਨੂੰ ਜਿੰਨੇ ਸਖਤ ਆ, ਜਿੰਨਾ ਤੁਹਾਨੂੰ ਸਖਤਾਈ ਨਾਲ ਛਿੱਲਣਾ ਪੈ ਰਿਹਾ ਸਮਝ ਲਓ ਖਤਮ ਆ, ਉਹਦੇ 'ਚ ਤੇਲ ਹੈ ਨਹੀਂ, ਬਦਾਮ ਦੀ ਪਰਖ ਦੱਸ ਦੇਣਾ ਉਹਨੂੰ ਵੀ ਜਿੰਨਾ ਉਹਦਾ ਸਿਲਕ ਸਖਤ ਹੈ ਭਿਉਂਤੇ ਤੋਂ ਵੀ, ਸਮਝ ਲਓ ਉਹਦੇ ਵਿੱਚ ਤੇਲ ਖਤਮ ਹੋ ਗਿਆ, ਜਿਹਦਾ ਸਿਲਕ ਉੱਠਿਆ ਵਾ ਹੈ ਮਾੜੇ ਜਿੰਨਾ 'ਚ ਲਹਿ ਜਾਂਦਾ ਸਾਰੇ ਬਦਾਮ ਤੋਂ, ਸਮਝ ਲਓ ਬਦਾਮ ਸਹੀ ਨੇ। ਅਤੇ ਪਾਣੀ ਦੇਖ ਲਓ, ਪਾਣੀ ਦਾ ਰੰਗ ਸਹੀ ਹੋਵੇ ਅਤੇ ਉੱਤੇ ਮਾੜਾ ਮੋਟਾ ਤੇਲ ਜਿਹਾ ਫਿਰਦਾ ਤਾਂ ਉਹ ਪਾਣੀ ਵੀ ਸਹੀ ਹੈ, ਜੇ ਤੁਹਾਨੂੰ ਕੈਮੀਕਲ ਜਿਹਾ ਲੱਗਦਾ ਉੱਤੇ ਫਿਰਦਾ ਤਾਂ ਸਮਝ ਲਓ ਬਦਾਮਾਂ ਨੂੰ ਕੁਛ ਲੱਗਿਆ ਹੋਇਆ ਸੀ। ਅਤੇ ਭਰਾਵੋ, ਬਾਕੀ ਤੁਹਾਡੀ ਕਿਸਮਤ ਆ, ਹੈ ਨਾ, ਕਿਸਮਤ ਹੀ ਮੇਰੀ ਆ, ਕਿਸਮਤ ਕਿਸੇ ਦੀ ਧੋ ਨਹੀਂ ਸਕਦਾ, ਕਿਸੇ ਦੇ ਕਰਮਾਂ ਦਾ ਕੋਈ ਖੋਹ ਨਹੀਂ ਸਕਦਾ, ਕਿਸਮਤ ਕੋਈ ਧੋ ਨਹੀਂ ਸਕਦਾ, ਮਿਹਨਤ ਕਰੋ
ਤੇ ਜਿੱਤ ਹਾਰ ਤਾਂ ਤੁਹਾਨੂੰ ਪਤਾ 100 ਦਾ ਹੁੰਦਾ 100 ਦੇ ਵਿੱਚੋਂ ਗੁਰਦੀਪ ਬਾਈ ਤਾਂ ਨਹੀਂ ਦੋ ਤਿੰਨ ਨਹੀਂ ਜਿੱਤਣਾ ਹੁੰਦਾ 97 ਹਰ ਜਾਂਦੇ ਆ ਉਦੋਂ ਵੀ ਜਦੋਂ ਮਾੜੇ ਤਾਂ ਨਹੀਂ ਹੁੰਦੇ ਹਾਂ ਜਦੋਂ ਦੋ ਤਿੰਨਾਂ ਦੇ ਵਿੱਚ ਆਪਣਾ ਕਬੂਤਰ ਆ ਜਾਂਦਾ ਨਾ ਤਾਂ ਵਾਹਿਗੁਰੂ ਦਾ ਸ਼ੁਕਰਾਨਾ ਜ਼ਰੂਰ ਕਰੋ ਸ਼ੁਕਰਾਨਾ ਕਰੋ ਵੀ ਪਰਮਾਤਮਾ ਨੇ ਆਪਾਂ ਨੂੰ ਇੱਜ਼ਤ ਬਖਸ਼ੀ ਆਪਣੀ ਮਿਹਨਤ ਦਾ ਮੁੱਲ ਪਿਆ ਨਾ ਕਿ ਲਲਕਾਰੇ ਮਾਰੋ ਜਾਂ ਕਿਸੇ ਨੂੰ ਨੀਵਾਂ ਦਿਖਾਵੋ ਬਾਈ ਤੇ ਬਾਈ ਜੀ ਇੱਕ ਆਪਾਂ ਹੋਰ ਗੱਲ ਕਰਦੇ ਹਾਂ ਹਾਂਜੀ ਵੀ ਹੁਣ ਮੰਨ ਕੇ ਚੱਲੋ ਵੀ ਰੰਗ ਲਾਉਣ ਦਾ ਟਾਈਮ ਆਉਣਾ ਹਾਂਜੀ ਤੁਸੀਂ ਕਿਹੜਾ ਰੰਗ ਕਬੂਤਰਾਂ ਦੇ ਵਰਤਦੇ ਹੋ ਵੀਰੇ ਜਿਹੜਾ ਮੈਂ ਰੰਗ ਵਰਤਦਾ ਮੈਂ ਜ਼ਿਆਦਾਤਰ ਮਾਰਕ ਰਿੰਕ ਵਰਤਦਾ ਕਿਵੇਂ ਮਾਰਕ ਰਿੰਕ ਇੱਕ ਡੱਬੀ ਦੇ ਵਿੱਚ ਮਿਲਦੀ ਆ ਠੀਕ ਹੈ ਠੀਕ ਆ ਉਹਦੇ ਵਿੱਚ ਵੀ ਆਪਾਂ ਮਿਲਾ ਕੇ ਜਾਂ ਥਿਨਰ ਲਾ ਲਾ ਕੁਛ ਨਾ ਉਹ ਲਾ ਕੇ ਪਹਿਲਾਂ ਮੈਂ ਜਿਵੇਂ ਆਪਣੇ ਖੰਭ ਸੈੱਟ ਦਿੰਦਾ ਜਾਨਵਰ ਠੀਕ ਹੈ ਠੀਕ ਆ ਕੱਦੇ ਖੰਭ ਤੇ ਦੂਜੇ ਉਹ ਲਾ ਕੇ ਹਾਂ ਦੇ ਲਾ ਕੇ ਦੇਖਦੇ ਆ ਫਿਰ ਆਪਦੇ ਵੀ ਲਾ ਕੇ ਦੇਖਦੇ ਆ ਆਪਦੇ ਉੱਤੇ ਠੀਕ ਹੈ ਵੀ ਆਪ ਨੂੰ ਕੋਈ ਜਲਣ ਤਾਂ ਨਹੀਂ ਜਾਂ ਕੋਈ ਇਦਾਂ ਤਾਂ ਨਹੀਂਗਾ ਤੇ ਮੈਂ ਜ਼ਿਆਦਾਤਰ ਹਾਂ ਜ਼ਿਆਦਾਤਰ ਥਿਨਰ 'ਚ ਹੀ ਲਾਇਆ ਵੀਰੇ ਆਪਾਂ ਹਾਂ ਤੇ ਮੈਂ ਇੱਕ ਖੰਭ ਤੇ ਲਾ ਕੇ ਦੇ ਲੈ ਵੀ ਖੰਭ ਖੁੰਭ ਤਾਂ ਨਹੀਂ ਝੜਦਾ ਜਾਂ ਕੋਈ ਹੋਰ ਬਈ ਜਾਈ ਮੜਾ ਜਾ ਇੱਕ ਮੇਰਾ ਸਿਸਟਮ ਹੋਰ ਆ ਵੀਰੇ ਜਿਹੜਾ ਮੈਂ ਰੰਗ ਲਾਉਣਾ ਵਾ ਕੋਈ ਵੀ ਮੈਂ ਐਂ ਦੇਖਦਾ ਉਹਨਾਂ ਬਈ ਯਾਰ ਕਬੂਤਰ ਦੇ ਚਮੜੀ ਤੇ ਨਾ ਜ਼ਿਆਦਾ ਹੋਵੇ ਉਹਦਾ ਸਾਈਡ ਇਫੈਕਟ ਹੈ ਫਿਰ ਚਮੜੀ ਦੇ ਉੱਤੇ ਵੀਰੇ ਕਿਉਂਕਿ ਕੈਮੀਕਲ ਆ ਕੋਈ ਵੀ ਤਰ੍ਹਾਂ ਦਾ ਰੰਗ ਆਪਾਂ ਜਿਹੜੀ ਵੀ ਚੀਜ਼ ਆਪਾਂ ਵਰਤਦੇ ਹਾਂ ਤਕਰੀਬਨ ਕੈਮੀਕਲ ਆ ਜਿੱਦਾਂ ਆਪਾਂ ਨੂੰ ਐਲਰਜੀ ਹੋ ਜਾਂਦੀ ਆ ਕਿਸੇ ਦੀ ਚਮੜੀ ਕਿੱਦਾਂ ਦੀ ਆ ਕਿਸੇ ਦੀ ਕਿੱਦਾਂ ਦੀ ਆ ਇਹ ਜਾਨਵਰ ਨੇ ਆਪਾਂ ਨੂੰ ਬੋਲ ਕੇ ਨਹੀਂ ਦੱਸਣਾ ਵੀਰੇ ਜੇ ਹੁਣ ਮੰਨ ਲਾ ਵੀ ਆਪਣੇ ਤਿੰਨ ਦਿਨ ਚਾਰ ਦਿਨ ਬਾਜੀ 'ਚ ਰਹਿ ਗਏ ਆਪਾਂ ਜਿੱਥੇ ਆਪਣਾ ਰੰਗ ਲੱਗਿਆ ਆਪਾਂ ਕਈ ਵਾਰੀ ਕਹਿੰਦੇ ਨਹੀਂ ਯਾਰ ਵਧਾ ਦੇ ਥੋੜ੍ਹਾ ਜਿਹਾ ਮਾਸ 'ਤੇ ਚਲਿਆ ਗਿਆ ਹੁਣ ਉਹ ਜਦੋਂ ਮਾਸ 'ਤੇ ਰੰਗ ਚਲਿਆ ਗਿਆ ਕੁਛ ਨਾ ਵੱਢਿਆ ਵੀ ਜਾ ਸਕਦਾ ਕੁਛ ਵੀ ਹੋ ਸਕਦਾ ਵੀਰੇ ਉਹਦੇ ਵਿੱਚ ਜਦੋਂ ਕਬੂਤਰ ਨੂੰ ਤਕਲੀਫ ਹੋਈ ਤਾਂ ਕਬੂਤਰ ਨੇ ਆਪਣਾ 100% ਨਹੀਂ ਦੇਣਾ ਜਿਵੇਂ ਆਪਣੀਆਂ ਬਿਆਈਆਂ ਪਾੜ ਜਾਂਦੀਆਂ ਹਾਂ ਉਹ ਆਪਾਂ ਨੂੰ ਦੀਨੀਆਂ ਨਹੀਂ ਉਹਦੀਆਂ ਬਿਆਈਆਂ ਪਾੜ ਜਾਂਦੀਆਂ ਕਈ ਵਾਰੀ ਕਬੂਤਰ ਉੜਦਾਉਣੇ ਆ ਜਦੋਂ ਉਹ ਤਕਲੀਫ ਮੰਦਾ ਜ਼ੋਰ ਲੱਗਦਾ ਫਿਰ ਬਹਿ ਜਾਂਦਾ ਹਾਂ ਉਹ 100% ਨਹੀਂ ਦਿੰਦਾ ਯਾਰ ਬਾਜੀ ਤੇ ਆਪਦਾ ਜੇ ਆਪਾਂ ਨੇੜੇ ਜਾ ਕੇ ਵਿਆਹ ਕਰ ਲਾਈਏ ਬਾਈ ਕਿਤੇ ਨਹੀਂ ਵੀਰੇ ਮੈਂ ਕਲਪ ਕਿਉਂਕਿ ਵੀਰੇ ਮੇਰਾ ਸਿਸਟਮ ਪਤਾ ਕੀ ਆ ਮੇਰਾ ਸਿਸਟਮ ਆ ਕਿਸੇ ਹੋਰ ਤੇ ਡਿਪੈਂਡ ਠੀਕ ਆ ਕਿ ਨਹੀਂ ਕਿਉਂਕਿ ਮੈਂ ਆਪਣੇ ਇੱਥੇ ਪਰਿਵਾਰ ਆ ਪਿੰਡ ਦੇ ਵਿੱਚ ਜਿਹੜੇ ਯਾਰ ਮਿੱਤਰ ਉਹਨਾਂ ਹਾਂ ਤਾਰੀ ਤੇ ਗੋਰਾ ਤੀਜਾ ਸਾਲ ਆ ਬਾਈ ਚੌਥਾ ਮੁੰਡਾ ਹੈਗਾ ਵੀ ਮੈਂ ਇਹਦੇ ਕੋਲੇ ਲਾਏ ਆਪਾਂ 2 ਸਾਲ ਹੋ ਗਏ ਬਾਈ ਫੁੱਲ ਬੰਦਿਆਂ ਨੇ ਮਿਹਨਤ ਕੀਤੀ ਆ ਫੁੱਲ ਫੁੱਲ ਇਮਾਨਦਾਰੀ ਆ ਬਾਈ ਆਪਾਂ ਵੀ ਕਦੇ ਉਹਨਾਂ ਦਾ ਹੱਥ ਜਿਹੜਾ ਹੱਕ ਆ ਉਹ ਰੱਖਿਆ ਨਹੀਂ ਅੱਜ ਤੱਕ ਭਰਾਵਾਂ ਵਾਲੀ ਆ ਭਰਾਵਾਂ ਤੋਂ ਵੱਧ ਕੇ ਆ ਵੀਰੇ ਹਾਂ ਕਿਉਂਕਿ ਜਿਹੜੇ ਥੋੜਾ ਸ਼ੌਂਕ ਕਰਾਈ ਜਾਂਦੇ ਆ ਬਾਈ ਸ਼ੌਂਕ ਕਰਾਈ ਜਾਂਦੇ ਨਹੀਂ ਵੀਰੇ ਜਿਵੇਂ ਮੇਰੇ ਆ 2 ਭਰਾ ਬਾਹਰ ਚਲੇ ਗਏ ਸੀਗੇ ਮੇਰਾ ਸ਼ੌਂਕ ਉੱਥੇ ਹੀ ਰਹਿ ਗਿਆ ਸੀ ਖਤਮ ਹੋ ਗਿਆ ਸੀ ਮੈਂ 2 ਸਾਲ ਘਰੇ ਬੈਠਾ ਰਿਹਾ ਬਾਈ ਉਹਨਾਂ ਨੂੰ ਬਾਈ ਬਹੁਤ ਵੱਡਾ ਪੁੰਨ ਲੱਗੂ ਉਹਨਾਂ ਨੂੰ ਪੁੰਨ ਆ ਉਹ ਚੀਜ਼ ਦਾ ਇਸ ਟਾਈਮ ਤੂੰ ਦੇਖ ਲਈ ਹਾਂ ਉਹ ਬੰਦਿਆਂ ਨੂੰ ਪੁੰਨ ਲੱਗੂ ਪੁੰਨ ਐਂ ਲੱਗੂ ਕਿਸੇ ਬੰਦੇ ਦੀ ਦਿਲ ਦੀ ਸੀਸ ਲੈਣੀ ਆ ਬਹੁਤ ਵੱਡੀ ਹੁੰਦੀ ਆ ਹੁਣ ਮੰਨ ਕੇ ਚੱਲ ਮੈਂ ਵੀਡੀਓ ਬਣਾਉਣਾ ਹਾਂਜੀ ਜਿਹੜੇ ਹੁਣ ਜਿਹੜੇ ਤਾਂ ਜਾਣਦੇ ਆ ਉਹਨਾਂ ਦੇ ਭਾਜੀ ਤਾਂ ਇਹ ਫੁੱਦੂ ਕੰਮ ਹੀ ਆ ਵੀ ਯਾਰ ਉਹੀ ਪਤਾ ਨਹੀਂ ਭਕਾਈ ਮਾਰਦਾ ਜਿਹਨੂੰ ਇਹ ਕਬੂਤਰਬਾਜੀ ਬਾਰੇ ਜਾਂ ਖੇਡ ਬਾਰੇ ਜਾਂ ਕਿਸੇ ਬਾਰੇ ਨੌਲੇਜ ਨਹੀਂ ਉਹਨਾਂ ਦੇ ਭਾਜੀ ਤਾਂ ਰੱਬ ਹੁੰਦਾ ਅਗਲਾ ਕਹਿੰਦਾ ਯਾਰ ਪਰਮਾਤਮਾ ਨੂੰ ਸੁੱਖ ਰੱਖੇ ਹਨਾ ਇੰਨਾ ਉਹ ਕਰਦਾ ਕਿਉਂਕਿ ਉਹਨੂੰ ਬਾਈ ਸੀਸ ਨਿਕ ਜਿਹੜੀ ਕਹਿੰਦੇ ਹੁੰਦੇ ਜਿੱਥੇ ਦਵਾ ਕੰਮ ਕਰਦੀ ਨਾ ਉਸ ਦਵਾਈ ਨਹੀਂ ਕੰਮ ਕਰਦੀ ਦਵਾ ਬਹੁਤ ਵੱਡੀ ਚੀਜ਼ ਆ ਹਰੇਕ ਲਈ ਆਪਾਂ ਦਾ ਕਹਿੰਦੇ ਮੰਗਿਆ ਕਰੋ ਅਕਸਰੀ ਅਕਸਰੀ ਕਬੂਤਰਬਾਜੀ ਦੇਖਦਾ ਵੀਰੇ ਅਕਸਰੀ ਕਬੂਤਰਬਾਜੀ ਚ ਬਈ ਯਾਰ ਬੰਦੇ ਨਾਲ ਰਹਿੰਦੇ ਬੇਈਮਾਨ ਹੋ ਜਾਂਦੇ ਆ ਮੈਂ ਇੱਕ ਗੱਲ ਕਹਿਣਾ ਵੀ ਜੇ ਉਦਾਹਰਨ ਲੈਣੀ ਆ ਨਾ ਉਹ ਪਰਿਵਾਰ ਤੋਂ ਲਵੋ 2 ਭਾਈਆਂ ਤੋਂ ਲਵੋ ਤਾਰੀ ਤੇ ਗੋਰੇ ਤੋਂ ਬਾਈ 2 ਸਾਲ ਹੋ ਗਏ ਹੁਣ ਜਿਹੜਾ ਮੇਰਾ 4-4 ਜਿੱਤੇ ਆ ਵੀ ਆ ਉਹ ਵੀ ਮੈਂ ਅਗਲੇ ਸਾਲ ਕੱਢ ਲੈਣਾ ਕੋਈ 2 ਜਿੱਤੇ ਆ ਠੀਕ ਆ ਜੇ ਉਹ ਘਰੋਂ ਛੱਡ ਕੇ ਤਾਂ ਮੈਨੂੰ ਐਂ ਕਹਿ ਦੇਣਾ ਬਾਈ ਲਗੜ ਲੈ ਗਈ ਜਾਂ ਤੁਰ ਗਿਆ ਕਈ ਵਾਰੀ ਮੈਂ ਨਹੀਂ ਉਹਨਾਂ ਦੇ ਘਰੇ ਜਾਣਾ ਠੀਕ ਆ ਜੋ ਕੁਛ ਮਰਜ਼ੀ ਕਰੀ ਜਾਣ ਭਾਈ ਉਹ ਬੰਦਿਆਂ ਦੀ ਪਿੱਠ ਸੁਣਦੀ ਆ ਬਾਈ ਯਕੀਨ ਮੰਨੀ ਮੈਨੂੰ ਜਿੰਨਾ ਮੈਨੂੰ ਆ ਸਕੇ ਭਰਾਵਾਂ ਤੇ ਆਪਦਾ ਵਿਸ਼ਵਾਸ ਆ ਉਹਨਾਂ ਉਹ 2 ਭਾਈਆਂ ਦੇ ਵਿਸ਼ਵਾਸ ਆ ਆਪਾਂ ਨੂੰ ਜਿਨ੍ਹਾਂ ਨੇ ਮੇਰਾ ਸ਼ੌਂਕ ਅੱਗੇ ਵਧਾਇਆ ਵਧੀਆ ਗੱਲ ਆ ਹਾਂਜੀ ਹਾਂਜੀ ਤੇ ਇੱਕ ਆਪਾਂ ਹੋਰ ਗੱਲ ਕਰਦੇ ਆ ਬਾਈ ਹਾਂਜੀ ਜਿਵੇਂ ਮੰਨ ਕੇ ਚੱਲੋ ਵੀ ਕਬੂਤਰ ਦੇ ਹੁਣ ਬਾਜ਼ੀਆਂ ਹੁੰਦੀਆਂ ਹਾਂਜੀ ਹਨਾ ਕਬੂਤਰ ਆਪਣਾ ਘਰੇ ਉੱਡ ਕੇ ਆਉਂਦਾ ਹਾਂਜੀ ਆਪਾਂ ਉਹਨੂੰ ਪਾਣੀ ਰੱਖਤਾ ਫਿਰ ਪੀ ਲਿਆ ਪਾਣੀ ਰੱਖਤਾ ਫਿਰ ਪਾਣੀ ਨੂੰ ਹੀ ਪੀ ਜਾਂਦਾ ਤੇ ਬਾਈ ਉਹਦੀ ਸੈਟਿੰਗ ਫਿਰ ਆਪਾਂ ਕਿਵੇਂ ਕਰੀਏ ਵੀਰੇ ਇਹਦੇ ਵਿੱਚ ਸਿਸਟਮ ਤੁਹਾਨੂੰ ਦੇਖਦਾ ਜਦੋਂ ਆਪਾਂ ਬਦਾਮ ਪਾਉਣੇ ਆ ਨਾ ਵੀ ਮੰਨ ਲਾ ਪਾਣੀ ਖਿੱਚ ਗਿਆ ਜਦੋਂ ਆਪਾਂ ਬਦਾਮ ਪਾਉਣੇ ਆ ਤਾਂ ਕਬੂਤਰ ਕੰਨੀ ਨਿਗਾਹ ਰੱਖੋ ਵੀ ਉਹ ਜਦੋਂ ਬਦਾਮ ਆਪਾਂ ਜਾਲ 'ਚ ਧਰਤੇ ਤਾਂ ਉਹ ਕੁੰਡੇ ਕੰਨੀ ਜਾਂਦਾ ਕਿ ਬਦਾਮਾਂ ਕੰਨੀ ਜਾਂਦਾ ਠੀਕ ਆ ਜੇ ਉਹ ਆਪਣਾ ਕਬੂਤਰ ਪਾਣੀ ਵਾਲੇ ਕੁੰਡੇ ਦੀ ਝਾਕ ਕਰਦਾ ਬਦਾਮਾਂ ਕੰਨੀ ਨਹੀਂ ਜਾਂਦਾ ਕਿਉਂਕਿ ਉਸ ਟਾਈਮ ਉਹਨੂੰ ਭੁੱਖ ਵਾਲਾ ਸਿਸਟਮ ਹੁੰਦਾ ਜਿਹੜੇ ਸਹੀ ਕਬੂਤਰਾਂ ਅੰਦਰੋਂ ਜੇ ਉਹ ਕੁੰਡੇ ਕੰਨੀ ਜਾਂਦਾ ਤਾਂ ਦੇਖੋ ਵੀ ਇਹਦੇ ਲਿਵਰ 'ਚ ਪ੍ਰੋਬਲਮ ਆ ਇਹਨੂੰ ਪਿਆਸ ਜ਼ਿਆਦਾ ਲੱਗ ਰਹੀ ਆ ਕੁਝ ਨਾ ਕੁਝ ਤਾਲ ਆ ਗਿਆ ਉਹਨੂੰ ਹਾਂ ਤਾਲ ਆ ਗਿਆ ਲਾ ਲਓ ਹਨਾ ਵੀ ਕੁਝ ਨਾ ਕੁਝ ਇਹਦੇ ਅੰਦਰ ਗਲਤ ਆ ਤਾਂ ਉਹਨੂੰ ਠੀਕ ਕਰਨ ਦੀ ਕੋਸ਼ਿਸ਼ ਕਰੋ ਕੀ ਕਰਨਾ ਚਾਹੀਦਾ ਬਾਈ ਉਹਦਾ ਵੀਰੇ ਜਿਹੜਾ ਅਸਲ ਆ ਜਿਹੜਾ ਮੈਂ ਕਹਿੰਦਾ ਪਹਿਲੀ ਗੱਲ ਤਾਂ ਦੇਸੀ ਨੁਸਖੇ ਆ ਨਾ ਠੀਕ ਆ ਦੇਸੀ ਨੁਸਖੇ ਜਿਵੇਂ ਆਪਾਂ ਕਹਿੰਦੇ ਠੰਡੀਆਂ ਚੀਜ਼ਾਂ ਅਰਕ ਵਗੈਰਾ ਜਿਹੜਾ ਮੈਂ ਯੂਜ਼ ਕਰਦਾ ਅਸਲ ਵਿੱਚ ਮੈਂ ਪਾਣੀ ਦੇ ਵਿੱਚ ਅਰਕ ਪਾਉਣਾ ਬਾਈ ਕਿਉਂਕਿ ਆਪਾਂ ਹੁਣ ਬੈਠੇ ਆ
ਕੁੰਡਿਆਂ ਦੇ ਵਿੱਚ ਵੀਰੇ, ਕਿਉਂਕਿ ਅਕਸਰ ਹੀ ਕਈ ਵਾਰੀ ਭਰਾ ਗਲਤ ਅੰਦਾਜ਼ਾ ਲਾ ਲੈਂਦੇ ਹਨ ਵੀ ਉਦੋਂ ਬਾਅਦ 'ਚ ਜਦੋਂ ਉੱਤਰ ਕੇ ਆਉਂਦਾ ਜਾਂ ਉੱਤਰ ਪੋਟ ਸਹੀ ਕਮੇਰਾ, ਆਪਾਂ ਨੂੰ ਪਤਾ ਵੀ ਜਦੋਂ ਆਪਾਂ ਰੋਟੀ ਖਾ ਕੇ ਆਖਦੇ ਹਾਂ ਅਕਸਰ ਚੰਗੇ ਢਾਬੇ 'ਤੇ ਜਾਂ ਚੰਗੇ ਘਰਾਂ ਦੇ ਵਿੱਚ ਸੌਂਫ ਮੰਗਦੇ ਹਾਂ। ਆਏ ਹਾਏ ਬਾਈ ਨੇ ਸਿਰਾ ਲਾਤਾ ਯਾਰ ਆਹ ਗੱਲ, ਠੀਕ ਹੈ ਕਿ ਨਹੀਂ, ਨਹੀਂ ਦੱਸੀ। ਹਾਂ, ਉਹ ਆਪਾਂ ਸੌਂਫ ਮੰਗਦੇ ਹਾਂ, ਠੀਕ ਹੈ ਕਿ ਨਹੀਂ। ਜਦੋਂ ਆਪਾਂ ਉਹ ਸੌਂਫ ਮੰਗਦੇ ਹਾਂ, ਮੈਂ ਜ਼ਿਆਦਾਤਰ ਪਹਿਲੀ ਗੱਲ ਤਾਂ ਜੇ ਕੋਈ ਬੰਦਾ ਨਹੀਂ ਲਿਆ ਸਕਦਾ ਸੌਂਫ ਦਾ ਅਰਕ ਤਾਂ ਉਹ ਸੌਂਫ ਘਰੇ ਲਿਆ ਕੇ ਰੱਖ ਲਓ, ਉਹਨੂੰ ਭਿਉਂ ਕੇ ਉਹਦਾ ਪਾਣੀ ਪਾ ਦਿਆ ਕਰੋ ਕੁੰਡਿਆਂ ਦੇ ਵਿੱਚ, ਜਾਂ ਪੋਤਲੀ ਬੰਨ੍ਹ ਲਓ ਸੌਂਫ ਦੀ, ਹੈ ਨਾ, ਉਹ ਕੁੰਡੇ ਦੇ ਵਿੱਚ ਸੁੱਟਤੀ, ਉਹ 5-7 ਘੰਟੇ ਬਾਅਦ ਉਹਦਾ ਅਸਰ ਕੁੰਡੇ ਦੇ ਵਿੱਚ ਹੋ ਜਾਂਦਾ ਵੀਰੇ, ਤੇ ਉਹਦੇ ਨਾਲ ਕਬੂਤਰ ਸੈੱਟ ਹੋ ਜਾਂਦਾ। ਕਿੰਨਾ ਪਾਉਣਾ ਬਾਈ ਪਾਣੀ ਦੇ ਵਿੱਚ ਕੁੰਡੇ 'ਚ? ਉਹਦਾ ਰੇਂਜ ਵੀ ਪਾ ਸਕਦੇ ਆਪਾਂ ਕੁੰਡਿਆਂ ਦੇ ਵਿੱਚ? ਅਕਸਰ ਹੀ ਪਾਉਣੀ, ਅਕਸਰ ਹੀ ਮੈਂ ਵੱਡੇ ਕਬੂਤਰਾਂ ਨੂੰ ਵੀ ਪਾਉਣਾ ਵੀਰੇ, ਠੀਕ ਹੈ, ਗਰਮੀ 'ਚ? ਹਾਂ, ਗਰਮੀ 'ਚ ਸੌਂਫ ਤੇ ਗੁਲਾਬ ਦਾ ਅਰਕ ਮੈਂ ਤਕਰੀਬਨ ਪਾ ਲਾ। ਗੁਲਾਬ ਦਾ ਵੀ ਪਾਉਣਾ? ਹਾਂ ਵੀਰੇ, ਮੈਂ ਗੁਲਾਬ ਦਾ। ਕਿੰਨਾ ਕਿੰਨਾ ਪਾਉਣਾ ਬਾਈ ਇਹ? ਮੈਂ ਵੀਰੇ ਜਿਹੜਾ ਸੌਂਫ ਦਾ ਅਰਕ ਕੁੰਡੇ ਦੇ ਹਿਸਾਬ ਨਾਲ ਆ ਵੀ ਆਪਣਾ 2 ਲੀਟਰ ਦਾ ਢਾਈ ਲੀਟਰ 'ਚ ਮੰਨ ਜੇ 2 ਲੀਟਰ ਦਾ ਤਾਂ ਮੈਂ 2 ਢੱਕਣ ਪਾ ਦਿੰਦਾ ਸੌਂਫ ਦੇ ਅਰਕ ਦੇ। ਸੌਂਫ ਦੇ 2 ਢੱਕਣ ਹੀ ਗੁਲਾਬ ਦੇ? ਹਾਂ ਉਹਦੇ, ਕਿਉਂਕਿ ਇਹਨਾਂ ਚੀਜ਼ਾਂ ਦਾ ਵੀਰੇ ਸਾਈਡ ਇਫੈਕਟ ਨਹੀਂ ਕੋਈ। ਇੱਕ ਗੱਲ ਹੋਰ ਆ, ਹਾਂ ਇੱਕ ਗੱਲ ਹੋਰ, ਜਿਹੜੇ ਨਵੇਂ ਕਬੂਤਰਬਾਜ਼ ਵੀਰ ਆ, ਕਈ ਵਾਰੀ ਬੰਦਾ ਟਿੱਚਰ ਮਖੌਲ ਕਰਦਾ, ਕੁਝ ਕਿਸੇ ਨੂੰ ਗਲਤ ਵੀ ਦੱਸ ਦਿੰਦਾ, ਗਾਈਡ ਕਰ ਦਿੰਦਾ, ਤਾਂ ਹੁਣ ਸਾਰਿਆਂ ਕੋਲ ਵੀਰੇ ਨੈੱਟ ਚੱਲਦਾ, ਕਿਤਾਬਾਂ, ਕਿਸੇ ਚੀਜ਼ ਦਾ ਵੀ ਪਤਾ ਕਰ ਲਈ ਨਾ ਕਬੂਤਰਾਂ ਨੂੰ ਪਾਉਣ ਤੋਂ ਪਹਿਲਾਂ, ਸਰਚ ਕਰਕੇ ਪੜੋ, ਪੜ੍ਹ ਕੇ ਨੂੰ ਪੜਾ ਲਓ ਆਈਲੈਟਸ, ਹਾਂ ਹਰੇਕ ਦੇ ਆਈਲੈਟਸ ਉਹਨੂੰ ਪੜਾਵੋ ਕਿ ਇਹ ਚੀਜ਼ ਦੇ ਕਿੰਨੇ ਨੁਕਸਾਨ ਆ, ਕਿੰਨੇ ਫਾਇਦੇ ਆ। ਜੇ ਉਹ ਚੀਜ਼ ਦੇ ਨੁਕਸਾਨ ਵੱਧਦਾ, ਕਿਡਨੀ 'ਤੇ, ਹਾਰਟ 'ਤੇ, ਲਿਵਰ 'ਤੇ ਨੁਕਸਾਨ ਕਰਦੀ ਆ ਵਧੇਰੇ ਮਾਤਰਾ 'ਚ, ਤਾਂ ਵੀਰੇ ਕੋਈ ਚਾਹੇ ਮੈਡੀਸਨ ਆ ਚਾਹੇ ਕੋਈ ਦੇਸੀ ਆ, ਪਹਿਲੀ ਗੱਲ ਤਾਂ ਦੇਸੀ ਦਾ ਸਾਈਡ ਇਫੈਕਟ ਹੈ ਨਹੀਂ ਛੇਤੀ, ਉਹ ਨਾ ਪਾਵੋ ਵੀਰੇ। ਹਾਂ, ਕਿਉਂਕਿ ਦਿਮਾਗ ਤਾਂ ਹਰ ਇੱਕ ਨੂੰ ਰੱਬ ਨੇ ਦਿੱਤਾ ਹੋਇਆ ਬਾਈ, ਇਹ ਵਰਤਿਆ ਕਰੋ ਹਰ ਇੱਕ ਬੰਦਾ। ਸਹੀ ਗੱਲ ਆ ਬਾਈ, ਆਪਾਂ ਇਸੇ ਕਰਕੇ ਹੁਣ ਮੈਨੂੰ ਅਗਲਾ ਕਹਿੰਦਾ ਇੰਟਰਵਿਊ ਟਿਕਿਆ ਬੈਠਾ, ਮੈਂ ਟਿਕਿਆ ਕਿਸੇ ਗੱਲ ਨੂੰ ਹੁੰਦਾ ਵੀ ਜਦੋਂ ਕੱਢਾਂਗੇ ਸਭ ਵਧੀਆ ਹੀ ਬਣਾਵਾਂਗੇ ਆਪਾਂ ਗੱਲ, ਹੈ ਨਾ, ਅੱਜ ਬਾਈ ਕੋਲ ਆਏ ਹਾਂ ਅਤੇ ਕਿੰਨਾ ਕੁਛ ਸਿੱਖਣ ਨੂੰ ਮਿਲਿਆ। ਸਬਰ ਨਾਲ ਜਿਵੇਂ ਕਹਿੰਦੇ ਆ, ਸਬਰ ਸਿਰਕ ਦਾ ਫਲ ਆ, ਮਿਲਦਾ ਤਾਂ ਲੇਟ ਆ ਪਰ ਹੁੰਦਾ ਬਹੁਤ ਮਿੱਠਾ। ਜਿਹੜੀਆਂ ਗੱਲਾਂ ਅੱਜ ਸਿੱਖਣ ਨੂੰ ਮਿਲ ਗਈਆਂ, ਮੈਂ ਕਹਿੰਦਾ ਮੂਹਰੇ ਬਾਜ਼ੀਆਂ ਚੱਲਣੀਆਂ, ਮੌਕੇ ਦੇ ਤਾ 'ਤੇ ਆਇਆ ਵਾ ਕੰਮ, ਜਿਵੇਂ ਹੈ ਨਾ ਲੋਹੇ 'ਤੇ ਗਰਮ ਲੋਹੇ 'ਤੇ ਥੋੜ੍ਹਾ ਵੱਜ ਗਿਆ ਅਤੇ ਆਪਣੇ ਕੰਮ ਆਉਣਗੇ। ਹੁਣ ਇੰਟਰਵਿਊ ਮੈਂ ਤਾਂ ਹੀ ਥੋੜ੍ਹੀਆਂ ਜਿਹੀਆਂ ਲੇਟ ਜੇ ਕਰਨ ਲੱਗਿਆ ਵੀ ਕਿਉਂਕਿ ਪੁਰਾਣੀਆਂ ਨੂੰ ਨਾ ਬੰਦਾ ਭੁੱਲ ਜਾਂਦਾ, ਇੰਟਰਵਿਊਆਂ 'ਤੇ ਬਹੁਤ ਕੁਛ ਮਿਲਦਾ ਸਿੱਖਣ ਨੂੰ, ਪਰ ਜਿਹੜੀਆਂ ਹੁਣ ਆਉਂਦੀਆਂ ਉਹ ਨਵੀਆਂ ਵੀ ਆਉਣਗੀਆਂ, ਨਵੀਆਂ ਗੱਲਾਂ ਵੀ ਸਿੱਖਣ ਨੂੰ ਮਿਲਣਗੀਆਂ। ਸਹੀ ਗੱਲ, ਕਿਉਂਕਿ ਹੁਣ ਬਾਜ਼ੀਆਂ ਵਾਲੇ ਹੁਣ ਮੌਕੇ 'ਤੇ ਅਗਲੇ ਨੇ ਫੀਡ ਕਰ ਲੈਣੀ ਆ ਦਿਮਾਗ ਦੇ ਵਿੱਚ, ਪਰ ਫੀਡ ਬਾਈ ਦੀ ਆਖ 'ਚ ਤਜਰਬਾ ਕਰਿਓ, ਪੜ੍ਹਿਓ, ਫਿਰ ਪਾਇਓ, ਫਿਰ ਗੱਲ ਕਰਿਓ ਨਾ, ਵੀ ਉਵੇਂ ਨਾ ਦੱਬੀ ਤੁਰੇ ਜਾਓ ਕਿਤੇ ਵੀ ਆਹ ਗੱਲ ਦਾ ਪਤਾ ਲੱਗ ਗਿਆ, ਉਹ ਵੀ ਮਾੜੀ ਹੁੰਦੀ ਹੈ ਤਾਂ ਨਹੀਂ ਬਾਈ? ਨਹੀਂ ਨਹੀਂ ਸਹੀ ਗੱਲ, ਜਿਹੜਾ ਲੋੜ ਤੋਂ ਵੱਧ ਤਾਂ ਤਾਕ ਸਰੀਰ ਨੂੰ ਤਾਕਤ ਵੀ ਮਾੜੀ ਹੈ, ਜੇ ਆਪਾਂ ਖੁਰਾਕ ਵੀ ਖਾਵਾਂਗੇ ਲੋੜੋਂ ਵੱਧ ਖੋਆ ਖਾਵਾਂਗੇ ਉਹ ਵੀ ਮਾੜਾ, ਲੋੜੋਂ ਵੱਧ ਆਪਾਂ ਪਾਣੀ ਪੀਵਾਂਗੇ ਉਹ ਵੀ ਮਾੜਾ, ਲੋੜੋਂ ਵੱਧ ਰੋਟੀ ਖਾਵਾਂਗੇ ਉਹ ਵੀ ਮਾੜੀ ਹੈ, ਸਾਰਾ ਲੋੜ ਮੁਤਾਬਕ ਜਿੰਨੀ ਕੁ ਚੀਜ਼ ਦੀ ਲੋੜ ਆ ਉਨੀ ਕੁ ਚਾਹੀਦੀ। ਆਹ ਗੱਲ ਬਾਈ ਨੇ ਬਹੁਤ ਸਿਰਾ ਲਾਤਾ, ਮੈਨੂੰ ਵੀ ਅੱਜ ਆਹ ਸਿੱਖਣ ਨੂੰ ਮਿਲਿਆ ਵੀ ਮੈਂ ਗੱਪ ਮਾਰੀ ਜਾਵਾਂ, ਮੈਨੂੰ ਇਹਦਾ ਪਤਾ ਸੀ, ਮੈਨੂੰ ਆਹ 2 ਚੀਜ਼ਾਂ ਦਾ ਨਹੀਂ ਪਤਾ ਸੀ, ਗੁਲਾਬ ਜਲ ਦਾ ਅਤੇ ਸੌਂਫ ਦਾ, ਵੀ ਇਹ ਵਧੀਆ ਆਪ ਵਰਤਦੇ ਆ ਪਰ ਕਬੂਤਰਾਂ ਦਾ ਨਹੀਂ ਪਤਾ ਵੀ ਕਬੂਤਰਾਂ ਨੂੰ ਵੀ ਕੰਮ ਆਉਣਗੇ ਆ। ਸੋ ਬਹੁਤ ਧੰਨਵਾਦ ਆ ਬਾਈ ਦਾ, ਮੈਂ ਬਾਈ ਮੈਂ ਬਹੁਤ ਧੰਨਵਾਦ ਕਰਦਾ, ਕੋਈ ਗੱਲ ਨਹੀਂ ਵੀਰੇ, ਜੇ ਚਾਹਿਆ ਤਾਂ ਆਪਾਂ ਵਰਤ ਕੇ ਦੇਖ ਲਾਂਗੇ। ਨਹੀਂ ਨਹੀਂ ਸਹੀ ਗੱਲ ਆ ਬਾਈ, ਮੇਰਾ ਸਿਸਟਮ ਆ, ਮੈਂ ਤਾਂ ਤੰਦਰੁਸਤ ਨਾ ਕਬੂਤਰ ਕਈ ਵਾਰੀ, ਮੈਂ ਕਿਉਂਕਿ ਮੈਂ ਪੀੜਤਾਂ 2 ਸਾਲਾਂ ਤੋਂ ਆ ਚਿੱਟੀਆਂ ਬਿੱਠਾਂ ਤੋਂ, ਆਹ ਤੁਸੀਂ ਜਿਹੜਾ ਦੱਸਿਆ ਵੀ ਇਹ ਲਿਵਰ ਨੂੰ ਬਹੁਤ ਜ਼ਿਆਦਾ ਕੰਮ, ਲਿਵਰ ਦੀ ਡਿਫੈਕਟ ਨਾਲ ਹੀ ਚਿੱਟੀਆਂ ਬਿੱਠਾਂ ਮਾਰਨ ਲੱਗਦਾ ਕਬੂਤਰ ਤੇ ਹਰੀਆਂ। ਹਾਂਜੀ ਹਾਂਜੀ, ਇੱਕ ਵੀਰੇ ਸਿਸਟਮ ਹੋਰ ਵੀ ਆ, ਮੈਂ ਅਕਸਰ ਹੀ ਕਈ ਭਰਾਵਾਂ ਨੂੰ ਕਹਿਣਾ ਹੁੰਦਾ ਵੀ ਆਪਾਂ ਕਬੂਤਰ ਇੱਕ ਖੁੱਡੇ ਦੇ ਵਿੱਚ ਰੱਖੇ ਹੋਏ ਆ, ਮੰਨ ਲਓ ਇੱਕ ਛੋਟਾ ਖੁੱਡਾ, ਦਾਣੇ ਪਾ ਤੇ ਉਸ ਤੋਂ ਬਾਅਦ 'ਚ ਉਹਨਾਂ ਨੇ ਆਪਣੇ ਥਾਂ 'ਤੇ ਜਾ ਕੇ ਫਿਰ ਬਹਿ ਜਾਣਾ, ਬਹਿ ਜਾਣਾ, ਉਹ ਜਿਹੜਾ ਚੀਜ਼ ਆ ਹਜ਼ਮ ਨਹੀਂ ਹੁੰਦੀ ਪ੍ਰੋਪਰ, ਨਹੀਂ ਹੁੰਦੀ, ਠੀਕ ਆ, ਅਤੇ ਉਹਦੇ ਲਈ ਵੀਰੇ ਵੱਧ ਤੋਂ ਵੱਧ ਜਾਂ ਤਾਂ ਖੁੱਲ੍ਹੇ ਥਾਂ 'ਤੇ ਛੱਡੋ, ਜਾਲ ਵਗੈਰਾ ਵਾ, ਠੀਕ ਆ, ਜਦੋਂ ਦਾਣੇ ਪਾ ਕੇ ਥੋੜ੍ਹੀ ਜਿਹੀ ਉਹਨਾਂ ਦੀ ਐਕਟੀਵਿਟੀ ਕਰਾਇਆ ਕਰੋ। ਇੱਕ ਬਾਈ ਤੁਹਾਡੇ ਹੁਣ ਗੱਲ ਟੋਕਦਾ ਮੈਂ, ਹਾਂਜੀ, ਵੀ ਜਿਹੜੀ ਆਹ ਗੱਲ ਕਰੀ ਆ ਤੁਸੀਂ, ਇਹ ਵੀ 99% ਬਾਹਲੀ ਘੈਂਟ ਆ, ਹਾਂਜੀ, 1% ਤਾਂ ਐਂ ਛੱਡਣੀ ਪੈਂਦੀ ਆ ਵੀ ਇਹਦੇ ਵਿੱਚ ਕਈ ਵਾਰੀ ਗੱਲ ਹੋਰ ਵੀ ਹੁੰਦੀ ਆ। ਹਾਂਜੀ ਹਾਂਜੀ, ਅਤੇ ਜਦੋਂ ਆਪਾਂ ਕਬੂਤਰ ਸਾਂਭਦੇ ਹਾਂ, ਹਾਂਜੀ, ਉਹਦੀ ਐਕਟੀਵਿਟੀ ਵੀ ਜ਼ਰੂਰੀ ਆ, ਫਿਰ ਉਹ ਵੀ ਖੁੱਡੇ ਛੱਡਣਾ ਪੈਂਦਾ ਜਾਂ ਜਾਲ 'ਚ ਸਾਂਭਣਾ ਪੈਂਦਾ ਛੋਟੇ ਜਿਹੇ 'ਚ? ਵੀਰੇ ਇਹਦੇ ਵਿੱਚ ਕੀ ਸਿਸਟਮ ਆ, ਜਿਹੜਾ ਮੇਰਾ ਸਿਸਟਮ ਆ, ਮੈਂ ਜਦੋਂ ਜਿਸ ਦਿਨ ਕਬੂਤਰ ਦੀ ਪਹਿਲੇ ਦਿਨ ਲਾਸਟ ਗੇੜੇ ਹੋ ਗਏ, ਉਸ ਤੋਂ ਅਗਲੇ ਦਿਨ ਤੁਹਾਨੂੰ ਪਤਾ ਹੀ ਆ ਬਦਾਮਾਂ 'ਤੇ ਆਪਾਂ ਇਕੱਲੇ ਬਦਾਮ ਦਿੰਦੇ, ਠੀਕ ਆ, ਉਸ ਤੋਂ ਜਿਹੜਾ ਅਗਲਾ ਦਿਨ ਆਉਂਦਾ ਉਹ ਆਪਣੀ ਸਾਂਭ ਦਾ ਆ ਜਾਂਦਾ, ਕਿੰਨੇ ਗਿਰੀਆਂ 'ਤੇ ਦੇਣੀ ਆ, ਕਿੰਨੇ ਬਦਾਮਾਂ 'ਤੇ ਸਾਂਭਣਾ, ਉਹ ਆਪੋ ਆਪਣੇ ਖੇਡ ਪਾਣੀ ਅਗਲੇ ਦਾ, ਸਹੀ ਗੱਲ, ਠੀਕ ਆ ਕਿ ਨਹੀਂ, ਟੈਂਪਰੇਚਰ ਦੇ ਹਿਸਾਬ ਨਾਲ, ਅੱਜ ਕੱਲ੍ਹ ਤਾਂ ਹੁਣ ਟੈਂਪਰੇਚਰ ਚੱਲਦੇ ਆ, ਸਹੀ ਗੱਲ, ਆਪਾਂ ਕੀ ਕਰਦੇ ਹਾਂ ਵੀਰੇ, ਬਦਾਮ ਦੇ ਕੇ ਕਬੂਤਰ ਨੂੰ 8-10 ml ਪਾਣੀ ਦੇ ਕੇ ਥੋੜ੍ਹਾ ਜਿਹਾ ਆਪਾਂ ਖੁੱਡੇ 'ਚ ਛੱਡ ਦਿੰਦੇ ਹਾਂ, ਖੁੱਡਾ ਪਹਿਲਾਂ ਸਾਫ਼ ਕਰਦੇ ਹਾਂ ਚੰਗੀ ਤਰ੍ਹਾਂ, ਉਹ 'ਚ ਛੱਡ ਦਿੰਦੇ ਹਾਂ, ਜਦੋਂ ਉਹ ਪ੍ਰੋਪਰ ਖਿੱਚ
ਵੀ ਕਿਉਂਕਿ ਖੁੱਡੇ ਚ ਕਬੂਤਰ ਖਰਾਕ ਛੇਤੀ ਖਿੱਚਦਾ, ਚਾਹੇ 10 ਬਦਾਮ ਦੇ ਦਿਓ 10 ਵੀ ਤੁਹਾਡੇ 12 ਵਜੇ ਨੂੰ ਖਿੱਚੀ ਬੈਠਾ ਹੋਊ ਵੀਰੇ, ਉੱਡਦਾ ਹੀ ਉਹ ਆ। ਤੇ ਬਾਈ ਖੁੱਡੇ ਵਾਲੇ ਕਬੂਤਰ ਨੂੰ ਬਦਾਮ ਵੱਧ ਦੇਣੇ ਪੈਂਦੇ ਹੋਣਗੇ, ਕੁਦਰਤੀ ਗੱਲ ਆ, ਜੇ ਪਿੰਜਰੇ ਚ ਘੱਟ ਦੇਣੇ। ਹਾਂ ਅਕਸਰ ਅਕਸਰ ਜੇ ਆਪਾਂ ਜਾਲ ਵਾਲੇ ਕਬੂਤਰ ਨੂੰ 2 ਦਿੰਦੇ ਆ ਤਾਂ ਉਹਨੂੰ 4 ਦਿਨ ਕੇ ਬਹਾਉਣਾ ਪੈਂਦਾ ਹੋਊ। ਮੇਰਾ ਸਿਸਟਮ ਕੀ ਆ ਵੀਰੇ, ਮੈਂ ਚਲੋ ਅੱਡ ਅੱਡ ਫੰਡੇ ਆ, ਮੈਂ ਕਦੇ ਵੀ ਕਬੂਤਰ ਚਾਹੇ ਲੋ ਆ ਚਾਹੇ ਬਾਜੀ 7-7 ਦੀ ਆ, ਮੈਂ ਕਦੇ 3.5 ਗਿਰੀਆਂ ਤੋਂ ਘੱਟ ਦਿੱਤੇ ਨਹੀਂ। ਨਿਸ਼ਾਨਾ ਵੀ ਬਾਲਾ ਘੈਂਟ ਵੱਜਿਆ ਗਾ, ਪਰ ਬਾਈ ਉਹੀ ਗੱਲ ਆ, ਤੁਸੀਂ ਫ੍ਰੀ ਦੱਸੀ ਜਾਂਦੇ ਨਾ। ਹਾਂ, ਇੱਥੇ ਕਿਸੇ ਨੇ ਮੰਨਣਾ ਹੀ ਨਹੀਂ। ਮੈਂ ਸ਼ਰਤ ਲਾ ਕੇ ਕਹਿਣਾ ਵੀ ਮੈਂ ਨਾ 2-3 ਬੰਦਿਆਂ ਨੂੰ ਐਂ ਦੱਸਿਆ ਕਬੂਤਰ ਹੀ ਨਹੀਂ ਸਾਂਭੇ ਹੈਗੇ, ਮੈਂ ਚੱਲ ਤੁਹਾਡੀ ਮਰ ਜਾ, ਮੁੜ ਕੇ ਆਪਾਂ ਦੱਸਣੋਂ ਹਟ ਗਏ ਵੀ ਆਪਾਂ ਲੈਣਾ ਕੀ ਹੈ ਯਾਰ। ਕਿਸੇ ਬੰਦੇ ਨੂੰ ਦੱਸਣ ਦਾ ਜ਼ਮਾਨਾ ਹੀ ਨਹੀਂ ਹੈਗਾ ਵੀ ਇਹ 1-2 ਲੱਖ ਲਾ ਕੇ ਅਗਲਾ ਖੁਸ਼ਹਾਲ ਲਾਈ ਜਾਂਦੇ ਆਪਾਂ। ਸਹੀ ਗੱਲ ਆ ਵੀਰੇ, ਤੁਸੀਂ ਫ੍ਰੀ ਦੱਸਤਾ ਆਹ ਜਮਾਂ ਬਾਈ 101 ਪੈਸਾ, ਸਹੀ ਗੱਲ ਆ ਬਾਈ ਦੀ। ਸਿਰਫ ਉਦੋਂ ਬਾਅਦ ਗੱਲਾਂ ਹੁਣ ਪਾਣੀ ਦਾ ਡਿਗਾੜ ਰਹਿ ਗਿਆ ਕਰਨ ਵਾਲਾ, ਬਾਈ ਨੇ 101% ਗੱਲ ਆਹ ਤਾਂ ਹੁਣ ਮੈਂ 101 ਕਹੂੰਗਾ ਵੀ ਆਹ ਸੱਚ ਦੱਸਿਆ ਵੀ 3.5 ਤੋਂ ਘੱਟ ਤਾਂ ਬਣਦੇ ਹੀ ਨਹੀਂ। ਇਦੂ ਬਾਅਦ ਹੁਣ ਇਕੱਲਾ ਪਾਣੀ ਦਾ ਟਾਈਮ ਰਹਿ ਗਿਆ, ਪਾਣੀ ਦਾ ਟਾਈਮ ਰਹਿ ਗਿਆ ਵੀਰੇ ਵੀ ਉਹ ਇਕੱਲਾ ਪਰਦਾ ਰਹਿ ਗਿਆ ਹੁਣ ਬਦਾਮ ਵਾਲਾ ਪਰਦਾ ਵੀ ਚੱਕਤਾ ਅੱਜ ਆਪਾਂ। ਮੇਰਾ ਸਿਸਟਮ ਐਂ ਆ, ਮੇਰਾ ਚਾਹੇ ਕੋਈ ਭਰਾ ਵਾ ਜਿੱਥੇ ਉਹ ਗਲਤ ਆ ਮੈਂ ਉਹਨੂੰ ਗਲਤ ਕਹਿਣਾ, ਉਹਨੂੰ ਠੋਕ ਕੇ ਕਹੋ, ਉਹਨੂੰ ਠੋਕ ਕੇ ਕਹੋ, ਚਾਹੇ ਕੋਈ ਯਾਰ ਆ ਆਪਾਂ ਉਹਨੂੰ ਠੋਕ ਕੇ ਕਹਿੰਦੇ ਆ। ਜਿੱਥੇ ਕਿਸੇ ਨੇ ਸਹੀ ਕੰਮ ਕਰਿਆ ਚਾਹੇ ਦੁਸ਼ਮਣਾਂ ਨੂੰ ਕਹੋ ਵੀ ਹਾਂ ਯਾਰ ਸਹੀ ਕੰਮ ਕਰਿਆ ਯਾਰ ਬੰਦੇ ਨੇ, ਸਹੀ ਗੱਲ ਆ ਵੀਰੇ। ਤੇ ਉਹ ਮਰਦਾਂ ਦੀ ਨਿਸ਼ਾਨੀ ਹੁੰਦੀ ਆ ਬਾਈ ਅਸਲੀ, ਸਹੀ ਗੱਲ ਆ, ਉਹ ਬੰਦਿਆਂ ਦੀ ਨਿਸ਼ਾਨੀ ਹੁੰਦੀ ਆ। ਮਾੜਾ ਕੰਮ ਕਹਿੰਦੇ ਹੁੰਦੇ ਆ, ਮੇਰਾ ਬਾਪੂ ਕਹਿੰਦਾ ਹੁੰਦਾ ਮਾੜਾ ਕੰਮ ਚਾਹੇ ਆਪਦੇ ਨੇ ਕਰਿਆ ਉਹਨੂੰ ਨਿੰਦੋ, ਨਿੰਦੋ, ਚੰਗਾ ਕੰਮ ਚਾਹੇ ਦੁਸ਼ਮਣ ਨੇ ਕਿਹਾ ਉਹਨੂੰ ਸਲਾਹ ਦਿਓ, ਆਪਾਂ ਕੀ ਸਲਾਉਣਾ ਹੀ ਆ ਯਾਰ, ਆਪਾਂ ਹੋਰ ਚੰਗਾ ਕਰ ਲੂਗਾ ਹਨਾ। ਜੇ ਆਪਾਂ ਮਾੜਾ ਆਪਦੇ ਜਵਾਕ ਦਾ ਲੁਕਾਉਣ ਲੱਗ ਗਏ ਉਹ ਕੱਲ ਨੂੰ ਹੋਰ ਸਾਲਾ ਮਾੜਾ ਕਰੂ, ਪਰਸੋਂ ਨੂੰ ਹੋਰ ਮਾੜਾ ਕਰੂ। ਕਈ ਕੁੜੀਆਂ ਆਪਦੇ ਜਵਾਕਾਂ ਦੇ ਨਸ਼ੇ ਪੱਤੇ ਲੁਕੋ ਜਾਂਦੀਆਂ, ਪਤਾ ਤਾਂ ਲੱਗ ਜਾਂਦਾ ਉਹਦਾ ਰਿਜ਼ਲਟ ਬਾਅਦ ਚ ਬਾਈ, ਉਹ ਆਪਦੇ ਪਿਓ ਤੋਂ ਲੁਕੋ ਜਾਂਦੇ ਵੀ ਇਹ ਨਹੀਂ ਕੁੱਟੂ ਮੁੰਡੇ ਨੂੰ, ਪਰਦਾ ਰੱਖ ਜਾਂਦੇ ਉਹ ਮੁੰਡਾ ਹੋ ਗਾ ਹੋਰ ਵਿਗੜ ਜਾਂਦਾ, ਉਹਨੂੰ ਪੈਸੇ ਦੇਣ ਲੱਗ ਜਾਂਦੀਆਂ 100 ਦੇ 50। ਸਹੀ ਗੱਲ ਆ, ਵਧੀ ਜਾਂਦਾ ਹਨਾ। ਮਹਿਫਲਾਂ 'ਚ ਵਜਾਉਣ ਲੱਗ ਜਾਂਦਾ, ਪਹਿਲਾਂ ਪੈਗ ਤੋਂ ਸ਼ੁਰੂ ਹੁੰਦੀ ਆ ਕਹਾਣੀ ਮੋਟਰਾਂ 'ਤੇ ਬਹਿ ਕੇ, ਉਦੋਂ ਬਾਅਦ ਹੌਲੀ ਹੌਲੀ ਵੱਧਦੀ ਟੀਕਿਆਂ ਤੱਕ ਆ ਜਾਂਦੀ ਆ। ਸਹੀ ਗੱਲ ਆ। ਅਤੇ ਇੱਕ ਗੱਲ ਆਪਾਂ ਹੋਰ ਕਰਦੇ ਹਾਂ ਬਾਈ, ਹਾਂਜੀ ਵੀਰੇ, ਵੀ ਜਿਹੜੀ ਕਬੂਤਰਬਾਜ਼ੀ ਹੁਣ ਮੰਨ ਕੇ ਚੱਲੋ ਵੀ ਭਰ ਜੋਬਣ 'ਤੇ ਹਨਾ, ਹਾਂਜੀ ਸ਼ੁਰੂਆਤ ਆ, ਇਹ ਮੰਨ ਕੇ ਚੱਲੋ ਵੀ ਹਜੇ 19 ਨਹੀਂ ਹੋਈ, ਹਜੇ ਸਟਾਰਟਿੰਗ ਪੁਆਇੰਟ ਆ। ਸਹੀ ਆ, ਵੀ ਕਬੂਤਰਬਾਜ਼ੀ ਜਿਹੜੀ ਆਪਾਂ ਨੂੰ ਮਾੜੀਆਂ ਲਾਹਮਤਾਂ ਤੋਂ ਬਚਾਉਂਦੀ ਆ ਜਾਂ ਨਹੀਂ, ਕੀ ਫਾਇਦੇ ਆ ਇਹਦੇ ਕਬੂਤਰਬਾਜ਼ੀ ਦੇ? ਪਹਿਲੀ ਗੱਲ ਤਾਂ ਕਿਸੇ ਵੀ ਖੇਡ ਬਾਰੇ ਮੰਦਾ ਚੰਗਾ ਬੋਲਣ ਤੋਂ ਉਹਦੇ ਬਾਰੇ ਜ਼ਰੂਰ ਪੜਤਾਲ ਕਰਿਆ ਕਰੋ, ਪੜਤਾਲ ਕਰੋ। ਜਿਹੜੀ ਅਕਸਰ ਕਬੂਤਰਬਾਜ਼ੀ ਆ ਨਾ, ਕਬੂਤਰਬਾਜ਼ ਵੀਰ ਅਕਸਰ ਹੀ ਘਰੇ ਰਹੂ, ਪਹਿਲੀ ਗੱਲ ਠੀਕ ਆ, ਘਰੇ ਪਰਿਵਾਰ 'ਚ ਰਹੂ, ਹੱਸੂ ਖੇਡੂ, ਪਰਿਵਾਰ ਨੂੰ ਟਾਈਮ ਦਊ, ਠੀਕ ਆ। ਕਬੂਤਰਬਾਜ਼ ਨਸ਼ਿਆਂ ਤੋਂ ਦੂਰ ਰਹਿੰਦਾ, ਮਾੜੀਆਂ ਢਾਣੀਆਂ ਤੋਂ ਦੂਰ ਰਹਿੰਦਾ। ਕਿਸੇ ਵੀ ਵੱਡੇ ਕਬੂਤਰਬਾਜ਼ ਨੂੰ ਕਿਸੇ ਤੁਸੀਂ ਮੋੜ 'ਤੇ ਨਹੀਂ ਖੜਿਆ ਦੇਖਿਆ ਹੋਣਾ, ਕਿਸੇ ਅੱਡੇ 'ਤੇ ਨਹੀਂ ਖੜਿਆ ਦੇਖਿਆ ਹੋਣਾ, ਲੜਦਾ ਨਹੀਂ ਦੇਖਿਆ, ਬਿਲਕੁਲ ਲੜਦਾ ਨਹੀਂ। ਫਿਰ ਜਿਹੜਾ ਕਬੂਤਰਬਾਜ਼ ਆ ਉਹ ਧੀ ਭੈਣ ਦਾ ਸਾਂਝਾ ਹੋਊ, ਕਿਉਂਕਿ ਅਕਸਰ ਹੀ ਕਬੂਤਰਬਾਜ਼ਾਂ ਦੇ ਜਿਹੜੇ ਖੁੱਡੇ ਆ ਉਹ ਕੋਠਿਆਂ 'ਤੇ ਹੁੰਦੇ ਆ ਵੀਰੇ, ਠੀਕ ਆ। ਫਿਰ ਆਸ ਗੁਆਂਢ ਦੇ ਵਿੱਚ ਧੀਆਂ ਭੈਣਾਂ ਤੁਰੀਆਂ ਫਿਰਦੀਆਂ, ਠੀਕ ਆ। ਉਹ ਕਬੂਤਰਬਾਜ਼ ਇੱਜ਼ਤ ਦਾ ਸਾਂਝਾ ਹੋਊ, ਜਿਹਦੇ ਵੀ ਘਰੇ ਜਾਊ, ਜਿਹਨੂੰ ਢਿੱਡੋ ਸੌਂਕ ਆ ਬਾਈ ਉਹ ਕਰਦਾ ਹੀ ਨਹੀਂ, ਉਹ ਕਰਦਾ ਹੀ ਨਹੀਂ, ਜਿਹਨੇ ਸਿਰਫ ਕੁੱਤ ਪੁਣੇ ਖਾਤਰ ਹੀ ਰੱਖਣੇ ਆ। ਹਾਂਜੀ ਹਾਂਜੀ, ਉਹਨੇ ਹਟਣਾ ਹੀ ਨਹੀਂ, ਉਹਨੂੰ ਚਾਹੇ ਕੁਛ ਰਖਾ ਦਿਓ ਤੁਸੀਂ, ਉਹਨੇ ਉਹ ਕਰਨਾ ਹੀ, ਉਹ ਕੁਛ ਆਣਾ ਵੀਰੇ। ਜਿਹੜਾ ਕੁੱਤ ਪੁਣੇ ਵਾਲਾ ਰੱਖਦਾ ਉਹਦਾ ਨਾਮ ਨਹੀਂ ਬਣਦਾ, ਹਾਂ ਉਹ ਨਾਮ ਨਹੀਂ ਬਣਦਾ, ਨਹੀਂ ਨਾਮ ਨਹੀਂ ਬਣਾ ਸਕਦਾ, ਬਣਦੀ ਆ ਫੇਰ ਹੀ ਸ਼ੌਂਕ ਹੋਣਾ ਬਾਈ ਕੋਲ ਏਡੇ ਦੂਰ ਆਏ ਆ, ਜੇ ਕੋਈ ਗੱਲ ਆ ਹਨਾ। ਇੱਕ ਮਿਹਨਤ ਜ਼ਰੂਰ ਕਰਿਆ ਕਰੋ, ਮਿਹਨਤ ਜ਼ਰੂਰੀ ਆ। ਮੈਂ ਸਮਝ ਰਿਹਾ ਵੀ ਜਿਹੜਾ ਹੈਂਡੀਕੈਪਡ ਆ ਉਹ ਸੋਚ ਆ, ਮੈਨੂੰ ਯਾਰਾਂ ਮਿੱਤਰਾਂ ਦੀ ਇੰਨੀ ਸਪੋਰਟ ਰਹੀ ਆ ਗੱਗੇ ਭਰਾ, ਕਿਉਂਕਿ ਉਹਨੇ ਮੇਰੇ ਰਿਸ਼ਤੇਦਾਰ ਨਹੀਂ ਆ ਕੇ ਖੜੇ, ਜਿੰਨੇ ਯਾਰਾਂ ਮਿੱਤਰਾਂ ਨੇ ਮੇਰਾ ਸਾਰਿਆ। ਬਹੁਤ ਆ ਵੀਡੀਓ ਬਣਾਉਣ ਦਾ ਸੌਂ ਲੱਗੇ, ਅੱਜ ਮੈਨੂੰ ਬੜਾ ਨਜ਼ਾਰਾ ਆਇਆ, ਸਵਾਲ ਇੰਨਾ ਆਇਆ ਕਿਉਂਕਿ ਜਦੋਂ ਜੁਗ ਨੂੰ ਜੁਗ ਟੱਕਰਦਾ ਨਾ ਕਹਿੰਦੇ ਹੁੰਦੇ ਪਟਾਕੇ ਪੈਂਦੇ ਆ, ਅੱਜ ਬਾਈ ਵੀ ਉਹੋ ਜਿਹਾ, ਮੈਂ ਵੀ ਉਹੋ ਜਿਹਾ, ਗੱਲਾਂ ਦਾ ਲਪੇਟੇ ਮੈਂ ਵੀ ਪਾਉਣਾ, ਬਾਈ ਵੀ ਪਾਉਂਦਾ, ਮੈਨੂੰ ਅੱਜ ਨਜ਼ਾਰਾ ਆਈ ਜਾਂਦਾ ਵੀ ਹੋਰ ਲੱਗੀਏ ਹੋਰ ਕਰੀਏ ਹਨਾ। ਅਤੇ ਮੈਂ ਤਾਂ ਹੀ ਟੋਕ ਕੇ ਜੇ ਫੇਰ ਗੱਲ ਛੇੜ ਲੈਂਦਾ ਵੀ ਇੱਧਰੋਂ ਵੀ ਆਹ ਵੀ ਮਿਲ ਜੇ, ਆਹ ਵੀ ਸਿੱਖ ਲਏ ਕੋਈ ਬੰਦੇ ਦਾ ਭਲਾ ਹੋ ਜੇ। ਅਤੇ ਬਾਈ ਜੀ ਇੱਕ ਆਪਾਂ ਹੋਰ ਗੱਲ ਕਰਦੇ ਹਾਂ, ਹਾਂਜੀ ਵੀਰੇ, ਵੀ ਮੰਨ ਕੇ ਚੱਲੋ ਕਬੂਤਰਾਂ ਦੀਆਂ ਆਪਾਂ ਹੁਣ ਡਾਈਆਂ ਲੈਂਦੇ ਹਾਂ, ਪਾਣੀ ਲਾਉਂਦੇ ਹਾਂ, ਸਾਰਾ ਕੁਝ ਕਰਦੇ ਹਾਂ, ਬਾਜ਼ੀ ਵੀ ਛੱਡਦੇ ਹਾਂ ਹਨਾ। ਅਤੇ ਜਿਹੜਾ ਕਬੂਤਰ ਦਾ ਆਪਾਂ ਚੰਗੇ ਬਰੀਡਰ ਕਬੂਤਰ ਨੂੰ ਕਿਵੇਂ ਆਪਾਂ ਉਹਦੀ ਬਰੀਡ ਦੇ ਵਿੱਚ ਜਿਵੇਂ ਮੰਨ ਕੇ ਚਲੋ ਵਾਧਾ ਕਰ ਸਕਦੇ ਹਾਂ, ਵੀ ਕਬੂਤਰ ਆਪਾਂ ਨੂੰ ਚੰਗੇ ਜਿਹੜੇ ਬਣ ਜਾਣ ਆਪਣੇ ਕੋਲ, ਕੀ ਨਿਸ਼ਾਨੀਆਂ ਬਣਾ ਲਈਏ ਆਪਾਂ ਕਬੂਤਰ ਦੀਆਂ? ਪਹਿਲੀ ਗੱਲ ਤਾਂ ਕਈ ਗਰੀਬ ਵੀਰ ਭਰਾਵਾਂ ਨੂੰ ਜਾਂ ਅੱਖ ਤੋਂ ਜਿਵੇਂ ਪੱਲਿਆਂ ਤੋਂ ਆਪਾਂ ਪਹਿਲਾਂ ਗੱਲ ਕਰਦੇ ਹਾਂ, ਘੱਟ ਨੌਲੇਜ ਆ, ਠੀਕ ਆ। ਜਾਂ ਕਈ ਕਬੂਤਰ ਅੰਗਾਂ ਪੈਰਾਂ ਤੋਂ ਵੀ ਆਪਾਂ ਨਹੀਂ ਕਈ ਗਰੀ ਜੱਜ ਕਰ ਸਕਦੇ। ਜਿਹੜੇ ਜਾਨਵਰ ਦੇ ਤੁਹਾਡੇ ਬੱਚੇ ਉੱਡ ਗਏ, ਜੋੜੀ ਦੇ ਉੱਡ ਗਏ, ਉਹਨੂੰ ਸਾਂਭ ਲਓ, ਉਹਦੇ ਧੀਆਂ ਪੁੱਤਾਂ ਨੂੰ ਸਾਂਭਣ ਲੱਗ ਜਾਓ। ਇੱਕ ਗੱਲ ਹੋਰ ਆ ਵੀਰ, ਕਈ ਕਿੱਥੋਂ ਆ
ਦੂਜੇ ਦੇ ਥਾਲੀ ਦੇ ਵਿੱਚ ਲੱਡੂ ਵੱਡਾ ਦੇਖ ਲੈਂਦੇ ਆ। ਆਏ ਹਾਏ ਬਾਈ ਸਹੀ ਗੱਲ ਆ, ਸਮਝ ਗਿਆ। ਹੁਣ ਇੱਕ ਬੰਦਾ ਚੰਗਾ ਭਲਾ ਬਾਜ਼ੀਆਂ ਜਿੱਤਦਾ ਹੁੰਦਾ ਪੂਰਾ ਵਧੀਆ, ਉਹਦੇ ਕੋਲ ਦੋ ਤਿੰਨ ਨਸਲਾਂ ਹੁੰਦੀਆਂ, ਉਹ ਆਸ ਵਿੱਚ ਉਹਦੇ ਧੀਆਂ ਪੁੱਤ ਮੇਲ ਕੇ ਵਧੀਆ ਬਾਜ਼ੀਆਂ 'ਚ ਹਿੱਸੇ ਲੈਂਦਾ ਹੁੰਦਾ, ਤਾਂ ਉਹ ਦੂਜੇ ਦੀ ਥਾਲੀ 'ਚ ਲੱਡੂ ਵੱਡਾ ਦੇਖ ਕੇ ਬਾਲੇ ਸੋਹਣੇ ਜਿਹੇ ਦੇਖ ਕੇ ਬਾਲੇ ਸੋਹਣੇ, ਜਾਂ ਤਾਂ ਕਿਸੇ ਦਾ ਬਾਜ਼ੀ ਤੋਂ ਫੜ ਲਿਆ ਜਾਂ ਪਿੰਡੋਂ ਆਇਆ ਫੜ ਲਿਆ। ਪਹਿਲੀ ਗੱਲ ਤਾਂ ਮੈਂ ਇੱਕ ਹੱਥ ਬੰਨ ਕੇ ਬੇਨਤੀ ਕਰਦਾ, ਕਿਉਂਕਿ ਜਦੋਂ ਆਪਾਂ ਜਿਹੜੇ ਉੱਡਣ ਵਾਲੇ ਕਬੂਤਰ ਆ ਨਾ, ਇਹਨਾਂ ਨੂੰ ਵਾਇਰਸ ਜ਼ਿਆਦਾ ਆਉਂਦਾ, ਪਤਾ ਨਹੀਂ ਕੀ ਪ੍ਰੋਬਲਮ ਆ ਆਪਾਂ ਨੂੰ ਇਹ ਹਵਾ 'ਚ ਹੁੰਦੇ ਆ ਨਾ, ਹਵਾ 'ਚ। ਹਾਂ, ਸਾਰੇ ਪਿੰਡ ਦੇ ਕਬੂਤਰਾਂ ਨਾਲ ਹੀ ਉੱਡਣਾ, ਉਹ ਸਾਰੇ ਪਿੰਡ ਦੇ ਕਬੂਤਰਾਂ ਨਾਲ ਲਾ ਲਓ, ਕੁਛ ਵੀ ਲਾ ਲਓ, ਜਦੋਂ ਆਪਾਂ ਕਿਸੇ ਦੂਜੇ ਦਾ ਕਬੂਤਰ ਫੜਦੇ ਹਾਂ, ਪਹਿਲੀ ਗੱਲ ਤਾਂ ਆਪਾਂ ਨੂੰ ਪਤਾ ਹੀ ਨਹੀਂ ਵੀ ਯਾਰ ਉਹਦੇ ਖੁੱਡੇ 'ਚ ਕੀ ਸਿਸਟਮ ਆ, ਕਿਹਦੇ ਖੁੱਡੇ 'ਚੋਂ ਆਇਆ। ਸਹੀ ਗੱਲ ਆ। ਕਈ ਭਰਾਵਾਂ ਨੇ ਬਾਈ ਪਿਛਲੇ ਸਾਲ ਤੋਂ ਪਿਛਲੇ ਸਾਲ ਵੀ ਚੰਗੇ ਭਲੇ ਕਬੂਤਰ ਆਪਦੇ ਮਾਰ ਲਏ, ਉਹ ਬਾਈ ਮੈਂ ਸੌਂਕ ਨਹੀਂ ਕਹਿੰਦਾ। ਬਾਕੀ ਇੱਕ ਗੱਲ ਹੋਰ ਵੀ ਆ, ਜੇ ਕਿਸੇ ਨੂੰ ਆਪਾਂ ਨਰਮ ਦੀਨ ਬੱਚੇ ਕਢਾਉਣ ਨੂੰ ਦਿੰਦੇ ਹਾਂ ਨਾ ਜਾਨਵਰ, ਵੀ ਆਪਾਂ ਬੱਚੇ ਕਢਾਉਣ ਨੂੰ ਯਾਰ ਮਿੱਤਰ ਲੈ ਗਿਆ, ਠੀਕ ਆ, ਉਹ ਵੀਰੇ ਜਦੋਂ ਤੁਹਾਡੇ ਕੋਲ ਵਾਪਸ ਆਉਂਦਾ ਤਾਂ 15 ਦਿਨ ਅਲੱਗ ਰੱਖ ਲਓ, ਅਲੱਗ ਰੱਖ ਲਓ, ਠੀਕ ਆ। ਇੱਕ ਗੱਲ ਹੋਰ ਸਟੈਪ ਬਾਈ ਮੈਂ ਤੁਹਾਨੂੰ ਇਹ ਗੱਲ ਦੱਸਣੀ ਚਾਹੁੰਦਾ, ਕਈ ਗਰੀ ਆਪਾਂ ਨਵਾਂ 10-12 ਸਾਹਿਬ ਕੱਢ ਲੈਂਦੇ ਹਾਂ ਜਾਂ ਬੱਚਾ ਕੱਢਦੇ ਹਾਂ, ਉਹ ਕਿਸੇ ਦੀ ਟੈਂਕੀ 'ਤੇ ਬਹਿਣ ਲੱਗ ਗਿਆ, 4 ਦਿਨਾਂ ਬਾਅਦ 5 ਦਿਨਾਂ ਬਾਅਦ ਉਹ ਵਾਪਸ ਆ ਗਿਆ, ਉਹ ਵਾਪਸ ਆ ਕੇ ਆਪਾਂ ਉਹੀ ਖੁੱਡੇ 'ਚ ਵਾੜ ਲਿਆ ਬਿਲਕੁਲ ਜਿੱਥੇ ਆਪਣੇ ਸਹੀ ਕਬੂਤਰ ਆ। ਤਾਂ ਵੀਰੇ ਕਿਉਂਕਿ ਜਿਹੜੇ ਬਾਹਰਲੇ ਕਬੂਤਰ ਆ ਉਹ ਟੈਂਕੀ 'ਤੇ ਬਹਿੰਦੇ ਆ, ਦਾਣੇ ਵੀ ਗਲਸਦੇ ਆ, ਕਈ ਗਰੀ ਉਹਨਾਂ ਦੀ ਲਿਵਰ 'ਚ ਪ੍ਰੋਬਲਮ ਹੁੰਦੀ ਆ, ਸਰ੍ਹੋਂ ਵਗੈਰਾ ਜਾਂ ਕੋਈ ਹੋਰ ਚੀਜ਼ ਬੈਠਣਾ ਹੀ ਕੱਢ ਦਿੰਦੇ ਆ, ਹੁਣ ਉਹ ਭੁੱਖਾ ਬੱਚਾ ਉਹ ਚੀਜ਼ ਚੱਕ ਗਿਆ ਤਾਂ ਜਿਹੜਾ ਉਹ ਕਬੂਤਰ ਦਾ ਵਹਿਰ ਸੀ ਉਹ ਜਾਨਵਰ ਦੇ ਵਿੱਚ ਆ ਗਿਆ, ਜਦੋਂ ਆਪਣੇ ਖੁੱਡੇ 'ਚ ਆ ਕੇ ਸਿਹਤਮੰਦ ਕਬੂਤਰਾਂ ਦੇ ਨਾਲ ਉਹਨੇ ਪਾਣੀ ਪੀ ਲਿਆ, ਉਹੀ ਗੱਲ ਵੀ ਉਹ ਸਾਰੇ ਰਗੜੇ ਗਏ ਬਾਈ, ਸ਼ੇਰ ਨੇ ਵੀ ਪਾਣੀ ਉੱਥੇ ਸਰੋਵਰ ਦੇ ਬਿਨਾਂ ਬੱਕਰੀ ਨਹੀਂ ਪੀਣਾ ਵੀਰੇ, ਹਨਾ। ਤੇ ਚੀਜ਼ ਇਹ ਆਪਾਂ ਨੂੰ ਆਪਦੀ ਜਿਹੜੀ ਕੇਅਰ ਆ ਜਾਨਵਰਾਂ ਦੀ ਸਹੀ ਕਰਨੀ ਚਾਹੀਦੀ ਆ। ਸਹੀ ਗੱਲ ਆ ਵੀਰੇ। ਬਾਈ ਜੀ ਮੰਨ ਕੇ ਚੱਲੋ ਵੀ ਆਪਣੇ ਕੋਲੇ ਕਬੂਤਰ ਚੰਗਾ, ਹਾਂਜੀ, ਉਹਦੀ ਆਪਾਂ ਗਾਹਾਂ ਜਿਹੜੀ ਬਰੀਡ ਆ ਉਹਦੀ ਕਿਵੇਂ ਕਰਨੀ ਹੈ, ਵੀ ਆਹ ਕਬੂਤਰ ਦੀ ਆਪਾਂ ਨਸਲ ਦਾ ਵਾਧਾ ਕਰ ਲਈਏ। ਜਿਵੇਂ ਆਪਾਂ ਨੂੰ ਪਤਾ ਵੀ ਆਹ ਆਪਣੇ ਕੋਲ ਇੱਕ ਚੰਗਾ ਕਬੂਤਰ ਆ, ਠੀਕ ਆ, ਪਹਿਲੀ ਗੱਲ ਤਾਂ ਜਦੋਂ ਆਪਾਂ ਉਹਦੀ ਬਰੀਡ ਬਣਾਉਣੀ ਆ ਤਾਂ ਜਿਹੜੀ ਉਹਦੇ ਨਾਲ ਮਾਦੀ ਲਾਉਣੀ ਆ, ਫੀਮੇਲ ਲਾਉਣੀ ਆ, ਉਹ ਵੀ ਚੰਗੀ ਬਲੱਡ ਲਾਈਨ ਦੀ ਹੋਵੇ, ਠੀਕ ਆ। ਜਦੋਂ ਉਹ ਦੋਨੇ ਚੰਗੇ ਬਲੱਡ ਲਾਈਨ ਪਹਿੰਦੇ ਆ, ਇੱਕ ਦੂਜੇ ਨਾਲ ਲੱਗਦੇ ਆ, ਤਾਂ ਵੀਰੇ ਤਕਰੀਬਨ ਚੰਗੀ ਬਰੀਡ ਹੀ ਉਤਪੰਨ ਹੁੰਦੀ ਆ। ਹੁਣ ਕਈ ਵੀਰ ਕਹਿ ਦੇਣਗੇ ਵੀ ਜਿਵੇਂ ਆਪਾਂ ਕਹਿੰਦੇ ਆ ਪਿਛਲੇ ਪੁਰਾਣੇ ਖਿਡਾਰੀਆਂ ਦੇ ਆਪਾਂ ਬਹੁਤ ਰਿਸਪੈਕਟਡ ਆ ਨਾ, ਉਹਨਾਂ ਦੀ ਨਸਲ ਵੀ ਉਹਦੇ ਨਾਲ ਉੱਡਦੀ ਆ। ਹੁਣ ਕਈ ਵੀਰ ਭਰਾਵਾਂ ਨੂੰ ਨਹੀਂ ਪਤਾ ਲੱਗਦਾ ਯਾਰ ਰੰਗ ਕੱਢ ਜਾਂਦੇ ਆ, ਰੰਗ ਕੱਢ ਜਾਂਦੇ, ਕਈ ਜਾਨਵਰ ਅਲੱਗ ਅਲੱਗ ਤਰ੍ਹਾਂ ਦੇ ਰੰਗ ਕੱਢ ਦਿੰਦੇ, ਹੁਣ ਰਿੱਕ ਲਾਲਚੀਨਾ ਖੱਟੀਆਂ ਦਾ ਉਹ ਧੰਨਾ ਤਾਂ ਨਹੀਂ ਹੋ ਸਕਦਾ। ਸਹੀ ਗੱਲ ਆ, ਬਾਬਾ ਧੰਨੇ ਦੇ ਹੁਣ ਜਿਹੜੇ ਬਾਬੇ ਧੰਨੇ ਦੇ ਘਰੋਂ ਲੈ ਕੇ ਆਏ ਆ ਉਹ ਕਹਿ ਸਕਦੇ ਮੇਰੇ ਕੋਲ 100% ਆ। ਸਹੀ ਗੱਲ, ਹੁਣ ਜਾਂ ਉਹ ਬੰਦਾ ਕਹਿ ਸਕਦਾ ਜਿਹਨੂੰ ਕਿਸੇ ਨੇ ਹੱਥੀ ਦਿੱਤੇ ਆ, ਜਾਂ ਹੱਥੀ ਦਿੱਤੇ ਆ, ਉਹੀ ਗੱਲ ਆ ਬਾਈ। ਹੁਣ ਮੰਨ ਕੇ ਚੱਲੋ ਮੈਂ ਕਬੂਤਰ ਇੱਥੋਂ ਲੈ ਜਾਂ ਤੁਹਾਨੂੰ ਫੜ ਕੇ, ਤੁਸੀਂ ਮੈਨੂੰ ਕਹਿ ਕੇ ਦਿੱਤਾ ਵੀ ਆ ਰਾਜਨ ਵਾਲੇ ਆ, ਚਾਹੇ ਉਹ ਤਾਂ ਤੁਹਾਨੂੰ ਪਤਾ ਨਾ ਕਿਹਦੇ ਵਾਲੇ, ਕਿਹਦੇ ਵਾਲੇ, ਹਾਂਜੀ, ਤੁਸੀਂ ਮੇਰਾ ਮਨ ਖੜਾਤਾ ਵੀ ਸਾਲੇ ਨੇ, ਜੇ ਮੈਂ ਇਹਨੂੰ ਹੋਰ ਕਹਿਤੇ ਇਹਨੇ ਸਾਂਭਣੀ ਕਰਨੀ। ਸਹੀ ਗੱਲ, ਠੀਕ ਆ ਵੀ ਇਹ ਫੜਾ ਦੂ, ਕਬੂਤਰ ਚੰਗੇ ਆ, ਕਬੂਤਰ ਚੰਗੇ ਆ, ਵੀ ਜੇ ਮੈਂ ਹੋਰ ਨਸਲ ਦੱਸ ਕੇ ਦੇ ਇਹਨੇ ਰੱਖਣੇ ਨਹੀਂ, ਵੀ ਰਾਜਨ ਦਾ ਹੁਣ ਨਾਂ ਚੱਲਦਾ ਵੀ ਰਾਜਨ ਦਾ ਵੱਧ ਜ਼ੋਰ ਫੜਿਆ ਵਾ ਕਬੂਤਰ ਭਾਈ, ਇਹਦੇ ਕਹਿ ਕੇ ਦੇਤੇ ਸਾਂਭ ਲੂ, ਮੈਂ ਉਹਦੇ ਮੰਨ ਕੇ ਚਲੋ ਬੱਚੇ ਕਢਾ ਲਏ, ਬੱਚੇ ਬਾਲੇ ਚੰਗੇ ਉੱਡ ਗਏ, ਠੀਕ ਆ, ਹੁਣ ਮੈਨੂੰ ਤਾਂ ਤੁਸੀਂ ਰਾਜਨ ਦੇ ਕਹਿ ਕੇ ਦਿੱਤੇ ਆ, ਮੈਂ ਹੁਣ ਜਿਹਨੂੰ ਦਊਂਗਾ ਰਾਜਨ ਦੇ ਕਹਿ ਕੇ ਫੜਾਈ ਜਾਊਂਗਾ ਵੀ ਆਹ ਰਾਜਨ ਵਾਲਿਆ ਮਿੱਤਰਾ ਲੈ ਜਾ, ਰਾਜਨ ਵਾਲਿਆ ਲੈ ਜਾ, ਹੁਣ ਤੁਹਾਨੂੰ ਪਤਾ ਵੀ ਕਿਹਦੇ ਵਾਲੇ ਸੀ, ਉਹ ਐਂ ਪਾਪੂਲੇਸ਼ਨ ਵੀ ਮੈਨੂੰ ਲੱਗਦਾ ਵੀ ਖਿੰਡ ਗਈ ਕਬੂਤਰਾਂ ਦੀ, ਹੈਨਾ ਬਣਿਆ ਕੰਮ ਮੇਰਾ, ਕਿਉਂਕਿ ਖਿਡਾਰੀ ਬੰਦਾ, ਮੈਂ ਇੱਕ ਗੱਲ ਦੱਸਦਾ ਨਾ, ਮੈਂ ਗੌਰ ਵੀ ਕਰੀ ਆ ਵੀ ਜਿੰਨੇ ਉਸਤਾਦ ਲੋਕ ਨੇ ਉਹਨਾਂ ਨੇ ਕਦੇ ਸੱਚ ਦੱਸ ਕੇ ਕਿਸੇ ਨੂੰ ਕਬੂਤਰ ਨਹੀਂ ਦਿੱਤਾ, ਕੀ ਕਹਿਣਾ 2-4% ਬੰਦਿਆਂ ਨੇ ਦੇਤਾ ਹੋਵੇ, ਨਹੀਂ ਬੰਦੇ ਕਿਸੇ ਨੂੰ ਆਏ ਨਹੀਂ ਦੱਸ ਕੇ ਦਿੰਦੇ ਵੀ ਆਹ ਫਲਾਨਿਆਂ ਦੇ ਵਿੱਚੋਂ ਆ, ਝੋਂਕਿਆਂ ਦੇ, ਉਹ ਕਹਿੰਦੇ ਵੀ ਆਹ ਇਹਨਾਂ 'ਚੋਂ ਆ ਡਾਲਾ, ਸਹੀ ਗੱਲ ਆ, ਲੱਗ ਜੇ ਲਾਲਾ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਵੀ ਜੇ ਆਪਾਂ ਸੱਚ ਦੱਸਤਾ ਤਾਂ ਵਿੱਚੋਂ ਕਬੂਤਰਾਂ ਦੇ ਕੁਛ ਹੋਰ ਨਿਕਲਿਆ, ਉਹ ਵੀ ਫਾਇਦਾ ਕੀ ਆ, ਹੈ ਨਾ, ਵੀ ਨਾ ਹੀ ਇਹਨੇ ਸਾਂਭ ਕਰਨੇ ਆਪਾਂ, ਵੀ ਜਿਹਨੂੰ ਚੰਗੇ ਦਾ ਨਾਂ ਲੈ ਕੇ ਦੇਵਾਂਗੇ ਫਿਰ ਸਾਲਾ ਸਾਂਭ ਵੀ ਕਰੂ ਤੇ ਡਾਊ ਵੀ, ਮੇਰਾ ਸੱਚ ਗੱਲ ਉੱਥੇ ਹੀ ਮੁੱਕ ਜਾਂਦੇ ਵੀ ਸਾਂਭਦੇ ਆ, ਸਾਂਭਦੇ ਆ, ਮੇਰਾ ਸਿਸਟਮ ਕਹਿੰਦੇ ਇੱਕ ਹੋਰ ਆ ਵੀਰੇ, ਚਲੋ ਮੇਰਾ ਭਰਾ ਬੈਠਾ ਇੱਕ ਹਰਮਨ ਭਰਾ ਬਾਹਰ ਆ, ਇਹ ਦੋਨਾਂ ਨੂੰ ਸੌਂਕ ਆ ਮੇਰੇ ਭਾਈਆਂ ਨੂੰ, ਠੀਕ ਆ, ਇਹਨਾਂ ਨੂੰ ਤਾਂ ਪਤਾ ਵੀ ਮੇਰੀ ਆਹ ਕਿਹੜੀ ਬਲੱਡ ਲਾਈਨ ਆ, ਕਿਹਦੇ ਨਾਲ ਕਿਹੜਾ ਉੱਠਦਾ, ਇਹਨਾਂ ਦੋਨਾਂ ਨੂੰ ਪਤਾ, ਹੁਣ ਆਹ ਬੰਦਾ ਮੇਰੇ ਨਾਲ ਜੁੜਿਆ ਹੋਇਆ ਮੁੰਡਾ ਰਾਏਕੋਟ ਤੋਂ ਭਰਾ ਵਾ, ਇਹ ਮੇਰੇ ਨਾਲ ਬਾਜ਼ੀਆਂ 'ਤੇ ਵੀ ਵਿਚਾਰਾ ਜਾਂਦਾ ਰਿਹਾ, ਠੀਕ ਆ, ਮੇਰੇ ਨਾਲ ਔਖੇ ਸੌਖੇ ਸਮੇਂ 'ਚ ਵੀ ਜਾਂਦਾ ਰਿਹਾ, ਰਿਸ਼ਤੇਦਾਰੀਆਂ 'ਚ ਵੀ ਗੱਡੀ ਲੈ ਕੇ ਜਾਂਦਾ ਰਿਹਾ, ਜਦੋਂ ਇਹਨੇ ਕਬੂਤਰ ਰੱਖੇ ਕਹਿੰਦਾ ਬਾਈ ਮੈਂ ਤੇਰੇ ਨਾਲ ਜੁੜਨਾ, ਮੈਂ ਕਿਹਾ ਚੱਲ ਕੋਈ ਗੱਲ ਨਹੀਂ ਜੁੜ ਜਾ, ਮੇਰੇ ਉਸ ਸਾਲ ਜਿਹੜੇ ਕਬੂਤਰ ਜਿੱਤੇ ਚਾਹੇ ਕੋਈ 3 ਜਿੱਤਿਆ ਕੋਈ 4 ਜਿੱਤੇ ਆ, ਮੈਨੂੰ ਪਤਾ ਸੀਗਾ ਬਾਕੀ ਇਹਦੀ ਮਿਹਨਤ ਆ, ਮੈਂ ਕਿਹਾ ਵੀ ਲੈ ਭੀਵੇਂ ਜੇ ਮੈਂ ਤੈਨੂੰ ਹੋਰ ਦਊਂਗਾ ਨਾ ਤੂੰ ਕਹੇਗਾ ਵੀ ਪਤਾ ਨਹੀਂ ਵੀਰ ਨੇ ਕਿਹੜੇ ਦਿੱਤੇ, ਤੈਨੂੰ ਐਂ ਪਤਾ ਵੀ ਆਪਣੇ ਕਿਹੜੇ ਨਰਮ ਦੀਨਾ ਜਿੱਤੇ ਆ, ਕਿਹੜੀ ਕਿਹੜੀ ਬਲੱਡ ਲਾਈਨ 'ਚੋਂ, ਕਹਿੰਦਾ ਹਾਂ ਮੈਨੂੰ ਪਤਾ, ਮੈਂ ਕਿਹਾ ਭੀਵੇਂ ਉਹੀ
ਕਿਉਂਕਿ ਭਾਈ ਨੂੰ ਬਾਹ ਤੋਂ ਫੜ ਕੇ ਖੜਾ ਕਰਨਾ, ਨਾ ਕਿ ਉਹ ਪੌੜੀ ਚੜਦਾ ਦੇਖ ਕੇ ਪੌੜੀ ਖਿੱਚ ਕੇ ਥੱਲੇ ਸਿੱਟਣਾ। ਅਗਲਾ ਡਿੱਗ ਪਏ। ਤੇ ਭਾਈ ਇੱਕ ਆਪਾਂ ਹੋਰ ਗੱਲ ਕਰਦੇ ਆ, ਜਿਹੜੀਆਂ ਹੁਣ ਬਾਜੀਆਂ ਵੇਲੇ ਬਦਾਮ ਤੇ ਕਣਕੀ ਪਾਉਣੇ ਜਾਂ ਹੋਰ ਵੀ ਕੁਛ ਚੱਲਦਾ ਇਹਨਾਂ ਨੂੰ, ਫਿਰ ਜਦੋਂ ਡਾਰ ਤੇ ਕੱਢ ਲੈਂਦੇ ਹੋ ਵੀਰੇ? ਜਦੋਂ ਅਸੀਂ ਡਾਰ ਤੇ ਕੱਢ ਜਾਂਦੇ ਹਾਂ ਨਾ, ਕਬੂਤਰ ਦੇ ਵਜ਼ਨ ਤੇ ਵੀ ਡਿਪੈਂਡ ਕਰਦਾ। ਸਿਆਲਾਂ 'ਚ ਤਾਂ ਚਲੋ ਆਪਾਂ ਸਾਰੀ ਖੁਰਾਕ ਪੂਰੀ ਵਧੀਆ ਪਾਉਂਦੇ ਹਾਂ, ਜ਼ੋਰ ਲਾਉਂਦੇ ਹਾਂ, ਜ਼ੋਰ ਵੀ ਉੱਥੋਂ ਤੱਕ ਲਾਉਣਾ ਚਾਹੀਦਾ, ਮੌਸਮ ਦੇਖ ਕੇ ਖੁਰਾਕ ਪਾਉਣੀ ਚਾਹੀਦੀ। ਬਿਲਕੁਲ ਠੀਕ ਆ, ਮੌਸਮ ਦੇਖ ਕੇ ਖੁਰਾਕ ਪਾਓ ਵੀ ਕਿਹੜੀ ਖੁਰਾਕ ਆਹ ਮੌਸਮ 'ਚ ਇਹ ਐਡਜਸਟ ਕਰ ਸਕਦੇ ਹਾਂ ਨਾ। ਅਤੇ ਮੇਰਾ ਸੈੱਟ ਮੈਂ ਕਹਿੰਦਾ ਕਈ ਵਾਰੀ ਕਬੂਤਰ ਬਾਈ ਥੱਲਿਓਂ ਵੇਟ ਘਟਾ ਜਾਂਦਾ ਜਾਂ ਘੱਟ ਹੁੰਦਾ ਵੇਟ ਕਈ ਵਾਰੀ ਕਬੂਤਰ ਦਾ, ਤਾਂ ਉਹਨੂੰ ਮੈਂ ਜਿਵੇਂ 5-7-10 ਦਿਨ ਸੋਇਆਬੀਨ ਵੀ ਭਿਉਂ ਕੇ ਬਦਾਮਾਂ ਦੇ ਨਾਲ ਮੈਂ 8-10 ਦਾਣੇ ਉਹਨੂੰ ਪਾ ਦਿੰਦਾ। ਮਾੜੀ ਨਹੀਂ ਹੈਗੀ ਵੀਰੇ, ਜਿੱਥੋਂ ਤੱਕ ਮਾੜਾ ਜਿਹਾ ਸਿਸਟਮ ਆ ਜਾਂ ਹੋਰ ਆ ਉਹ ਆਪਦੇ 'ਤੇ ਡਿਪੈਂਡ ਕਰਦਾ। ਮੇਰੇ ਭਰਾ ਦੀ ਖੇਡਦੇ ਦੀ ਲੱਤ ਟੁੱਟ ਗਈ ਬਾਈ, ਚਲੋ ਮੈਂ ਫੁੱਟਬਾਲ ਖੇਡਦੇ ਦੀ ਪਿੰਡ, ਅਤੇ ਉਹਦੀ ਜਦੋਂ ਲੱਤ ਟੁੱਟ ਗਈ ਤਾਂ ਹੁਣ ਦੋ ਭਾਈ ਅਸੀਂ ਪਹਿਲਾਂ ਮੰਜੇ 'ਤੇ ਬੈਠੇ, ਜਿਹੜਾ ਪਹਿਲਾਂ ਇੱਕ ਭਰਾ ਦਾ ਐਕਸਪਾਇਰ ਹੋ ਗਿਆ ਮੇਰਾ ਵੱਡਾ ਭਰਾ ਸਵਰਗ ਵਾਸੀ ਸਰਦਾਰ ਜਸਵੀਰ ਸਿੰਘ ਹੈ ਨਾ, ਉਹ ਵਿਚਾਰੇ ਤੋਂ ਬੋਲਿਆ ਨਹੀਂ ਜਾਂਦਾ ਸੀਗਾ, ਦੌਰੇ ਪੈਂਦੇ ਸੀ ਹੈ ਨਾ, ਉਹਦੀ ਵੀ ਡੈਥ ਹੋ ਗਈ। ਹਾਂ ਉਹਦੀ ਡੈਥ ਹੋ ਗਈ ਵੀਰੇ ਕਰੋਨਾ ਕਾਲ 'ਚ, ਅਤੇ ਅਟੈਕ ਹੋ ਗਿਆ ਸੀ ਉਹਨੂੰ ਵੀਰ ਨੂੰ। ਅਤੇ ਜਦੋਂ ਲੱਤ ਟੁੱਟ ਗਈ ਮੈਨੂੰ ਐਂ ਹੋਇਆ ਵੀ ਦੋ ਭਾਈ ਪਹਿਲਾਂ ਮੰਜੇ 'ਤੇ ਆ, ਤਾਂ ਮੇਰੇ ਕੋਲ ਭਰਾ ਆਉਂਦਾ ਸੀਗਾ, ਇਹਦਾ ਕੀ ਕਰੀਏ ਯਾਰ, ਹਾਂ ਇਹਦਾ ਕੀ ਕਰਾਂਗੇ ਵੀ ਜੇ ਮਾੜਾ ਕੀ ਬੰਦਾ ਕੰਮ ਦਾ ਸੀ ਉਹ ਮੰਜੇ ਤੇ ਪੈ ਗਿਆ, ਵੀ ਜੇ ਮਾੜਾ ਮੋਟਾ ਵੀ ਫਾਲਟ ਰਹਿ ਗਿਆ ਵੀ ਮੇਰੀ ਤਾਂ ਦੁਨੀਆ ਉੱਜੜ ਗਈ। ਉੱਜੜ ਗਈ, ਸਹੀ ਗੱਲ। ਮੇਰੇ ਕੋਲ ਇੱਕ ਭਰਾ ਆਉਂਦਾ ਸੀ ਮੇਰਾ ਸਵਰਗਵਾਸੀ ਸਰਦਾਰ ਬੇਅੰਤ ਸਿੰਘ ਮਾਣੂ ਕੇ ਗਿੱਲਾਂ ਤੋਂ, ਜਦੋਂ ਉਹ ਆਉਂਦਾ ਸੀ ਉਹ ਵੀਰ ਮੇਰੇ ਕੋਲ ਆਇਆ ਪਤਾ ਲੈਣ ਭਰਾ ਦਾ, ਮੈਨੂੰ ਕਹਿੰਦਾ ਗੁਰਦੀਪ ਡੈਲਣਾ ਥੋੜ੍ਹਾ ਕਰ ਵੀ ਤੂੰ ਇਹਨੂੰ ਯਾਰ ਸੋਇਆਬੀਨ ਨਾਲ ਰਿਲੇਟਡ ਚੀਜ਼ਾਂ ਦੇ। ਮੈਂ ਕਿਹਾ ਯਾਰ ਇਹ ਤਾਂ ਵੀ ਸੂਪ ਵਗੈਰਾ ਵੀ ਨਹੀਂ ਪੀਂਦਾ ਨਾ ਚਿਕਨ ਵਗੈਰਾ ਖਾਂਦਾ ਹੈ ਨਾ, ਅਤੇ ਉਹ ਕਹਿੰਦਾ ਤੂੰ ਐਂ ਕਰ ਇਹਨੂੰ ਸੋਇਆਬੀਨ ਰਿਲੇਟਡ ਚੀਜ਼ਾਂ ਦੇ, 15 ਦਿਨ ਮੇਰੇ ਕਹੇ ਤਾਂ ਦੇ ਕੇ ਦੇਖ ਲਾ, ਉਦੋਂ ਬਾਅਦ 'ਚ ਐਕਸਰਾ ਕਰਾਈ ਲੱਗਦਾ। ਗੱਗੇ ਵੀ ਯਕੀਨ ਮੰਨੀ, ਮੈਂ ਉਹ 15-20 ਦਿਨ ਉਹਨੂੰ ਉਹ ਚੀਜ਼ ਦਿੱਤੀ ਸੋਇਆਬੀਨ ਨਾਲ ਰਿਲੇਟਡ, ਚਾਹੇ ਪਨੀਰ ਲਾ ਲਓ ਚਾਹੇ ਹਾਂ ਭੁੰਨ ਕੇ ਵੀ ਸੋਇਆਬੀਨ ਦਿੱਤੀ। ਤਾਂ ਉਦੋਂ ਬਾਅਦ 'ਚ ਇੱਕ ਲਾਈਫ ਕੇਅਰ ਮਾਤਾ ਨੂੰ ਦਵਾਈ ਦਵਾਉਣ ਚਲੇ ਗਏ ਸੀ, ਮਾਤਾ ਬਿਮਾਰ ਰਹਿੰਦੇ ਸੀ, ਉੱਥੇ ਅਸੀਂ ਐਕਸਰਾ ਕਰ ਲਿਆ ਆਪਣੇ ਧਾਲੀਆਂ ਤੋਂ, ਮੁੰਡਾ ਅੰਗਰੇਜ਼ ਆਪਣਾ ਭਰਾ, ਉਹ ਕਹਿੰਦਾ ਲਿਆ ਮੈਂ ਤੇਰੀ ਲੱਤ ਦੇਖਾਂ ਹਰਮਨ, ਵੀ ਪਲਾਸਤਰੋਮ ਹੀ ਕਰਿਆ ਹੋਇਆ। ਜਦੋਂ ਲੱਤ ਦੇਖੀ ਬਾਈ ਜਿੱਥੇ ਜਿਹੜੀ ਸਹੀ ਲੱਤ ਸੀ ਉਹਦੇ ਨੋਂ ਵੀ ਵੱਧ ਮਾਸ ਚਰਬੀ ਉਹ ਲੱਤ 'ਤੇ ਜਿਹੜੀ ਟੁੱਟੀ ਹੋਈ ਸੀ ਉਹ ਬਣ ਗਈ। ਕੋਈ ਕਹਿ ਨਹੀਂ ਸਕਦਾ ਵੀ ਉਹਦੇ ਸੱਟ ਲੱਗ ਕੇ ਜਾਂ ਹੱਡੀ ਟੁੱਟੀ ਸੀ ਜਾਂ ਕੋਈ ਇੱਦਾਂ ਹੋਇਆ ਸੀ, ਬਦਾਮਾਂ ਦੇ ਨਾਲ ਜੇ 10 ਦਾਣੇ ਹਾਂ ਕੋਈ ਚੱਕਰ ਨਹੀਂ। ਜਦੋਂ ਤੁਸੀਂ ਭਿੱਜ ਗਈ ਨਾ ਵੱਧ ਟਾਈਮ ਭਿਉਂ ਲਓ, ਜਦੋਂ ਤੁਸੀਂ ਉਹਦਾ ਉੱਪਰਲਾ ਫੋਲਕ ਲੈ ਜਾਂਦਾ ਲਾਉਣੀ ਆ ਉਹ ਲਾਉਣਾ ਜਿਹੜਾ ਉੱਪਰਲਾ ਫੋਲਕ ਨਹੀਂ ਹੁੰਦਾ ਤੋਂ ਬਿਨਾਂ ਦੇਣੀ, ਹਾਂ ਉਹ ਉਹਨੂੰ ਭੰਨ ਕੇ ਦੇਖੋ ਐਂ ਜਿਹੜੀ ਚੀਜ਼ ਬਾਈ ਫਸ ਗਈ ਹਾਰਡ ਨਹੀਂ, ਤਾਂ ਇਹਦਾ ਮਤਲਬ ਆ ਜਿਹੜਾ ਲਿਵਰ ਆ ਉਹ ਛੇਤੀ ਐਡਜਸਟ ਕਰੂ, ਉਹਨੂੰ ਛੇਤੀ ਪਚਾਓ, ਸਖਤ ਵਾਲੀ ਹੁੰਦੀ ਨਾ ਸੋਇਆਬੀਨ, ਹਾਂ ਉਦਾਂ ਸਖਤ ਹੁੰਦੀ ਆ, ਜਦੋਂ ਉਹ ਭਿਉਂਤੀ ਗਈ ਉਹਦਾ ਪੋਲੀ ਹੋਣੀ ਆ ਬਈਰੇ, ਉਹਦੇ ਵਿੱਚ ਸਾਰਿਆਂ ਨੂੰ ਵੱਧ ਨਿਊਟ੍ਰੀਅਸ ਨਾ, ਚਾਹੇ ਕੈਲਸ਼ੀਅਮ ਲਾ ਲਓ, ਠੀਕ ਆ ਬਦਾਮ ਤਾਂ ਦੇਣੇ ਦੇਣੇ ਆ, ਬਦਾਮ ਤੇ ਕਣਕ ਇੱਕ ਬਾਈ ਹੋਰ ਆਪਾਂ ਗੱਲ ਕਰਦੇ ਆ, ਤੇ ਉਹ ਦੇਤੀ ਸੋਇਆਬੀਨ ਆਪਾਂ, ਬਦਾਮ ਜਦੋਂ ਚੁਗ ਲਏ ਉਹਨਾਂ ਨੇ ਨਾਲ ਹੀ ਪਾ ਦੇਣੀ ਚੁਗ ਲੈਣੀ ਹਾਂਜੀ, ਤੇ ਉਦੋਂ ਬਾਅਦ ਬਸ ਉਦੋਂ ਫਿਰ ਵੀਰੇ ਆਪਣੇ ਜਿਹੜੀ ਮੌਸਮ ਦੇ ਹਿਸਾਬ ਨਾਲ ਭਿੱਜੀ ਹੋਈ ਕਣਕ ਭਿਉਂਕੇ ਪਾਉਣਾ ਮੈਂ, ਕਣਕ ਭਿਉਂਕੇ ਪਾਉਣੀ ਆ ਸਵੇਰੇ ਭਿਉਂ ਦਿੰਦੇ ਵੀਰੇ, ਤਕਰੀਬਨ ਉਹ ਅਸੀਂ 1.5-2 ਘੰਟੇ ਭਿਉਂਦੇ ਹਾਂ ਬਸ, ਹਾਂ ਉਨੇ ਚੋਰੀ ਗਰਮੈਸ ਨਿਕਲ ਜਾਂਦੀ ਆ, ਉਹਨੂੰ ਖਿਲਾਰ ਕੇ ਸੁਕਾ ਕੇ ਜੇ ਪਾ ਦੇਣੀ, ਹਾਂ ਸੁਕਾ ਕੇ ਜੇ ਪਾ ਦੇਣੀ ਆ ਜਾਨਵਰ ਨੂੰ। ਚਲ ਇਹ ਵੀ ਵਧੀਆ ਗੱਲ ਦੱਸੀ ਆ ਬਾਈ ਨੇ, ਤੇ ਇਹਦਾ ਕਾਰਨ ਕੀ ਆ ਫਿਰ ਜਿਹੜੀ ਭਿਉਂਕੇ ਪਾਉਣੇ ਆਪਾਂ ਵੀਰੇ? ਭਿਉਂਕੇ ਛੇਤੀ ਹਜਮ ਹੋ ਜਾਂਦਾ, ਹਾਂ ਗਰਮੀ ਛੇਤੀ ਇੱਕ ਛੇਤੀ ਯਾਰ, ਆਪਾਂ ਅਕਸਰ ਹੀ ਗਰਮੀਆਂ ਦੇ ਵਿੱਚ ਜਿਹੜੀ ਆਪਦੀ ਵੀ ਖੁਰਾਕ ਆ ਨਾ ਉਹੀ ਲੈਂਦੇ ਹਾਂ ਆਪਾਂ ਵੀ ਜਿਹੜੀ ਛੇਤੀ ਪਚ ਸਕੇ, ਛੇਤੀ ਪਚ ਜੇ, ਸਹੀ ਗੱਲ। ਮੰਨ ਲਓ ਵੀ ਹੁਣ ਆਪਾਂ ਕਈ ਵਾਰੀ ਲਗਾਤਾਰ ਕਬੂਤਰ ਕੱਢਦੇ ਹਾਂ ਵੀਰੇ, ਵੀ ਉਹ ਗਰਮੀ ਦੇ ਦਿਨਾਂ 'ਚ ਕੱਢਣ ਲੱਗ ਗਏ, ਹੁਣ ਜੇ ਆਪਾਂ ਚੀਜ਼ਾਂ ਹੀ ਉਹਨੂੰ ਇਹੋ ਜਿਹੀਆਂ ਪਾਤੀਆਂ ਵੀ ਸਵੇਰ ਨੂੰ ਉਹ ਪੋਟਾ ਭਰਿਆ ਬੈਠਾ, ਠੀਕ ਆ ਸੁੱਕੀ ਡਾਈ ਉਹਦੀ ਲੈਣ ਲੱਗ ਗਏ ਘਰੇ ਡਾਤਾ ਉਹ, ਤਾਂ ਤੈਨੂੰ ਆਪ ਹੀ ਪਤਾ ਵੀਰੇ ਉਹ ਸੰਘ ਪੱਟ ਕੇ ਕਿਸੇ ਪਾਸੇ ਟੱਚ ਮਾਰੂ, ਡੇਗੂ ਹਰੀਆਂ ਬਿੱਠਾਂ ਲਾਊ ਹੈ ਨਾ, ਲਿਵਰ ਖਰਾਬ ਕਰੂ ਪੋਟਾ, ਠੀਕ ਆ ਆਹ ਚੀਜ਼ ਹੋ ਜਾਂਦੀ ਹੈ ਵੀਰੇ 'ਚ। ਬਿਲਕੁਲ ਸਹੀ, ਹਾਂ ਗੱਲਾਂ ਬਾਈ ਨੇ ਸਾਰੀਆਂ ਜਿਵੇਂ ਕਹਿੰਦਾ ਜਾਣਕਾਰੀ ਵਾਲੀਆਂ ਨੌਲੇਜ ਵਾਲੀਆਂ ਦੱਸੀਆਂ ਨੇ, ਅਤੇ ਬਹੁਤ ਘੈਂਟ ਗੱਲਾਂ ਕੀਤੀਆਂ ਹੈ ਨਾ ਬਾਈ ਨੇ। ਅਤੇ ਬਾਈ ਇੱਕ ਆਪਾਂ ਹੋਰ ਗੱਲ ਕਰਦੇ ਹਾਂ ਵੀ ਬੜਾ ਪਾਣੀ ਦਵਾਈ, ਹਾਂਜੀ ਵੀਰੇ ਬੜਾ ਪਾਣੀ ਦਵਾਈ ਬਾਈ ਕਿਹੜੀ ਲਾਉਂਦੇ ਹੋ ਤੁਸੀਂ ਵੀਰੇ? ਪਹਿਲਾਂ ਤਾਂ ਜਿਹੜੀ ਆਪਾਂ ਡਰੌਂਟਲ ਯੂਜ਼ ਕਰਦੇ ਸੀ, ਕਿੰਨੀ ਲਾਉਂਦੇ ਸੀ ਬਾਈ ਡਰੌਂਟਲ? ਇੱਕ ਗੋਲੀ ਮੈਂ 50 ਕਬੂਤਰਾਂ ਨੂੰ ਲਾਉਂਦਾ ਸੀ, 50 ਕਬੂਤਰਾਂ ਭੁੱਖਿਆਂ ਨੂੰ ਜਮਾਂ। ਉਹ ਮੈਂ ਇੱਕ ਮੋਰਨਿੰਗ ਟਾਈਮ ਜਿਵੇਂ ਹੁਣ ਕੱਲ੍ਹ ਨੂੰ ਲਾਉਣੀ ਆ, ਅੱਜ ਮੋਰਨਿੰਗ ਟਾਈਮ ਥੋੜ੍ਹੀ ਬਹੁਤੀ ਹਲਕੀ ਡਾਇਟ ਉਹਨਾਂ ਨੂੰ ਦੇ ਦੇਣੀ ਆ, ਖਾਲੀ ਹੋਣਾ ਕੱਲ੍ਹ, ਹਾਂ ਵੀ ਸਵੇਰ ਨੂੰ ਖਾਲੀ ਹੋ ਜਾਣਾ, ਅਤੇ ਉਹ ਮੈਂ ਲਾ ਕੇ ਉਹਨਾਂ ਨੂੰ, ਅਤੇ ਉਦੋਂ ਬਾਅਦ ਵੀਰੇ ਜਿਹੜੀ ਡਰੌਂਟਲ ਆ ਉਹ ਤੇਜ਼ ਬਹੁਤ ਆ, ਠੀਕ ਆ ਚਲੋ ਮਜਬੂਰੀ ਬਸ ਸੀਗੀ ਹੈ ਨਾ, ਅਤੇ ਕੁਛ ਵੀ ਲਾ ਲਓ
ਉਦੋਂ ਬਾਅਦ 'ਚ ਆਪਾਂ ਨੂੰ ਵੱਧ ਤੋਂ ਵੱਧ ਉਹਦੇ ਲੀਵਰ ਦਾ ਧਿਆਨ ਰੱਖਣਾ ਪੈਂਦਾ ਸੀ। ਠੀਕ ਹੈ, ਜਿਵੇਂ ਕੋਈ ਲੀਵਰ ਟੋਨਿਕ ਜਾਂ ਆਰਕ ਵਗੈਰਾ ਉਹਨੂੰ ਆਪਾਂ ਦਿੰਦੇ ਸੀ। ਠੀਕ ਹੈ, ਹਾਂਜੀ। ਤੇ ਹੁਣ ਆਪਾਂ ਬਾਹਰਲੀ ਆ। ਠੀਕ ਹੈ, ਡਾਕਟਰ ਪਾਸ ਲਾਉਂਦੇ ਸੀ ਬਾਈ ਗੋਲੀ, ਮੰਨ ਕੇ ਚੱਲੋ ਬਾਈ ਖੁਰਾਕ ਸ਼ੁਰੂ ਕਰਕੇ ਲਾਉਂਦੇ ਸੀ ਜਾਂ ਖੁਰਾਕ ਉਹ ਤੋਂ ਬਾਅਦ ਪਾਉਣ ਲੱਗਦੇ ਸੀ, ਜਾਂ ਦੋ ਚਾਰ ਦਿਨ ਪਹਿਲਾਂ ਸ਼ੁਰੂ ਕਰਦੇ ਸੀ ਖੁਰਾਕ ਵੀ ਯਾਰ ਗੋਲੀ ਦਾ ਅਸਰ ਹੋਊਗਾ ਖੁਰਾਕ ਸ਼ੁਰੂ ਕਰਦੀ? ਮੇਰਾ ਸਿਸਟਮ ਕੀ ਸੀਗਾ, ਅਸੀਂ ਦੇਖ ਕੇ ਲਾਉਂਦੇ ਹੁੰਦੇ ਹਾਂ। ਇੱਕ ਤਾਂ ਜਦੋਂ ਬੱਚੇ ਪੱਕੇ ਲਾ ਗਏ ਸਾਡੇ, ਠੀਕ ਆ, ਪੱਕੇ ਲਾ ਕੇ ਰੋਕ ਲਏ, ਇੱਕ ਗਿਰੀ ਅਸੀਂ ਉਦੋਂ ਲਾਉਣੀ ਆ। ਠੀਕ ਹੈ, ਦਵਾਈ ਸਿਆਲਾਂ ਦੇ ਵਿੱਚ, ਹਾਂ ਸਹੀ ਹੈ। ਠੀਕ ਆ, ਉਦੋਂ ਲਾਤੀ, ਉਦੋਂ ਬਾਅਦ ਜਿਹੜੀ ਅਸੀਂ ਦੁਬਾਰੇ ਦਵਾਈ ਲਾਉਣੀ ਆ ਉਹ ਅਸੀਂ ਦੇਖਣਾ ਵੀ ਜਾਂ ਤਾਂ ਕੱਢਣ ਤੋਂ ਪਹਿਲਾਂ ਲਾ ਲਓ, ਠੀਕ ਆ, ਜਾਂ ਫਿਰ ਜਦੋਂ ਕੱਢ ਲਏ ਜਾਨਵਰ ਪ੍ਰੋਪਰ ਤੌਰ 'ਤੇ ਵੀ ਪਤਾ ਲੱਗ ਗਿਆ ਵੀ ਅੱਜ ਰੇਮ ਜਿਹਾ ਦਿਨ ਬਣ ਗਿਆ ਵੀ ਕੱਲ੍ਹ ਨੂੰ ਬੱਦਲਵਾਈ ਆ। ਠੀਕ ਆ, ਕਈ ਅਕਸਰ ਵੀਰ ਕਹਿੰਦੇ ਆ ਵੀ ਯਾਰ ਧੁੱਪੇ ਪਾਉਂਦੇ ਆ ਜਾਨਵਰ ਜੀ ਲਾ ਕੇ, ਹੈ ਨਾ, ਪਰ ਧੁੱਪੇ ਉਹ ਸਿਆਲਾਂ 'ਚ ਹੀ ਚੱਲਦਾ ਵੀਰੇ, ਗਰਮੀ ਦਾ ਬਾਈ ਬਾਲੇ, ਗਰਮੀ ਦੇ ਵਿੱਚ ਬਾਈ ਜੇ ਆਪਾਂ ਉਹਨਾਂ ਨੂੰ ਉਹ ਡਰੌਂਟਲ ਲਾ ਕੇ 2 ਘੰਟੇ ਧੁੱਪੇ ਪਾ ਦਾਂਗੇ ਬਾਈ ਉਹਨਾਂ ਦਾ ਨਾਸ ਬਾਜੂ, ਉੱਠਦੇ ਨਹੀਂ ਕਬੂਤਰ, ਨਹੀਂ ਉੱਠਦੇ ਵੀਰੇ, ਡੱਡ ਹੋ ਜਾਣਾ ਜਮੇ, ਡੱਡੇ ਮਰਜੀ ਡੰਡੇ ਮਾਰੀਏ ਉੱਠਦੇ ਹੀ ਮੁੜ ਕੇ ਉਹ। ਤੇ ਹੁਣ ਜਿਹੜੀ ਆਪਾਂ ਹੁਣ ਵਰਤਦੇ ਆ ਉਹ ਤਕਰੀਬਨ ਹੁਣ ਕਬੂਤਰਾਂ ਲਈ ਬਣੀ ਹੋਈ ਆ ਵੀਰੇ, ਕਿਹੜੀ ਬਾਈ ਵਰਤਦੇ ਉਹ? ਆਪਾਂ ਵਾਰਮ ਆਊਟ ਵਰਤਦੇ ਆ ਵੀਰੇ, ਵਾਰਮ ਆਊਟ, ਹਾਂਜੀ, ਕਿਵੇਂ ਲਾਉਣੀ ਆ ਬਾਈ? 5 mg ਉਹ ਵੀਰੇ ਸਿੰਪਲੀ ਫੰਡਾ ਕਬੂਤਰ ਭੁੱਖਾ ਰੱਖ ਕੇ ਜਿਵੇਂ ਆਪਾਂ ਡਰਾਉਂਦੇ, 5 mg ਆ ਜਿਹੜੀ 10 mg ਆ ਉਹ ਅੱਧੀ ਲੱਗਣੀ ਆ, ਜਿਹੜੀ 5 mg ਉਹ ਆਪਾਂ ਇੱਕ ਲਾਉਣੇ ਆ ਭੁੱਖਾ ਰੱਖ ਕੇ, ਹਾਂ ਭੁੱਖਾ ਰੱਖ ਕੇ, ਨਰਨੇ ਕਾਲ, ਹਾਂ ਨਰਨੇ ਕਾਲ ਜੇ ਲਾ ਕੇ ਵੀਰੇ 20 ml ਪਾਣੀ ਦੇ ਦੇਣਾ। ਠੀਕ ਆ, ਉਦੋਂ ਬਾਅਦ ਜਦੋਂ ਉਹ ਪਾਣੀ ਖਿੱਚ ਲਿਆ 15-20 ml ਫੇਰ ਦੇ ਕੇ ਮੜਾਪੋ ਦੇ ਖਤਮ, ਤੇ ਇਦੋਂ ਬਾਅਦ ਵੀਰੇ ਕੱਢਦੀ ਵੀ ਮੜਾਪੋ ਪਿੱਛੇ, ਹਾਂ ਵੀਰੇ ਬਹੁਤ ਕੱਢਦੀ ਆ, ਬਹੁਤ ਤਕੜਾ ਰਿਜ਼ਲਟ ਆ ਵੀਰੇ, ਮੈਡੀ ਵਰਮ, ਵਾਰਮ ਆਊਟ, ਵਾਰਮ ਆਊਟ, ਮੈਡੀ ਵਰਮ ਵੀ ਆਉਂਦੀ ਆ, ਵਾਰਮ ਆਊਟ ਕਿੱਥੋਂ ਮਿਲਦੀ? ਅਸੀਂ ਵਾਰਮ ਆਊਟ ਵਾਰਮ ਹੀ ਮਿਲਦੀ, ਮੇਰੇ ਤਾਂ ਵੀਰੇ ਭਰਾ ਵਾ ਆ ਬੈਠਾ ਇਹ ਭੇਜ ਦਿੰਦਾ ਬਾਈ, ਲੈ ਕੇ ਬਾਈ ਕਿੱਥੋਂ ਕਿੱਥੋਂ ਮਿਲਦੀ ਹੈਗੀ ਇਹ? ਇਹ ਵੀਰੇ ਆਰਡਰ ਕੀਤੀ ਸੀਗੀ, ਆਸਟ੍ਰੇਲੀਆ ਕਰਨੀ ਪੈਂਦੀ ਹੈ। ਅੱਛਾ, ਆਸਟ੍ਰੇਲੀਆ ਆਨਲਾਈਨ ਆਰਡਰ ਕਰਨੀ ਪੈਂਦੀ ਹੈ, ਵਾਰਮ ਉਹਨਾਂ ਦਾ? ਠੀਕ ਹੈ, ਬਾਹਰ ਫਾਰਮ ਆ ਉਹਨਾਂ ਦਾ। ਠੀਕ ਆ, ਠੀਕ ਆ, ਬਾਈ ਲੈ ਕੇ ਆਇਆ ਸੀਗਾ। ਤੇ ਬਾਈ ਕਿੰਨੇ ਕੁ ਦੀ ਪੈ ਜਾਂਦੀ ਸੀ ਸੀ ਇਹ? ਵੀਰੇ 50-60 ਡਾਲਰ ਦੇ ਵਿੱਚ ਵਿੱਚ। 50 ਡਾਲਰ ਦੀ ਤੂੰ ਕਿੰਨੇ ਰੁਪਈਆਂ ਦੀ ਬਹਿ ਗਈ ਹੋ? 2500-2600 ਦੀ ਹੋ ਗਈ ਹੋਊਗਾ, ਹਾਂ ਇੰਨੇ ਕੁ ਦੀ, 2500-3000 ਦੀ ਪੈਂਦੀ ਆ ਬਾਹਰਲੇ ਪੈਸਿਆਂ ਦੀ, ਤੁਸੀਂ ਐਂ ਹਿਸਾਬ ਲਾ ਲਓ ਵੀ ਇੰਡੀਆ ਦੇ 2500-3000 ਬਣਦਾ, ਅਤੇ ਫਿਰ ਕਿਤੇ ਜਾ ਕੇ ਇੰਡੀਆ ਆਉਂਦੀ ਹੈਗੀ। ਕਿੰਨੇ ਕਬੂਤਰਾਂ ਨੂੰ ਲੱਗ ਜਾਂਦੀ ਇੱਕ ਡੱਬੀ? 100 ਨੂੰ, ਹਾਂ 100 ਟੈਬਲੇਟ, 100 ਗੋਲੀ ਤੁਸੀਂ ਲਾ ਲਓ ਸਾਹਿਬ ਵੀ 3000 ਦੀ ਪੈ ਗਈ, 30 ਰੁਪਈਆਂ ਦੀ ਗੋਲੀ ਪੈ ਗਈ ਇੱਕ। ਅਤੇ ਬਾਈ ਜਦੋਂ ਮੰਨ ਕੇ ਚੱਲੋ ਅੱਜ ਲਾਤੀ ਬਾਹਰ ਮੋਟਰ 'ਚ ਕੋਈ ਵੀ ਆ, ਅਤੇ ਇਹ ਤੋਂ ਬਾਅਦ ਕਿੰਨੇ ਚਿਰ ਬਾਅਦ ਲਾਉਣੀ ਹੈ ਫਿਰ? ਵੀਰੇ ਜਦੋਂ ਅਸੀਂ ਡਰੌਂਟਰ ਮੰਨ ਲਾ ਵੀ ਲਾਤੀ ਗੋਲੀ ਅੱਜ, ਉਦੋਂ ਬਾਅਦ ਲਾ ਕੇ ਅਸੀਂ ਦੇਖਣਾ ਸਿਸਟਮ। ਯਾਰ ਮੈਂ ਤੁਹਾਨੂੰ ਇੱਕ ਗੱਲ ਕਹਿਣਾ, ਜਦੋਂ ਉਦੋਂ ਮੜਾਪ ਕੱਢਤੇ ਤਾਂ ਉਹਨੂੰ ਬਾਜੀ ਛੱਡ ਲਓ ਜਾਨਵਰ ਨੂੰ, ਠੀਕ ਹੈ, 8-10 ਦਿਨਾਂ ਦੇ ਵਿੱਚ ਜਾਂ 15 ਦੇ ਉਹਨੂੰ ਬਾਜੀ ਛੱਡ ਲਓ। ਅਤੇ ਕਈ ਵੀਰ ਕੀ ਕਰਦੇ ਆ, ਇੱਕ ਬਣਿਆ ਹੋਇਆ ਨੈੱਟ 'ਤੇ ਵੀ ਮੈਂ ਅਕਸਰ ਹੀ ਦੇਖਦਾ, ਹੈ ਨਾ, ਕਈ ਬੰਦਿਆਂ ਨੇ ਵੀਡੀਓ ਆਉਂਦੀਆਂ ਵੀ ਇਹ ਮੌਕੇ 'ਤੇ ਲੱਗ ਜਾਂਦੀ ਆ ਵਰਮ, ਹਾਂ ਵਰਮ, ਤੂੰ ਵੀ ਇਹ ਗੱਲ ਸੁਣੀ ਹੋਊ ਮੇਰੇ ਹਿਸਾਬ ਨਾਲ ਗੁਰਪਾਣੇ ਵਿੱਚ ਵੀ ਲੱਗੇ, ਸ਼ਾਮ ਤੋਂ ਪਹਿਲਾਂ ਵੀ, ਬਈ ਸ਼ਾਮ ਤੋਂ ਪਹਿਲਾਂ ਲੱਗੇ। ਮੈਨੂੰ ਇੱਕ ਗੱਲ ਦੱਸੋ ਵੀਰੇ, ਮੜਾਪ ਇਹ ਵੀ ਮਾਰਦੀ ਆ, ਮੜਾਪ ਡਰੌਂਟਲ ਵੀ ਮਾਰਦੀ ਆ, ਕੋਈ ਤਾਂ ਕੈਮੀਕਲ ਹੈਗਾ, ਕੋਈ ਤਾਂ ਕੈਮੀਕਲ ਸਾਲਟੇ 'ਚ ਹੈਗਾ ਜਿਹੜੀ ਉਹ ਜ਼ਹਿਰ ਉਹਨਾਂ ਦੇ ਮੜਾਪਾਂ ਨੂੰ ਮਾਰ ਰਹੀ ਆ। ਤਾਂ ਆਪਾਂ ਮੰਨ ਲਓ ਵੀ ਅੱਜ ਲਾ ਕੇ ਇੱਕ ਦਿਨ ਦੀ ਬੰਦੀ ਦੇ ਕਬੂਤਰ ਛੱਡਤਾ, ਬਈ ਉਹ ਨਹੀਂ ਰਿਜ਼ਲਟ ਆਉਣਾ। ਠੀਕ ਹੈ, ਮੰਨ ਕੇ ਚਲੋ ਅੱਜ ਲਾਤੀ ਬਾਈ ਆਪਾਂ, ਡਾਈਆਂ ਪਾਲੀਆਂ ਬੰਦੀ ਵਾਲੀਆਂ ਸੁੱਕੀਆਂ ਪਾਣੀ ਵਾਲੀਆਂ, ਕਿੰਨੇ ਮਹੀਨੇ ਬਾਅਦ, 2 ਮਹੀਨੇ ਬਾਅਦ ਦੁਬਾਰੇ ਲਾਉਣੀ ਹੈ? ਕਦੋਂ ਲਾਉਣੀਆਂ ਦਵਾਈ? ਮੈਂ ਤਕਰੀਬਨ 1.5 ਮਹੀਨੇ ਦੇ ਵਿੱਚ ਬਾਕੀ ਬਾਜੀ ਛੱਡ ਕੇ, ਇੱਕ ਬਾਜੀ ਛੱਡ ਕੇ ਉਦੋਂ ਬਾਅਦ ਫਿਰ ਮੈਂ ਦੇਖਦਾ ਖੁਰਾਕ ਦੇ ਹਿਸਾਬ ਨਾਲ, ਜਾਨਵਰ ਦੀ ਬੈਟ ਦੇ ਹਿਸਾਬ ਨਾਲ, ਹੈ ਨਾ, ਵੀ ਮੈਨੂੰ ਲੱਗਦਾ ਵੀ ਯਾਰ ਇਹ ਛੇਤੀ ਖੁਰਾਕ ਖਿੱਚ ਰਿਹਾ ਦੂਜੇ ਬਦਾਮਾਂ ਦੇ ਮੁਕਾਬਲੇ। ਇੱਕ ਗੱਲ ਹੋਰ ਆ ਵੀਰੇ, ਰਜੈਕਟਰ ਲਾਓ ਜੇ ਤੁਸੀਂ ਅਸਲ ਕਬੂਤਰਬਾਜ਼ੀ ਕਰਨੀ ਆ, ਹੈ ਨਾ, ਰਜੈਕਟਰ ਲਾਓ, ਟਾਈਮ ਨੋਟ ਕਰੋ, ਜਾਨਵਰ ਦੀ ਖੁਰਾਕ ਬਾਰੇ ਦੇਖੋ, ਪਾਣੀ ਕਿੰਨੇ ਆ, ਕੀ ਹਿਸਾਬ ਕਿਤਾਬ ਆ, ਉਹ ਜ਼ਰੂਰੀ ਆ। ਸਾਂਭ ਵੀ ਲਿਖੋ, ਹਾਂ, ਕਿੰਨੇ ਟੈਂਪਰੇਚਰ ਤੇ ਕਿੰਨੇ ਬਦਾਮਾਂ ਤੇ ਕਿਵੇਂ ਸਾਂਭਿਆ ਸੀ ਤੇ ਕਿਵੇਂ ਉੱਡਿਆ ਸੀ, ਕਿਵੇਂ ਉੱਡਿਆ ਸੀ, ਲੋ ਕਿੰਨੀ ਸੀ। ਹਾਂ, ਹੁਣ ਬਾਈ ਇੱਕ ਮੈਂ ਹੋਰ ਦੇਖਿਆ ਟੈਂਪਰੇਚਰ ਦਾ ਹਿਸਾਬ, ਹਾਂਜੀ ਵੀਰੇ, ਪਿਛਲੇ ਤੋਂ ਪਿਛਲੇ ਸਾਲ ਤੇ ਟੈਂਪਰੇਚਰ ਦੱਸੇ 43, ਤੇ ਤੁਸੀਂ ਯਕੀਨ ਉਹਨਾਂ ਦੇਣਾ ਐਂ ਕਹੇ ਵੀ ਯਾਰ ਜਿੱਥੇ ਮਰਜ਼ੀ ਬੈਠਾ ਰਹੇ, ਕੋਈ ਹਿਸਾਬ ਕਿਤਾਬ ਹੀ ਨਹੀਂ, ਕਿਉਂਕਿ ਲੋ ਹੈ ਨਹੀਂ ਸੀ ਉਹਦੇ ਵਿੱਚ ਹੀ। ਹੁਣ ਤੁਸੀਂ ਆਪ ਹਿਸਾਬ ਲਾ ਲਓ ਵੀਰੇ, ਵੀ ਜੇ ਹੁਣ ਆਪਣਾ ਸਰੀਰ ਕੰਫਰਟੇਬਲ ਆ, ਆਪਾਂ ਜਿੱਥੇ ਮਰਜ਼ੀ ਬਹਿ ਸਕਦੇ ਹਾਂ, ਤਾਂ ਉਹ ਦਿਨ ਰੇਮਾਂ 'ਚ ਗਿਣਿਆ ਜਾਂਦਾ। ਇੱਕ ਗੱਲ ਮੈਂ ਹੋਰ ਵੀ ਕਹਿਣਾ, ਨਵੀਂ ਸੀ, ਹਾਂ ਨਵੀਂ ਸੀ, ਠੀਕ ਆ, ਇੱਕ ਗੱਲ ਹੋਰ ਵੀ ਹੈਗੀ ਆ, ਕੋਈ ਵੀ ਸਾਇੰਸ ਆ ਨਾ ਉਹ ਰੱਬ ਨਹੀਂ, ਇਹ ਵੀ ਸਹੀ ਗੱਲ ਆ, ਠੀਕ ਆ ਕਿ ਨਹੀਂ, ਕੋਈ ਰੱਬ ਨਹੀਂ। ਬਈ ਆ ਮਹੀਨਾ ਸਾਰਾ ਹੀ ਮੀਂਹ ਦੱਸਦੇ ਫਰਵਰੀ ਦਾ, ਕਣੀ ਵੀ ਨਹੀਂ ਪਈ ਫਰਵਰੀ ਦੇ ਮਹੀਨੇ 'ਚ, ਤੁਸੀਂ ਆਉਣ ਦੇਖ ਲਓ ਵੀ ਆ ਟੈਂਪਰੇਚਰ, ਹਾਂ
ਕੱਲ ਤਾਂ ਕੁਝ ਨਹੀਂ ਸੀ ਸਾਰਾ ਮਹੀਨਾ ਮੀਂਹ ਦੱਸੀ ਆ ਯਾ ਅੱਜ ਮੀਂਹ ਪਊ ਕੱਲ ਨੂੰ ਵੀ ਪਊ ਕਣੀ ਵੀ ਨਹੀਂ ਰਖਾਈ ਬੱਦਲ ਵੀ ਨਹੀਂ ਹੋਏ ਮੀਂਹ ਤਾਂ ਪੈਣਾ ਕੀ ਆ ਸਹੀ ਗੱਲ ਆ ਕੱਲ ਮਾੜੇ ਜੇ ਬੱਦਲ ਹੋਏ ਆ ਤੇ ਅੱਜ ਮੜੀਆਂ ਜਾਂ ਕਣੀਆਂ ਪਈਆਂ ਉਹ ਵੀ ਬੇਮੂਲ ਨੇ ਭੂਰ ਜੀ ਪਈ ਆ ਕਿਤੇ ਕਿਤੇ ਸਹੀ ਗੱਲ ਆ ਵੀਰੇ ਤੇ ਉਹੀ ਗੱਲ ਆ ਫਿਰ ਤਾਂ ਰੱਬ ਬਣ ਜਾਣ ਜੇ ਇੰਨਾ ਇਹਨਾਂ ਨੂੰ ਇੰਨਾ ਪਤਾ ਲੱਗ ਜੇ ਵੀਰੇ ਹਾਂ ਇੱਕ ਬਈ ਨੈਟ ਦੇ ਉੱਤੇ ਸਿਸਟਮ ਜਿਹਾ ਮੈਂ ਦੇਖਿਆ ਗਿਆ ਵੀ ਉੱਪਰ ਦਾ ਟੈਂਪਰੇਚਰ ਦੱਸਿਆ ਹੁੰਦਾ ਹਾਂਜੀ ਥੱਲੇ ਹਿਊਮਿਡਿਟੀ ਦੱਸੀ ਹੁੰਦੀ ਹੈ ਉਹਦੇ ਤੇ ਡਿਪੈਂਡ ਹੁੰਦਾ ਉਹ ਮੇਨ ਕੰਮ ਮੈਂ ਕਹਿੰਦਾ ਉਹ ਕਰਦੇ ਆ ਜਦੋਂ ਉਹ ਡਾਊਨ ਹੋ ਜੇ ਉਦੋਂ ਬਦਾਮ ਡਾਊਨ ਹੋ ਜਾਂਦੇ ਆ ਉਦੋਂ ਬਦਾਮ ਡਾਊਨ ਹੁੰਦੇ ਆ ਜਦੋਂ ਉਹ ਅਪ ਹੋ ਜੇ ਉਦੋਂ ਬਦਾਮ ਵੀ ਵਧਾਉਣੇ ਪੈਂਦੇ ਆ ਮੈਂ ਉਹ ਚੀਜ਼ ਨੋਟ ਕਰਿਆ ਵੀ ਟੈਂਪਰੇਚਰ ਨਾ ਦੇਖੇ ਉਹ ਚੀਜ਼ ਦੇਖੇ ਉਹ ਚੀਜ਼ ਦੇਖੇ ਮੇਰਾ ਤਜਰਬਾ ਜਨ ਉਹ ਨਵੀਂ ਹੋਈ ਆਪਾਂ ਜਿਹਨੂੰ ਕਹਿੰਦੇ ਆ ਉਹ ਨਵੀਂ ਹੁੰਦੀ ਆ ਹਵਾ ਦੇ ਵਿੱਚ ਕਿੰਨੀ ਨਵੀਂ ਆ ਹਾਂ ਉਹ ਚੀਜ਼ ਕਹਿੰਦੇ ਕੰਮ ਕਰਦੀ ਆ ਮੈਂ ਮੇਰਾ ਤਜਰਬਾ ਤਾਂ ਜਾਨੀ ਕਿ ਇਹੀ ਆ ਮੈਂ ਟੈਂਪਰੇਚਰ ਜਦੋਂ ਦਾ ਆਹ ਕਬੂਤਰਬਾਜੀ ਕਰਨ ਲੱਗੇ ਆ ਪਹਿਲਾਂ ਟੈਂਪਰੇਚਰ ਦੇਖਦੇ ਸੀ ਹੁਣ ਮੈਂ 2-3 ਸਾਲਾਂ ਦਾ ਮੈਨੂੰ ਉਹ ਚੀਜ਼ ਦਾ ਪਤਾ ਲੱਗ ਗਿਆ ਵੀ ਯਾਰ ਇਹ ਟੈਂਪਰੇਚਰ ਦਾ ਹਾਲ ਵੱਧ ਘੱਟ ਵੀ ਦੱਸੀ ਜਾਂਦਾ ਪਰ ਜਿਹੜੀ ਉਹ ਆ ਉਹ ਸਹੀ ਦੱਸਦੀ ਹੈ ਹੁਣ ਪਿੰਡਾਂ ਦੇ ਹਿਸਾਬ ਨਾਲ ਮੈਂ ਤੁਹਾਨੂੰ ਦੱਸ ਦਿੰਦਾ ਜਿਹੜਾ ਮੇਰਾ ਯਾਨੀ ਕਿ ਐਕਸਪੀਰੀਅੰਸ ਆ ਨਾ ਬਾਕੀ ਬੰਦਿਆਂ ਦੀ ਅੱਡ ਅੱਡ ਥਿਉਰੀ ਹੁੰਦੀ ਆ ਸਾਡੇ ਨੇੜੇ ਇੱਕ ਜਲਵਾਣਾ ਪਿੰਡ ਆ ਬਾਈ ਆਪਾਂ 2 ਸਾਲ ਹੋ ਗਏ ਲਗਾਤਾਰ ਯਾਨੀ ਜਦੋਂ ਦੇ ਛੱਡਦੇ ਹਾਂ ਇੱਕ ਵਾਰੀ ਇਕੱਲਾ ਰਿਹਾ ਐਤਕੀ ਆਪਣੀ ਚਾਰਾਂ 'ਚ ਹੋਈ ਸੀਗੀ ਉੱਥੇ ਠੀਕ ਆ 2022 'ਚ ਉੱਥੇ ਜਿਹੜੀ ਬਾਜੀ ਆ ਉਹ ਤਕਰੀਬਨ ਪੌਣਾ ਘੰਟਾ ਘੰਟਾ ਪੌਣਾ ਘੰਟਾ ਲੰਬੀ ਜਾਂਦੀ ਆ ਦੂਜੀ ਬਾਜੀਆਂ ਨੂੰ ਹੁਣ ਕਾਰਨ ਕਈ ਦੇਖਦੇ ਆ ਨਹਿਰ ਨੂਰ ਉੱਥੇ ਇੱਕ ਤਾਂ ਨਾਲ ਨਹਿਰ ਆ ਦੂਜੇ ਉਸ ਪਿੰਡ ਦੇ ਵਿੱਚ ਦਰਖਤ ਬਹੁਤ ਆ ਇਹ ਕਿੱਥੇ ਰਹਿੰਦਾ ਇਹ ਜਲਵਾਣਾ ਪਿੰਡ ਵੀਰੇ ਨਾਲ ਹੀ ਆਪਣੇ ਇੱਥੇ ਸੰਦੌੜ ਦੇ ਕੋਲੇ ਰੇਲਕੋਟ ਕਲਿਆਣ ਤੋਂ ਮੂਹਰੇ ਵੀਰੇ ਹਾਂ ਇੱਥੇ ਜਲਵਾਣਾ ਪਿੰਡ ਆ ਉੱਥੇ ਬਾਜੀ ਅੱਧਾ ਪੌਣਾ ਘੰਟਾ ਵੱਧਦੀ ਆ ਦੂਜੀਆਂ ਬਾਜੀਆਂ ਨੂੰ ਠੀਕ ਆ ਹਾਂ ਅੱਜ ਤਾਂ ਬਾਈ ਸਾਡੇ ਏਰੀਏ ਦੀਆਂ ਹੁਣ ਬਾਜੀਆਂ ਜਿਹੜੀਆਂ ਸਾਡੇ ਏਰੀਏ ਦੀਆਂ ਵੱਡੀਆਂ ਬਹੁਤ ਜਾਂਦੀਆਂ ਗਾਹਾਂ ਦੂਜੇ ਪਾਸੇ ਹੁਣ ਬਾਜੀਆਂ ਮੁੱਕ ਜਾਂਦੀਆਂ 2-3 ਵਜੇ ਤੇ ਸਾਡੇ ਏਰੀਏ ਬਾਜੀਆਂ 4-4-5-5 ਸਾਡੇ ਪਿੰਡ ਵੱਡੇ ਨੇ ਕਬੂਤਰ ਉੱਡਦਾ ਇੱਥੇ ਹੁਣ ਜਿਹੜਾ ਬਾਲਾੜਾ ਵਾ ਕਬੂਤਰ ਤੁਹਾਡੇ ਪਿੰਡਾਂ ਕੰਨੀ ਛੋਟੇ ਪਿੰਡ ਤੇ ਉਹ ਤਾਂ ਤੁਰ ਜਾਂਦਾ ਕਈ ਵਾਰੀ ਦੂਜਾ ਖੜ ਜਾਂਦਾ ਵੀਰੇ ਉਹ ਬਾਜੀ ਮੁੱਕ ਜਾਂਦੀ ਹੈ ਸਾਡੇ ਹੁਣ ਵੱਡੇ ਪਿੰਡ ਕਰਕੇ ਕਬੂਤਰ ਸਾਡੇ ਜਿੱਤ ਹਾਰ ਉੱਡ ਕੇ ਹੁੰਦੀ ਐ ਤਾਂ ਹੈ ਨਹੀਂ ਵੀ ਭੱਜ ਗਿਆ ਜਿੰਨਾ ਚੰਗਾ ਕਬੂਤਰ ਉਹਨੇ ਉੱਡ ਕੇ ਹਾਰ ਜਿੱਤ ਕਰਾਉਣੀ ਐ ਤਾਂ ਹੀ ਬਾਜੀ ਲੰਬੀ ਵਗ ਜਾਂਦੀ ਐ ਇੱਕ ਹੱਥ ਬੰਨ ਕੇ ਬੇਨਤੀ ਆ ਜਿਹੜੇ ਆਪਣੇ ਕਬੂਤਰਬਾਜ਼ ਭਰਾ ਵਾ ਵੱਧ ਤੋਂ ਵੱਧ ਲੋਕ ਭਲਾਈ ਕੰਮ ਲਾ ਲਓ ਚੰਗੇ ਕੰਮ ਇਹਨਾਂ ਕੰਨੀ ਜ਼ਰੂਰ ਦਿਆ ਕਰੋ ਧਿਆਨ ਕਿਉਂਕਿ ਆਪਣੀ ਕਬੂਤਰਬਾਜ਼ੀ ਜਿਹੜੀ ਪਿਛਲੇ ਸਮਿਆਂ ਦੇ ਵਿੱਚ ਅਕਸਰ ਹੀ ਆਪਾਂ ਦੇਖੀ ਆ ਇਹਨੂੰ ਮਾੜਾ ਸ਼ੌਕ ਮੰਨਿਆ ਗਿਆ ਠੀਕ ਹੈ ਕਿ ਨਹੀਂ ਅੱਗੇ ਇਹਨੂੰ ਸ਼ੌਕ ਨੂੰ ਆਪਾਂ ਨੂੰ ਪਤਾ ਵੀ ਹੈ ਕਿੰਨਾ ਵਧੀਆ ਸ਼ੌਕ ਆ ਕਿੰਨੀਆਂ ਆਪਾਂ ਨੂੰ ਬੁਰਾਈਆਂ ਤੋਂ ਇਹ ਦੂਰ ਰੱਖਦਾ ਕਿੰਨਿਆਂ ਦੇ ਰੁਜ਼ਗਾਰ ਚੱਲਦੇ ਆ ਸੋ ਜਿੱਦਾਂ ਵੀ ਕਬੂਤਰਬਾਜ਼ ਭਰਾ ਮੈਥ ਲੈਣ ਵੀ ਯਾਰ 1 ਜਾਂ 2 ਦਰਖਤ ਲਾਉਣੇ ਆ ਠੀਕ ਆ ਕਿਉਂਕਿ ਜੇ ਉਹਦੇ ਕਹਿਣ ਨੂੰ ਆਪਣਾ ਸਮਾਜ ਆਪਾਂ ਸੁਧਾਰ ਕੇ ਰੱਖਾਂਗੇ ਸਮਾਜ ਲਈ ਕੁਛ ਨਾ ਕੁਛ ਕਰਦੇ ਰਹਾਂਗੇ ਹਾਂ ਸਹੀ ਗੱਲ ਆ ਵੀਰੇ ਉਹਨੂੰ ਸਿਰਜਣਾ ਚਾਹੀਦਾ ਆਪਾਂ ਨੂੰ ਵਧੀਆ ਸਮਾਜ ਦੀ ਸਿਰਜਣਾ ਕਰਨ ਲਈ ਜਿਹੜੇ ਚੰਗੇ ਕੰਮ ਆ ਉਹ ਕਰਨੇ ਚਾਹੀਦੇ ਟਕਰਾਅ ਹੋ ਜਾਣਾ ਕਬੂਤਰਾਂ ਵਾਲੇ ਕਹਿੰਦੇ ਹਾਏ ਅੱਗ ਪੈ ਜੇ ਵੀ 50 ਟੈਂਪਰੇਚਰ ਹੋ ਜੇ ਆਮ ਲੋਕ ਕਹਿੰਦੇ ਤਾਂ ਬਾਬਾ ਮੀਂਹ ਪਾ ਦੇ ਕਬੂਤਰਬਾਜ਼ਾਂ ਦੀ ਤਾਂ ਆਮ ਦੁਨੀਆਂ ਨਾਲ ਐਂ ਹੋ ਜਾਂਦੀ ਬਾਈ ਬਾਜੀਆਂ ਵੇਲੇ ਇਹ ਤਾਂ ਕਹਿੰਦੇ ਵੀ 2 ਮਹੀਨੇ ਤਾਂ ਰੱਬ ਬਸ ਦਿਖਾਵੇ ਹੀ ਨਾ ਕਣੀ ਤੇ ਆਮ ਬੰਦੇ ਵਿਚਾਰੇ ਉਹ ਮਰੀ ਜਾਂਦੇ ਨੇ ਉਹ ਕਹਿੰਦੇ ਯਾਰ ਗਰਮੀ ਵਾਲੀ ਆ ਮੀਂਹ ਪੈ ਜਾਵੇ ਦੱਸਣ ਕਿੱਧਰ ਜਾਊਗਾ ਨਾ ਰੱਬ ਉਹੀ ਗੱਲ ਆ ਵੀ ਇੱਕ ਕਹਿੰਦਾ ਮੂਹਰੇ ਹਿਰਨ ਭੱਜਾਂ ਦਾ ਸ਼ੇਰ ਦੇ ਉਹਦਾ ਕਹਿੰਦਾ ਹੇ ਪਰਮਾਤਮਾ ਮੈਨੂੰ ਬਚਾ ਦੇ ਮੈਂ ਤੇਰਾ ਸ਼ੁਕਰਾਨ ਕਰਾਂ ਪਿੱਛੇ ਸ਼ੇਰ ਹੁੰਦਾ ਉਹ ਕਹਿੰਦਾ ਹੇ ਪਰਮਾਤਮਾ ਮੇਰਾ ਅੱਜ ਢੱਡ ਭੁੱਖਾ ਮੇਰੇ ਬੱਚੇ ਭੁੱਖਿਆ ਮੈਨੂੰ ਕਹਿੰਦਾ ਆਹ ਸ਼ਿਕਾਰ ਮਿਲ ਜੇ ਤਾਂ ਮੈਂ ਤੇਰਾ ਸ਼ੁਕਰ ਕਰਾਂ ਤੇ ਰੱਬ ਫਸ ਗਿਆ ਦੋ ਚਿੱਤੀ ਚ ਰੱਬ ਵਜੇ ਸਹੀ ਗੱਲ ਇਹ ਤਾਂ ਐਂ ਚੱਕਰ ਚੱਲੀ ਜਾਂਦਾ ਦੁਨੀਆਦਾਰੀ ਨਾ ਆਪਣੇ ਕਹੇ ਕੁਛ ਹੋਣ ਲੱਗਾ ਆਪਾਂ ਇੱਕ ਦੁਆ ਕਰ ਸਕਦੇ ਵੀਰੇ ਬੇਨਤੀ ਆ ਨਸ਼ੇ ਦੀ ਅੱਗ ਆ ਲਾ ਲੋ ਇਹਦੇ ਵਿੱਚ ਕਈ ਬੰਦੇ ਬੋਲਦੇ ਨੀ ਖੁੱਲ ਕੇ ਗੱਗੇ ਇਹ ਅੱਗ ਆ ਨਾ ਜਿਹੜੀ ਲੱਗੀ ਹੋਈ ਵੀਰ ਇਹ ਹਰ ਇੱਕ ਦੇ ਘਰੇ ਆਉਣੀ ਆ ਆਈ ਜਾਂਦੀਆਂ ਨਾ ਠੀਕ ਆ ਇਹ ਹਰ ਇੱਕ ਦੇ ਘਰੇ ਅੱਗ ਆਉਣੀ ਆ ਸੋ ਹੱਥ ਬੰਨ ਕੇ ਬੇਨਤੀ ਆ ਪਹਿਲਾਂ ਤਾਂ ਆਪਾਂ ਜੇ ਇਹ ਅੱਗ ਨੂੰ ਬੁਝਾਉਣ ਲਈ ਕੋਸ਼ਿਸ਼ਾਂ ਕਰਾਂਗੇ ਠੀਕ ਆ ਜ਼ਰੂਰੀ ਆ ਕੋਸ਼ਿਸ਼ ਬਾਕੀ ਕਾਮਯਾਬੀ ਮਿਲਣੀ ਨਾ ਮਿਲਣੀ ਉਹ ਲਹਿਦਾ ਟੌਪਿਕ ਆ ਕੋਸ਼ਿਸ਼ ਜ਼ਰੂਰੀ ਆ ਕੋਸ਼ਿਸ਼ ਜ਼ਰੂਰੀ ਆ ਕਾਮਯਾਬੀ ਦਾ ਜਿਵੇਂ ਕਹਿੰਦੇ ਆ ਬਾਅਦ ਦੀਆਂ ਗੱਲਾਂ ਨੇ ਹੁਣ ਮੈਨੂੰ ਵੀਰ ਕਹਿੰਦੇ ਕੋਈ ਬੰਦਾ ਹੈ ਨਾ ਮੈਂ ਕਿਹਾ ਬਾਈ ਮੈਂ ਸਕੂਟਰੀ ਲੈ ਲਾਂ ਜਦੋਂ ਇਹ ਭਰਾ ਮੇਰੇ ਬਾਹਰ ਚਲੇ ਗਏ ਉਹ ਕਹਿੰਦਾ ਯਾਰ ਸਕੂਟਰੀ ਵੀਰੇ ਤੇਰਾ ਭਾਰ ਘੱਟ ਆ ਤੂੰ ਜਿਹੜੇ ਹੰਪ ਬਣੇ ਹੁੰਦੇ ਉੱਥੋਂ ਬੁੜਕ ਜਾਏਗਾ ਮੈਂ ਕਿਹਾ ਬਾਈ ਯਾਰ ਮੇਰਾ ਦਿਮਾਗ ਤਾਂ ਦਿੱਤਾ ਰੱਬ ਨੇ ਜੇ ਮੈਨੂੰ ਅੰਗ ਪੈਰ ਘੱਟ ਦਿੱਤੇ ਆ ਵੀ ਮੈਂ ਹੌਲੀ ਨਿਕਾਲ ਲੂੰ ਮੈਂ ਕਿਹਾ ਬਾਈ ਯਾਰ ਮੈਂ ਗੱਡੀ ਚਲਾ ਲੂੰ ਕਹਿੰਦਾ ਯਾਰ ਤੂੰ ਗੱਡੀ ਕਿਵੇਂ ਚਲਾ ਲਏਗਾ ਮੇਰੇ ਦਿਮਾਗ ਦੇ ਵਿੱਚ ਗੱਗੇ ਇੱਕ ਗਰਾਰੀ ਆ ਮੈਂ ਕਹਿੰਦਾ ਵੀ ਜਿਹੜਾ ਕੰਮ ਸਹੀ ਸਲਾਮਤ ਬੰਦਾ ਕਰ ਸਕਦਾ ਮੈਂ ਯਾਰ ਉਹ ਕਰਕੇ ਦਿਖਾਊਂ ਠੀਕ ਆ ਉਸ ਤੋਂ ਬਾਅਦ ਵਾਹਿਗੁਰੂ ਅੱਗੇ ਅਰਦਾਸ ਕੀਤੀ ਆਪਣਾ ਟਾਹਲੀਆਣਾ ਸਾਹਿਬ ਗੁਰੂ ਘਰ ਆ ਰਾਏਕੋਟ ਉੱਥੇ ਅਰਦਾਸ ਕਰਕੇ ਬਾਈ ਆਪਾਂ ਕੰਮ ਨੂੰ ਗੱਡੀ ਕੱਢੀ ਆ ਸਿੱਖਣ ਨੂੰ ਨਹੀਂ ਕੱਢੀ ਘਰੇ
ਵਧੀਆ ਗੱਡੀ ਲਈ ਪਰ ਦਿਮਾਗ ਤਾਂ ਮੇਰਾ ਹੈਗਾ ਹੁਣ ਮੈਂ ਹਾਂ ਰੋਡ 'ਤੇ ਜਾ ਰਿਹਾ ਗੱਗੇ ਵਾਹਿਗੁਰੂ ਨੇ ਦਿਮਾਗ ਦਿੱਤਾ 100 'ਤੇ ਆਉਂਦਾ ਉਰੇ ਹੱਥ ਪੈਰ ਚੱਲਦੇ ਆ ਕੁਛ ਲਾ ਲਾ ਮੈਂ 35-40 'ਤੇ ਅਨਘਾਦਾ ਉਹਨੂੰ ਜੇ ਹੁਣ ਮੈਂ ਕਹੂੰ ਵੀ ਮੈਂ ਉਹਦੇ ਬਰਾਬਰ 100 'ਤੇ ਲੈ ਜੂੰ ਮੈਂ ਤਾਂ ਟਾਈਮ ਪਾਸ ਕਰਨ ਨੂੰ ਚਲਾ ਰਿਹਾ ਆਪਦਾ ਘਰ ਦਾ ਗੁਜ਼ਾਰਾ ਕਰਨ ਲਈ ਸਮਾਂ ਬਚਾਓ ਕਾਹਲੀ ਨਾ ਕਰ ਛੇਤੀ ਬੰਦਿਆ ਛੇਤੀ ਤੈਨੂੰ ਖਾ ਜੂਗੇ ਨਾ ਛੇਤੀ ਨੇ ਲੋਕ ਬਾਹਲੇ ਖਾ ਲਏ ਬਾਹਲੇ ਖਾ ਲਏ ਬਈ ਐਕਸੀਡੈਂਟ ਬਾਹਲੇ ਨਵੀਆਂ ਗੱਡੀਆਂ ਨੇ ਪਾਵਰ ਨੇ ਸਾਰੀਆਂ ਮਾੜਾ ਜਿਹਾ ਕਲੱਚ ਸਪੀਡ 'ਤੇ ਆਪਾਂ ਜਿਵੇਂ ਕਹਿੰਦਾ ਰੇਸ 'ਤੇ ਪੈਰ ਰੱਖਣਾ ਯੂੰਦ ਨੇ ਗਈ ਸ਼ੀਸ਼ੇ ਕਰ ਲੈਂਦੇ ਆ ਬੰਦ ਏ ਸੀ ਛੱਡਿਆ ਉਹਦਾ ਸਿਆਲਾਂ 'ਚ ਹੀਟ ਛੱਡੀ ਹੁੰਦੀ ਆ ਬਾਹਰ ਪਤਾ ਨਹੀਂ ਲੱਗਦਾ ਅੱਗੇ ਪੁਰਾਣੀਆਂ ਗੱਡੀਆਂ ਨੇ ਉਹ ਸ਼ੀਸ਼ੇ ਖੁੱਲ੍ਹੇ ਹੁੰਦੇ ਸੀ ਏਸੀ ਉਸੀ ਘੱਟ ਹੀ ਹੁੰਦੇ ਸੀ ਉਹ ਬੰਦੇ ਨੂੰ ਹਵਾ ਤੋਂ ਪਤਾ ਲੱਗ ਜਾਂਦੇ ਵੀ ਬਾਹਲੀ ਤੇਜ਼ ਆ ਯਾਰ ਆਪਣੀ ਹੌਲੀ ਕਰ ਹੁਣ ਹੌਲੀ ਨਹੀਂ ਕਰਦੇ ਬਈ ਇੱਕ ਲਾਸਟ ਕੋਈ ਗਾਂ ਆ ਗਈ ਇੱਕ ਪਸ਼ੂ ਵਾਲੇ ਨੇ ਇੱਕ ਜਵਾਕ ਅਤੇ ਬਾਕੀ ਹੁਣ ਟੈਨਸ਼ਨਾਂ ਵਾਲੀਆਂ ਹੱਥ ਆਪਣੇ ਸਟੀਅਰਿੰਗ 'ਤੇ ਦਿਮਾਗ ਆਪਣਾ ਘਰੇ ਫਿਰਦਾ ਅੱਜ ਬੁੜੇ ਨੇ ਐਂ ਕਰਤਾ ਬੁੜੀ ਨੇ ਐਂ ਕਰਤਾ ਜਵਾਕ ਨੇ ਐਂ ਕਰਤਾ ਜੇ ਮੰਮੀ ਨੇ ਐਂ ਕਰਤਾ ਡੈਡੀ ਨੇ ਐਂ ਕਰਤਾ ਉਹ ਧਿਆਨ ਉੱਧਰ ਤੁਰਿਆ ਫਿਰਦਾ ਭੂਆ ਕੋਲ ਜਾਣਾ ਮਾਮੇ ਕੋਲ ਜਾਣਾ ਫਲਾਣੇ ਦੇ ਪੈਸੇ ਦੇਣੇ ਆ ਉਹ ਟੈਨਸ਼ਨਾਂ ਹੀ ਲੋਕਾਂ ਦੇ ਇੰਨੀਆਂ ਹੋਈਆਂ ਪਰ ਧਿਆਨ ਉੱਧਰ ਪ੍ਰਚਤ ਨੇ ਇੱਕ ਅੱਖ ਦਾ ਝਪੱਕੇ ਨਾਲ ਤਾਂ ਗੱਡੀ ਤਾਂ ਪੜਾ ਕਰਦੇ ਨੇ ਪੜਾਕਾ ਪੈ ਜਾਂਦਾ ਕਿੰਨੇ ਐਕਸੀਡੈਂਟ ਹੋਏ ਆਪਾਂ ਦੇਖਦੇ ਹਾਂ ਵਿੱਚ ਚੰਗੇ ਭਲੇ ਮੂਰਖ ਬਣੇ ਫਿਰਦੇ ਆ ਜਿਹੜੇ ਆਹ ਵੀਡੀਓ ਪਾਉਣ ਲੱਗ ਜਾਂਦੇ ਵੀ ਇੰਨੇ ਦੇ ਚਾੜਤੀ ਉਹ ਬੰਦਾ ਸਹੀ ਗੱਲ ਆ ਉਹ ਉਹੀ ਗੱਲ ਆ ਵੀ ਮੂਰਖਾਂ ਦੀ ਸੁੱਖ ਸਹੂਲਤਾਂ ਲਈ ਬਣਿਆ ਸੀ ਨੈੱਟ ਚੰਗੀ ਕਿਸੇ ਨੇ ਸਿਆਣੇ ਨੇ ਸੱਚ ਹੀ ਕਿਹਾ ਮੂਰਖ ਦੀ ਬਰਾਤ ਨਾਲੋਂ ਮਰਦ ਦੀ ਮਕਾਨ ਚੰਗੀ ਆ ਉਹ ਚੀਜ਼ ਆ ਇੱਕ ਆਪਾਂ ਐਵਰੇਜ ਦੇਖਣ ਲੱਗ ਜਾਂਦੇ ਆ ਆਪਾਂ ਕੰਪਨੀ ਵਾਲਿਆਂ ਨੂੰ ਕਹਿੰਦੇ ਆ ਵੀ ਆਪਾਂ ਨੂੰ ਐਵਰੇਜ ਵਧੀਆ ਚਾਹੀਦੀ ਆ ਉਹ ਐਵਰੇਜ ਦੇ ਚੱਕਰ 'ਚ ਗੱਡੀ ਹੋਈ ਹਲਕੀ ਬਣਾਈ ਜਾਂਦੇ ਆ ਹਲਕੀ ਬਣਾਈ ਜਾਂਦੇ ਲਿਫਾਫੇ ਬਣਾਤੇ ਬਾਈ ਸੇਫਟੀ ਹੈ ਨਹੀਂ ਉਹਦੇ ਵਿੱਚ ਸਹੀ ਗੱਲ ਆ ਬਾਜਾਂ 'ਚ ਸੀ ਪੁਰਾਣੀਆਂ ਗੱਡੀਆਂ ਬਚਾ ਵੀ ਸੀਗਾ ਸਹੀ ਗੱਲ ਆ ਵੀਰੇ ਵਧੀਆ ਲੱਗਿਆ ਬਾਈ ਨਾਲ ਗੱਲਬਾਤ ਕਰਕੇ ਅਤੇ ਅਗਲੀ ਵੀਡੀਓ ਲੈ ਕੇ ਬਹੁਤ ਜਲਦੀ ਹਾਜ਼ਰ ਹੋਵਾਂਗੇ ਨੰਬਰ ਸਾਰਿਆਂ ਕੋਲ ਹੈਗੇ ਆ ਕਿਸੇ ਭਰਾ ਨੇ ਇੰਟਰਵਿਊ ਲਈ ਸੰਪਰਕ ਕਰਨਾ ਤਾਂ ਮੇਰੇ ਨਾਲ ਤੁਸੀਂ ਕਰ ਸਕਦੇ ਹੋ 9876877978 1779 9879 ਅਤੇ ਅਗਲੀ ਵੀਡੀਓ ਲੈ ਕੇ ਆਪਾਂ ਬਹੁਤ ਜਲਦੀ ਹਾਜ਼ਰ ਹੋਵਾਂਗੇ ਅੱਗੇ ਆਪਾਂ ਬਾਈ ਜੀ ਦੇ ਕਬੂਤਰ ਆ ਜਿਹੜੇ ਉਹ ਦਿਖਾਉਣੇ ਆ ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ।